sniper che dice. Anche Lord Jesus. समर्थ पिता परमेश्वर आज मैं प्रार्थना करता हूं पिता परमेश्वर जिन्हें भी लोग पिता आज इस वचन को सुनने जा रहे हैं पिता परमेश्वर आज मैं प्रार्थना करता इस वचन के द्वारा इन जिंदगियों के आशीष आए पिता परमेश्वर आज दे वचन के द्वारा सब लोग पाप तो आजाद हो पिता परमेश्वर अंधकार दी शक्तियां तो आजाद हो पिता परमेश्वर आज मैं प्रार्थना करता आज तेरी प्रेजेंस जिन्हें भी लोग फेसबुक के उत्ते जुड़न वाले हैं पिता परमेश्वर अज तेरी हजूरी इन्हों की जिंदगी च उतरे पिता परमेश्वर मैं जानता अज तेरी प्रेजेंस मेरे नाल है पिता परमेश्वर वह हजूरी मेरे नाल है पिता परमेश्वर जो तू अज पिता परमेश्वर मैं गल करने ले किया इन्हों फेसबुक की फैमिली के नाल पिता जो साडे नाल जुड़े हुए हैं पिता परमेश्वर मैं जानता पिता जो वचन तेरे वालों होंगे प्रभावशाली होंगे खाली वापस नहीं आता पिता परमेश्वर जो अज मैं तेरी आत्मा के द्वारा इन्हों गल कर जा रहा पिता परमेश्वर मैं जानता यह वचन खाली नहीं रहेगा पिता परमेश्वर इन्हों की जिंदगी बदलाव करके वापस आएगा इन्हों की जिंदगी चमत्कार करके वापस आएगा पिता परमेश्वर तेरी प्रेजेंस अज इन्हों की जिंदगी आए पिता परमेश्वर तेरा पवित्र आत्मा अज इन्हों छूए पिता परमेश्वर अज ये जो कुछ भी अपनी लाइफ के प्राप्त करना चाहते हैं पिता परमेश्वर अज मैं प्रार्थना करता इन्हों की प्रार्थना सुन ले जाए पिता परमेश्वर पिता अज इन्हों की प्रार्थना सुन ले जाए पिता परमेश्वर जो कुछ भी ये प्राप्त करना चाहते हैं अज इन्हों की प्रार्थना सुन ले जाए पिता परमेश्वर रबा साथा राखो शंबा लारा रबा सिखे रे थे ने मिसे रिशो लारा रबा खे सारा राथो नवा शिखा लादा नमस पवित्र आत्मा मैं तेरा स्वागत करते स्थान दे उते पवित्र आत्मा मैं तेरा स्वागत करते स्थान दे उते पवित्र आत्मा मैं तेरा स्वागत करते स्थान दे उते पवित्र आत्मा मैं तेरा स्वागत करते स्थान दे उते पवित्र आत्मा मैं तेरा स्वागत करते स्थान दे उते स्वागत है पवित्र आत्मा स्वागत है पवित्र आत्मा स्वागत है पवित्र आत्मा स्वागत है पवित्र आत्मा उसकी अद्भुत हजूरी साडे विचकार अज अज परमेश्वर का आत्मा थोड़ी जिंदगी दे विच अद्भुत काम करन जा रहा मेरा बिलीव अज विश्वास है अज का वचन सुनने तो बाद जो भी थोड़ा प्रार्थना का विषय है वो थोड़ी प्रार्थना सुन ली जाएगी क्योंकि अज सानू एक अद्भुत चीज प्राप्त होने वाली है अज सानू एक अद्भुत चीज मिलने वाली है अज जो फेसबुक से लाइव होकर इस वचन को सुन रहे हैं थानू एक अद्भुत चीज एक अद्भुत अभिषेक एक अद्भुत सामर्थ अज मिलन जा रही है वो अभिषेक जिसके द्वारा सब कुछ थानू मिलना अज जो अभिषेक थोड़ी जिंदगी के विच आन जा रहा जिस अभिषेक के द्वारा थानू सब कुछ मिलना यह मैं थानू दसना चाहना होली स्पिरिट ने पवित्र आत्मा ने मेरे मन के विच पाया कि अज मैं थोड़े नाल गल करा फेसबुक से क्योंकि मैं फस्ट वार अज थोड़े लिए गुड न्यूज़ भी मैं कह सकता अज पहली बार अज मैं फेसबुक के उत्ते लाइव होया जिहड़ा स्पैशल मैसेज सानू अज मिलन जा रहा स्पैशल थोड़े लिए प्रेयर होगी और थोड़े लिए नाल ही मैं गल करांगा और थानू जो वचन मिलन जा रहा इस वचन सुनने तो बाद मैं थानू कह सकता पूरे विश्वास नाल कह सकता थोड़ी जिंदगी सेम नहीं रहनी थोड़ी लाइफ में सब कुछ अज बदल जाना जो अज मेरे होली स्पिरिट मेरे द्वारा थाना गल कर जा रहा सब कुछ जो कुछ थोड़ी टोटली थोड़ी लाइफ नाल जुड़िया अगर अज दा इस वचन तुसीं सुनोगे और इस वचन फॉलो करोगे इस वचन ते चलोगे मैं कहता तुहानू मसीह लाइफ विच एदां दा वचन कदे नहीं मिलिया होगा जो अज तुहानू मिलन जा रहा इसलिए मैं कहना जल्दी तुसीं फेसबुक ते लाइव हो सक जल्दी जुड़ जाओ और शेयर कर सकते अपने फ्रेंड्स नू अपने जिन्ने भी रिश्तेदार अपने दोस्तों नू जिन्हें भी थोड़े फेसबुक से थोड़े नाल जुड़े हुए तो उन्होंने इस वीडियो शेयर कर सकते हो ता जो वो सारे इस वचन को सुने और अज परमेश्वर का आत्मा उन्होंने गल करे और सचमुच अज के वचन द्वारा थाना परमेश्वर का आत्मा गल कर जा रहा है कई बार तुम अपने हालात बारे सोच रहे हो मेरी लाइफ में इदा क्यों आ मेरी लाइफ इदा क्यों आ मैं की करन की लोड़ आ मैं की करन की लोड़ आ मैं इन्होंने सब हालातों के लिए तुम सोच रहे हैं अज मैं तुम दसदा अज तुम दसन जा रहा मैं थानू की करन की लोड़ अपनी जिंदगी दे विच अज मैं थानू यही दसन की लोड़ आ दसन जा रहा है कि तुहानू सब तो ज्यादा तुहाडी जिंदगी दे विच किस चीज की लोड़ है मैं तुहानू देख पा रहा फेसबुक के उत्ते जल्दी मैं वचन शुरू करांगा इस टाइम मैं देख रहा तुहाडे फोन के उत्ते मनदीप जुड़े है फेसबुक से मेरे नाल अंकुश सिंह जुड़े हुए है इवेंजलिस पल्लवी जुड़ी हुई है रोमी जुड़े हुए है कमल सिंह जुड़े हुए मैं तुहानू देख पा रहा और मैं तुहाडे नाल गल करन जा रहा परमेश्वर के वचन द्वारा सचमुच मैं अज तुहानू बहुत
प्रेजेंस, एक पावरफुल हजूरी ने मैं महसूस कर रहा, क्योंकि तुम्हें पता मैं कभी फेसबुक से लाइव नहीं होया, और अज ही क्यों होया, क्योंकि अज परमेश्वर ने, पवित्र आत्मा ने मेरे मन अंदर डाल लिया कि अज मैं तुहाडे नाल गल करा। और अज बाइबल दे विच लिखिया, क्योंकि एको वचन मैं तुहानू दसना चाहना, जो वचन परमेश्वर दे वल्लों हुंदा प्रभावशाली हुंदा, वह खाली वापस नहीं आता। यह वचन परमेश्वर ने मेरे अंदर डालिया कि अज मैं तुहाडे नाल गल करा वचन के द्वारा। जिन्हें भी मैनू देख पा रहे, मेरी चर्च के लोग मैनू देख पा रहे, और जो ऑनलाइन एवरी फ्राइडे इस मीटिंग नू देखते हैं वो मैं सारे देख पा रहे हैं, और जो फॉरन तो फॉरन के बच्चे आ इस चर्च के लोग जो फॉरन जा चुके हैं, प्रभु ने उन्होंने ब्लैस किया अलग अलग कंट्रिया के। और अज मैं थोड़े गल कर जा रहा, और सचमुच अज का वचन मैं थोड़ा जहा वेट कर रहा कि तुम सारे जुड़ जाओ, काफ़ी लोग जुड़ चुके हैं, मैं देख रहा 81 लोग मैं देख पा रहा कि जुड़ चुके हैं। सचमुच तुम बस इको चीज़ अज पवित्र आत्मा इको चीज़ कहना कि पवित्र आत्मा अज मेरे न गल कर बस। और सचमुच अब पवित्र आत्मा तुहाडे नाल गल करन जा रहा है। और एक गल जरूर रख देना, इस मैसेज नूं कट ना कर देना, तुसीं पूरा सरमन सुनना, अज दा वचन तुसीं पूरा सुनना, इस नूं मिस ना कर देना। अज तुहाडे लई एक शॉकिंग होवेगा, शॉकिंग मैं तुहानूं दसदा, इस वचन जदों मैं खत्म करना और तुसीं जदों प्रार्थना करनी है, मैं तुहानूं पूरे विश्वास दे नाल कह सकदा मैं कदे इन्ना प्रभावशाली वचन तुहाडे नाल गल नहीं कीती होवेगी जो मैं तुहानूं अज बोल रहा जिस सामर दे नाल। कि अज का वचन सुनने तो जो तुम प्रार्थना के जाना और प्रेयर के इदा की प्रेजेंस तुम कदे महसूस नहीं की होनी जो अज वचन सुनने तो बाद प्रेजेंस करनी है। अज तुम परमेश्वर के अब तीन पार्ट मैं तुम दसागा किस तरह परमेश्वर की प्रेजेंस के पहुंचना है, परमेश्वर के महापवित्र स्थान के पवित्र स्थान के जाके महापवित्र स्थान के जिस कुछ अद्भुत जिंदगी होना शुरू हो जाता जिन्हें तुम बयान नहीं कर सकते जिस प्रेजेंस में। अज तक तुम बहुत प्रार्थनावा कीतियां होणगियां पर इस रीति ने कदे नहीं की होगी जो अज मैं तुम्हें दसन वाला है। सचमुच इस रीति ने तुम कदे प्रार्थना नहीं की होगी, कदे प्रभु को इस तरीके ने महसूस नहीं किया होगा जिन्ना अज वचन सुनने तो बाद परमेश्वर इन्ना नजदीक महसूस करना। कई बार तुम प्रार्थना करते हो परमेश्वर बहुत दूर महसूस करते हैं कि परमेश्वर बड़ा दूर आ, मैंने बहुत प्रार्थना च जोर लाने की लड़ आ, और तुम प्रार्थना करते रहने पर परमेश्वर की प्रेजेंस साड़ी प्रार्थना में नहीं, तुम खाली शब्द ही बोलते हैं पर प्रभु का आत्मा उत्थे नहीं होंदा, कम नहीं करता परमेश्वर का आत्मा। तुम इस वचन को तो जानते ही हैं कि परमेश्वर का आत्मा उदो कम करता जो शब्द बोलिया जाता। तू देखते एवरी संडे जो प्रार्थना सभा के लोग कट्ठे होंगे है और की है, मैं एक शब्द बोलता आत्मा जो लोग वर्शिप कर रहे हैं, लिखे स्तुति आराधना उत्ते परमेश्वर का आत्मा विराजमान है, वह आत्मा लोगों उत्ते विराजमान होंगे जो मेरी टीम वर्शिप चर्च में कर रही होंगी है। तू देखे सेवकाई दे विच अजे 1.5 साल सिर्फ इस सेवकाई नूं होया और 1000+ लोग 1200-1300 लोग इस संडे मेरे ख्याल से चर्च दे विच, और लुधियाना क्रूसड दे विच 3000+ पता नहीं किन्ने ज्यादा गिनती दे विच लोग कट्ठे हुए। क्यों? क्योंकि पवित्र आत्मा की प्रेजेंस जो मेरे नाल आ। अज मैं तुहानूं सब तो वड्डी गल दसना चाहना एक टॉपिक दे विचों कि अज जो पवित्र आत्मा का अनुभव मेरे नाल अज मैं तुहानूं शेयर करन जा रहा कि परमेश्वर की हजूरी नूं मैं किस तरीके नाल महसूस किया, किस तरीके ने तुसी महसूस कर सकते हो प्रेजेंस नूं। अज मैं तुहाडे नाल वो अनुभव अपना व्यक्तिगत अनुभव, वैसे वो बयान तो बाहर है जो परमेश्वर हुण अपनी प्रेजेंस नाल करदा मेरी जिंदगी दे विच, पर फिर भी मैं शेयर करांगा जो पवित्र आत्मा तुहाडे नाल गल करेगा। और जदों की हुंदा परमेश्वर, मैं तुहानूं की गल दस रहा सी हुण कि जदों प्रस्तुति आराधना हो रही हुंदी चर्च विच, लोकां ने आराधना कीती हुंदी, मेरी टीम ने आराधना कीती, प्रभु दा आत्मा उत्ते मौजूद हुंदा, पर आत्मा कदों काम करना शुरू कर, जब मैं पुलपुट के उत्ते आना और जब मैं बोलदा, लंगड़े चलन, अंधे देखण, बहरे सुनन, गिल्टियां जान, रसौलियां जान, उसी वेले लोग उपर आंदे आ। एक मिनट इस संडे सिर्फ मैं एक मिनट की, शायद एक दो मिनट की मैं प्रेयर की है, मैं क्या मैं दो मिनट सिर्फ प्रेयर करांगा तुम ठीक होंगे। और मैं तुम्हें दसदा जो प्रार्थना होंगी आत्मा शब्द बोलिया जाता, और उस वेले की आ एक भैन दसिया कहती मेरे दोनों कन्ना तो सुनता नहीं सगा, बचपन तो ही उन्होंने सुनने लग पाया। एक भैन दस रही मेरी रसौली से पेट के बच्चेदानी के मैं डॉक्टर मेरे तो पैसे नहीं से मैं ऑपरेशन करवा सका, प्रेयर हुई उस दिन वॉशरूम गई, उन्हें वॉशरूम गई उस टाइम दो रसौलियां बाहर निकल गई। एक बंदा शिकंजा छड़ लैके आया बड़ा, वो पैर न एक बूट पाया हुआ वो पैर लत के उत्ते, डॉक्टर कहते इदे तेन पैकेज हमेशा रखना पैना। प्रेयर हुई उन्हें शिकंजा छड़ता अपना बूट पैर तो सारे उन्हें उतार दिते जिन्नियां चेपियां लगियां सी, बिना खड़ा हो गया, फिर प्रेयर की सैकेंड प्रेयर तो चलन लग पाया अपने शब्द में। और इस संडे उन्होंने देख के जब मैं एमरजेंसी सैशन के गया और बिना शिकंजे तो वह बंदा सगा आराम खड़ा बिना शिकंजे तो, मैं हैरान, मैं क्या परमेश्वर अद्भुत अद्भुत।
ਇਸਲਈ ਮੈਂ ਤੁਹਾਨੂੰ ਦੱਸਣਾ ਜੋ ਪਰਮੇਸ਼ਰ ਦੀ ਪ੍ਰੈਜੈਂਸ ਮੇਰੀ ਜ਼ਿੰਦਗੀ ਚ ਕੰਮ ਕਰ ਰਹੀ ਆ, ਮੇਰੀ ਮਿਨਿਸਟਰੀ ਦੇ ਵਿੱਚ ਕੰਮ ਕਰ ਰਹੀ, ਤੁਸੀਂ ਦੇਖ ਰਹੇ 1.5 ਸਾਲ ਦੇ ਵਿੱਚ ਇੱਕ ਸੰਡੇ ਸਟਾਰਟ ਕੀਤੀ, May 2017 ਦੇ ਵਿੱਚ ਇਹ ਮਿਨਿਸਟਰੀ ਸਟਾਰਟ ਕੀਤੀ ਗਈ ਆ, ਔਰ 1.5 ਸਾਲ ਦੇ ਵਿੱਚ ਤੁਸੀਂ ਅਦਭੁਤ ਪਰਮੇਸ਼ਰ ਦੇ ਕੰਮਾਂ ਨੂੰ ਦੇਖ ਰਹੇ ਹੋ, ਔਰ ਮੈਂ ਅੱਜ ਲਾਈਵ ਦੇ ਵਿੱਚ ਗਿਣਤੀ ਵੱਧਦੀ ਦੇਖ ਰਿਹਾ, 117-18 ਲੋਕ ਹੋ ਚੁੱਕੇ ਆ। ਇਹ ਕਿਉਂ ਆ, ਕਿਉਂ ਇੰਨਾ? ਕਿਉਂਕਿ ਪਵਿੱਤਰ ਆਤਮਾ ਦੀ ਜਦੋਂ ਪ੍ਰੈਜੈਂਸ ਤੁਹਾਡੇ ਨਾਲ ਹੋਊਗੀ, ਲੋਕ ਸੁਣਨ ਲਈ ਤਿਆਰ ਹੋਣਗੇ ਤੁਹਾਡੀ ਗੱਲ ਨੂੰ। ਇਹੀ ਅੱਜ ਪ੍ਰੈਜੈਂਸ ਮੈਂ ਤੁਹਾਨੂੰ ਦੱਸਣ ਜਾ ਰਿਹਾ, ਕਿੱਦਾਂ ਤੁਸੀਂ ਇਹ ਪ੍ਰੈਜੈਂਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਸਕਦੇ ਆ। ਜਦੋਂ ਇਹ ਸਰਮਨ ਖਤਮ ਹੋਣਾ, ਮੈਂ ਫਿਰ ਤੁਹਾਨੂੰ ਇਹ ਗੱਲ ਬੋਲਦਾ, ਪ੍ਰੋਫੈਟੀਕਲ ਵਰਡ ਆ ਤੁਹਾਡੇ ਲਈ। ਸਰਮਨ ਖਤਮ ਹੋਣ ਤੋਂ ਬਾਅਦ ਤੁਸੀਂ ਪ੍ਰਾਰਥਨਾ ਦੇ ਵਿੱਚ ਇਸ ਤਰੀਕੇ ਨਾਲ ਜਾਓਗੇ। ਤੁਸੀਂ ਕਹਿ ਰਹੇ ਮੇਰਾ ਪ੍ਰਾਰਥਨਾ 'ਚ ਮਨ ਨਹੀਂ ਲੱਗਦਾ, ਮੈਨੂੰ ਮਹਿਸੂਸ ਨਹੀਂ ਹੁੰਦਾ ਕੁਛ, ਮੈਨੂੰ ਕੋਈ ਵਰਦਾਨ ਨਹੀਂ ਮਿਲਦੇ, ਮੈਨੂੰ ਭਰਪੂਰੀ ਨਹੀਂ ਮਿਲਦੀ, ਮੈਨੂੰ ਸ਼ਾਂਤੀ ਨਹੀਂ ਮਿਲਦੀ, ਮੈਨੂੰ ਕੁਛ ਮਿਲਦਾ ਨਹੀਂ, ਮੇਰਾ ਮਨ ਨਹੀਂ ਲੱਗਦਾ, ਮੈਨੂੰ ਨੀਂਦ ਆਉਣ ਲੱਗ ਪੈਂਦੀ, ਮੈਨੂੰ ਇਹ ਹੋਣ ਲੱਗ ਪੈਂਦਾ, ਮੈਨੂੰ ਡਰ ਲੱਗਣ ਲੱਗ ਪੈਂਦਾ। ਮੈਂ ਕਿਹਾ ਅੱਜ ਤੋਂ ਸਾਰੀਆਂ ਗੱਲਾਂ ਨਹੀਂ ਭੁੱਲ ਜਾਓਗੇ ਤੁਸੀਂ, ਤੁਹਾਡਾ ਇੱਕੋ ਵਿਸ਼ਾ ਹੋਵੇਗਾ, ਕਦੋਂ ਮੈਂ ਪਰਮੇਸ਼ਰ ਨੂੰ ਆਪਣਾ ਮੂੰਹ ਦਿਖਾਵਾਂ, ਕਦੋਂ ਮੈਂ ਜਲਦੀ ਟਾਈਮ ਆਵੇ, ਮੇਰੇ ਕੰਮ ਤੋਂ ਮੈਂ ਫ੍ਰੀ ਹੋਵਾਂ, ਮੈਂ ਆਪਣੀ ਸੇਵਕਾਈ ਤੋਂ ਫ੍ਰੀ ਹੋਵਾਂ, ਔਰ ਜਾ ਕੇ ਆਪਣੇ ਕਮਰੇ ਦੇ ਵਿੱਚ ਪਰਮੇਸ਼ਰ ਨੂੰ ਆਪਣਾ ਚਿਹਰਾ ਦਿਖਾਵਾਂ ਔਰ ਉਹਦਾ ਚਿਹਰਾ ਦੇਖਾਂ। ਅੱਜ ਤੋਂ ਬਾਅਦ ਸੱਚਮੁੱਚ ਹੋਣ ਵਾਲਾ ਇਸ ਪ੍ਰੇਅਰ ਤੋਂ ਬਾਅਦ, ਮੈਂ ਕਿਹਾ ਲਾਈਵ ਪ੍ਰੇਅਰ ਕਦੇ ਨਹੀਂ ਤੁਸੀਂ ਇਸ ਤਰ੍ਹਾਂ ਸੁਣੀ ਹੋਊਗੀ ਜਿੱਦਾਂ ਅੱਜ ਤੁਸੀਂ ਸੁਣਨ ਵਾਲੇ ਆ, ਕਿਉਂਕਿ ਸਪੈਸ਼ਲ ਹੋਲੀ ਸਪਿਰਿਟ ਨੇ ਮੈਨੂੰ ਤੁਹਾਡੇ ਨਾਲ ਗੱਲ ਕਰਨ ਲੈ ਕੇ ਆ। ਜਿੰਨੇ ਵੀ ਦੇਖ ਰਹੇ ਮੇਰੇ ਚਰਚ ਦੇ ਲੋਕ, ਮੈਂ ਕਿਹਾ ਤੁਹਾਨੂੰ ਪੁਲਪਟ ਦੇ ਉੱਤੇ, ਮੈਂ ਕਹਿੰਦਾ ਅੱਜ ਜੋ ਤੁਸੀਂ ਲਾਈਵ ਨੂੰ ਦੇਖ ਰਹੇ ਪੁਲਪਟ ਦੇ ਉੱਤੇ, ਤੁਸੀਂ ਇਹ ਅਭਿਸ਼ੇਕ ਨਹੀਂ ਮੇਰੇ ਉੱਤੇ ਦੇਖਿਆ ਹੋਣਾ ਜੋ ਅੱਜ ਤੁਸੀਂ ਇੱਥੇ ਦੇਖਣ ਵਾਲੇ ਲਾਈਵ ਦੇ ਵਿੱਚ। ਮੈਂ ਤੁਹਾਨੂੰ ਸ਼ੁਰੂ ਕਰ ਸ਼ੇਅਰ ਕਰਨ ਵਾਲਾ ਜਲਦੀ, ਕਿਉਂਕਿ ਗਿਣਤੀ ਵੱਧ ਰਹੀ ਹੈ, 130 ਲੋਕ ਚੁੱਕ ਹੋ ਚੁੱਕੇ ਆ ਲਾਈਵ, ਇਹ ਬੰਦ ਵੱਧਦੇ ਜਾਣੇ। ਮੈਂ ਨਹੀਂ ਚਾਹੁੰਦਾ ਸਟਾਰਟਿੰਗ ਤੋਂ ਜੋ ਮੈਂ ਸਟਾਰਟ ਕਰਨ ਜਾ ਰਿਹਾ ਉਹ ਚੀਜ਼ ਤੁਸੀਂ ਮਿਸ ਕਰ ਦਿਓ, ਇਸ ਲਈ ਸਟਾਰਟ ਕਰੀ ਅਗਰ ਤੁਸੀਂ ਸਟਾਰਟ ਰੈਡੀ ਹੋ, ਸੱਚਮੁੱਚ ਤੁਸੀਂ ਰੈਡੀ ਹੋ, ਮੇਰਾ ਵਿਸ਼ਵਾਸ ਹੈ ਤੁਸੀਂ ਰੈਡੀ ਹੋ ਸਭ ਕੁਝ ਦੇਖਣ ਦੇ ਲਈ, ਅਦਭੁਤ ਕੰਮਾਂ ਨੂੰ ਦੇਖਣ ਦੇ ਲਈ। ਅਦਭੁਤ ਸਾਮਰਥ ਪਰਮੇਸ਼ਰ ਦੇ ਉਤਰਨ ਜਾ ਰਹੇ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ। ਮੈਂ ਥੈਂਕਸ ਕਰਦਾ ਸਭ ਤੋਂ ਪਹਿਲਾਂ ਮੈਂ ਆਪਣੇ ਸਪਿਰਚੁਅਲ ਫਾਦਰ ਦਾ ਅਪੋਸਟਲ ਅੰਕੁਨੂਲਾ ਜੀ ਦਾ, ਜਿਨ੍ਹਾਂ ਦਾ ਅਭਿਸ਼ੇਕ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕਰ ਰਿਹਾ, ਜਿਨ੍ਹਾਂ ਦੇ ਅਧੀਨ ਰਹਿ ਕੇ ਮੈਂ ਅੱਜ ਵੱਧ ਰਿਹਾ। ਉਹ ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਅੱਜ ਪਰਮੇਸ਼ਰ ਦਾ ਆਤਮਾ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ। ਅੱਜ ਮੈਂ ਤੁਹਾਨੂੰ ਪਰਮੇਸ਼ਰ ਦਾ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿੱਦਾਂ ਜਿੱਦਾਂ ਹੋਲੀ ਸਪਿਰਿਟ ਮੈਨੂੰ ਗਾਈਡ ਕਰੇਗਾ ਉਸ ਤਰੀਕੇ ਨਾਲ ਮੈਂ ਤੁਹਾਡੇ ਨਾਲ ਕਰਾਂਗਾ। ਆਪਾਂ ਪ੍ਰਾਰਥਨਾ ਤੋਂ ਸਟਾਰਟ ਕਰਦੇ ਹਾਂ, ਸਿਰਫ 30 ਸੈਕਿੰਡ ਦੀ ਆਪਾਂ ਪ੍ਰਾਰਥਨਾ ਕਰਾਂਗੇ। ਇੱਕ ਮੇਰੇ ਨਾਲ ਪ੍ਰਾਰਥਨਾ ਕਰੋ, ਲਾਈਵ ਦੇ ਵਿੱਚ ਦੇਖਣਾ ਬੰਦ ਕਰੋ, ਜਦੋਂ ਆਵਾਜ਼ ਜਦੋਂ ਮੇਰੀ ਆਵਾਜ਼ ਸੁਣ ਰਹੇ ਹਾਂ ਉਦੋਂ ਦੇਖਣਾ ਬੰਦ ਕਰ ਦੇਣਾ, ਕਮੈਂਟ ਕਮੁੰਟ ਦੇ ਵਿੱਚ ਇੰਨਾ ਟਾਈਮ ਨਾ ਦਿਓ, ਤੁਸੀਂ ਸਿਰਫ ਮੇਰੇ ਵਚਨਾਂ ਨੂੰ ਸੁਣਨ ਦੇ ਉੱਤੇ ਟਾਈਮ ਦੇਣਾ, ਠੀਕ ਆ? ਪ੍ਰਾਰਥਨਾ ਕਰਦੇ ਹਾਂ, ਜਦੋਂ ਮੈਂ ਕਹਾਂਗਾ ਆਪਣੀ ਪ੍ਰੋਬਲਮ ਟਾਈਪ ਕਰਨਾ ਉਦੋਂ ਕਰਾਂਗੇ ਆਪਾਂ ਗੱਲ ਤੁਹਾਡੇ ਨਾਲ, ਪਰ ਹਜੇ ਤੁਸੀਂ ਵਚਨ ਨੂੰ ਸੁਣਨ ਦੇ ਉੱਤੇ ਜ਼ਿਆਦਾਤਰ ਜ਼ੋਰ ਦੇਣਾ। ਆਪਾਂ ਪ੍ਰਾਰਥਨਾ ਕਰਾਂਗੇ 30 ਸੈਕਿੰਡ। ਹੋਲੀ ਸਪਿਰਿਟ, ਪਵਿੱਤਰ ਆਤਮਾ, ਤੇਰੀ ਉਪਸਥਿਤੀ ਇਸ ਜਗ੍ਹਾ ਦੇ ਉੱਤੇ ਉਤਰ ਆਏ। ਜਿੰਨੇ ਵੀ ਲੋਕ ਆਨਲਾਈਨ ਕਿਤੇ ਵੀ ਬੈਠੇ, ਆਪਣੇ ਰੂਮ ਦੇ ਵਿੱਚ ਬੈਠੇ, ਕਿਤੇ ਵੀ ਬੈਠੇ ਦੇਖ ਰਹੇ, ਤੇਰੀ ਪ੍ਰੈਜੈਂਸ ਇਹਨਾਂ ਦੇ ਰੂਮ ਦੇ ਵਿੱਚ ਉਤਰ ਆਏ, ਇਹਨਾਂ ਦੇ ਕਮਰਿਆਂ ਦੇ ਵਿੱਚ ਉਤਰ ਆਏ। ਪਵਿੱਤਰ ਆਤਮਾ ਤੇਰਾ ਅਭਿਸ਼ੇਕ ਇਹਨਾਂ ਦੀ ਜ਼ਿੰਦਗੀ 'ਚ ਉਤਰ ਆਏ। ਤੂੰ ਮੈਨੂੰ ਇਸ ਲਈ ਸੁਣਿਆ, ਤੂੰ ਮੇਰੇ ਅੰਦਰ ਸਾਮਰਥ ਦਿਖਾਵੇਂ, ਤੇਰਾ ਨਾਮ ਦਾ ਪ੍ਰਚਾਰ ਪੂਰੀ ਦੁਨੀਆਂ 'ਤੇ ਹੋਵੇ। ਤੇਰੀ ਸਾਮਰਥ ਮੈਂ ਜਾਣਦਾ ਅੱਜ ਦਿਖਣ ਵਾਲੀ ਹੈ ਪਿਤਾ, ਇਹ ਲੋਕ ਜਿੱਦਾਂ ਭਰਨ ਵਾਲੇ, ਅੱਜ ਤੇਰੀ ਪ੍ਰੈਜੈਂਸ ਦੇ ਨਾਲ ਮੈਂ ਜਾਣਦਾ ਪਿਤਾ ਪਰਮੇਸ਼ਵਰ, ਅਦਭੁਤ ਹੈ ਪਿਤਾ ਪਰਮੇਸ਼ਵਰ। ਓ ਜੀਸਸ, ਵੈਲਕਮ ਹੋਲੀ ਸਪਿਰਿਟ, ਵੈਲਕਮ ਹੋਲੀ ਸਪਿਰਿਟ। ਪਵਿੱਤਰ ਆਤਮਾ ਜੋ ਤੂੰ ਮੇਰੇ ਨਾਲ, ਅੱਜ ਮੇਰੀ ਇੱਕੋ ਪ੍ਰਾਰਥਨਾ ਆ, ਉਹ ਪ੍ਰੈਜੈਂਸ ਜਿਹੜੀ ਮੇਰੇ ਨਾਲ ਆ ਉਹ ਇਹਨਾਂ ਦੇ ਨਾਲ ਹੋ ਜਾਏ ਅੱਜ। ਪਵਿੱਤਰ ਆਤਮਾ ਅੱਜ ਇਹੀ ਪ੍ਰਾਰਥਨਾ ਆ ਜੋ ਮੈਂ ਤੈਨੂੰ ਫੀਲ ਕਰ ਪਾ ਰਿਹਾ ਇਸ ਸਮੇਂ, ਇਹ ਫੀਲ ਕਰਨਾ ਸ਼ੁਰੂ ਕਰਨ, ਇਹ ਫੀਲ ਕਰਨਾ ਸ਼ੁਰੂ ਕਰਨ, ਇਹ ਫੀਲ ਕਰਨਾ ਸ਼ੁਰੂ ਕਰਨ, ਠੀਕ ਆ? ਤੁਸੀਂ ਇਸ, ਹੁਣ ਮੈਂ ਤੁਹਾਨੂੰ ਟਾਈਮ ਦਿੰਦਾ, ਹੁਣ 1 ਮਿੰਟ ਦੇ ਅੰਦਰ ਤੁਸੀਂ ਉਹ ਪ੍ਰਾਰਥਨਾ ਦੇ ਵਿਸ਼ੇ ਰੱਖੋ, ਕੁਛ ਵੀ ਤੁਹਾਨੂੰ ਚਾਹੀਦਾ ਉਹ ਰੱਖੋ, ਕਿਉਂਕਿ ਪਵਿੱਤਰ ਆਤਮਾ ਮੇਰੇ ਅੰਦਰ ਡਾਲੇਗਾ ਤੁਹਾਨੂੰ ਕਿੱਦਾਂ ਉਹ ਮਿਲਣਾ ਹੈ। ਅੱਜ ਮੈਂ ਤੁਹਾਨੂੰ ਜੋ ਮਰਜ਼ੀ ਰੱਖੋ, ਕੀ ਤੁਹਾਨੂੰ ਚਾਹੀਦਾ ਅੱਜ ਆਪਣੇ ਮਨ ਦੇ ਵਿੱਚ ਰੱਖੋ, ਕੀ ਚਾਹੀਦਾ ਤੁਹਾਨੂੰ ਤੁਹਾਡੀ ਮੈਰਿਜ ਲਾਈਫ ਦੇ ਵਿਸ਼ੇ ਤੇ, ਤੁਹਾਨੂੰ ਸਾਮਰ ਚਾਹੀਦੀ, ਅਭਿਸ਼ੇਕ ਚਾਹੀਦਾ, ਵਰਦਾਨ ਚਾਹੀਦੇ ਆ, ਪਾਵਰ ਚਾਹੀਦੀ ਆ, ਸੁਸਮਾਚਾਰ ਦੀ ਤਾਕਤ ਚਾਹੀਦੀ ਆ, ਹੀਲਿੰਗ ਕਰਨ ਦਾ ਵਰਦਾਨ ਚਾਹੀਦਾ, ਪ੍ਰੋਫੈਟੀਕਲ ਅਨੋਇੰਟਿੰਗ ਚਾਹੀਦੀ ਆ, ਬੇਬੀ ਬਲੈਸਿੰਗ ਚਾਹੀਦੀ ਆ, ਵੀਜ਼ਾ ਬਲੈਸਿੰਗ ਚਾਹੀਦੀ ਆ, ਬਿਜ਼ਨਸ ਬਲੈਸਿੰਗ ਚਾਹੀਦੀ ਆ, ਜੋਬ ਬਲੈਸਿੰਗ ਚਾਹੀਦੀ ਆ, ਕੀ ਵੀ ਚਾਹੀਦਾ ਆ, 1 ਮਿੰਟ ਦੇ ਲਈ ਪ੍ਰਾਰਥਨਾ ਕਰੋ। ਇਹ ਮੈਂ ਟਾਈਮ ਤੁਹਾਨੂੰ ਦਿੰਦਾ, ਟਾਈਪ ਨਹੀਂ ਕਰਨਾ, ਫੇਸਬੁੱਕ 'ਤੇ ਕਮੈਂਟ ਨਹੀਂ ਕਰਨਾ, ਟਾਈਪ ਪ੍ਰਾਰਥਨਾ ਕਰੋ ਅੱਖਾਂ ਨੂੰ ਬੰਦ ਕਰਕੇ, ਸਿਰਫ ਮੇਰੀ ਆਵਾਜ਼ ਨੂੰ ਸੁਣੋ, ਅਗਰ ਹੈੱਡਫੋਨ ਲਾਇਆ ਤੁਸੀਂ ਕੰਨਾਂ ਦੇ ਵਿੱਚ ਹੈੱਡਫੋਨ ਸੁਣੋ, ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ। 1 ਮਿੰਟ ਮੈਂ ਤੁਹਾਨੂੰ ਦਿੰਦਾ, ਹੁਣ ਮੈਂ ਤੁਹਾਨੂੰ ਦੱਸਾਂਗਾ ਕਿੱਦਾਂ ਮਿਲਣਾ, ਪਰ ਮੰਗੋਗੇ ਤਾਂ ਮਿਲੇਗਾ ਤੁਹਾਨੂੰ। ਮੰਗੋ ਮੰਗੋ, ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ। ਜਿੰਨੇ ਵੀ ਲੋਕ ਚਰਚ ਦੇ ਵੀ ਦੇਖ ਰਹੇ, ਪ੍ਰਾਰਥਨਾ ਕਰੋ, ਤੁਹਾਨੂੰ ਕੀ ਚਾਹੀਦਾ। ਪ੍ਰੇਅਰ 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 ਕਰੋ, ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ, ਤੁਹਾਨੂੰ ਕੀ ਚਾਹੀਦਾ, ਦੱਸੋ ਪਰਮੇਸ਼ਵਰ ਨੂੰ, ਦੱਸੋ ਪਰਮੇਸ਼ਵਰ ਨੂੰ ਤੁਹਾਨੂੰ ਕੀ ਚਾਹੀਦਾ ਅੱਜ। ਕੋਈ ਵੀ ਵਿਸ਼ਾ ਰਹਿ ਨਾ ਜਾਵੇ, ਕੋਈ ਵੀ ਵਿਸ਼ਾ ਰਹਿ ਨਾ ਜਾਵੇ, ਇਹ ਤੁਹਾਡੇ ਅੰਦਰ ਮੇਰੀ ਰਿਕੁਐਸਟ ਵੀ ਮੈਂ ਕਰ ਸਕਦਾ, ਰਿਕੁਐਸਟ ਆ, ਕੋਈ ਵੀ ਵਿਸ਼ਾ ਛੱਡਿਓ ਨਾ, ਕਿਉਂਕਿ ਹੋਲੀ ਸਪਿਰਿਟ ਉਹਦਾ ਆਨਸਰ ਦੇਣ ਜਾ।
ਮੈਨੂੰ ਬਲੀਵ ਆ ਮੈਂ ਉਹਦੇ ਲਹੂ ਦੇ ਦੁਆਰਾ ਧਰਮੀ ਕੀਤਾ ਗਿਆ, ਪਵਿੱਤਰ ਕੀਤਾ ਗਿਆ, ਔਰ ਉਹ ਮੇਰੀ ਪ੍ਰਾਰਥਨਾ ਨੂੰ ਸੁਣਦਾ ਹੈ। ਮੰਗੋ ਮੰਗੋ ਪ੍ਰਾਰਥਨਾ ਕਰੋ, ਧਰਮੀ ਜਨ ਦੀ ਪ੍ਰਾਰਥਨਾ ਨਾਲ ਬਹੁਤ ਕੁਛ ਹੋ ਸਕਦਾ। ਅੱਜ ਮੇਰੀ ਪ੍ਰਾਰਥਨਾ ਤੁਹਾਡੀ ਲਾਈਫ 'ਚ ਏਦਾਂ ਦਾ ਕੁਛ ਕਰੇਗੀ ਅਦਭੁਤ, ਤੁਸੀਂ ਹੈਰਾਨ ਹੋ ਜਾਓਗੇ। ਓ ਜੀਸਸ, ਪ੍ਰਾਰਥਨਾ ਕਰੋ ਜੋ ਮੰਗਣਾ ਚਾਹੁੰਦੇ, ਕਿਉਂਕਿ ਉਹ ਬਚਨ ਦੇ ਦੁਆਰਾ ਤੁਹਾਨੂੰ ਮਿਲਣੇ ਸਾਰੇ। ਹੋਲੀ ਸਪਿਰਿਟ ਮੈਨੂੰ ਦਿਖਾ ਰਿਹਾ ਇੱਕ ਬੰਦਾ, ਉਹਦੇ ਅੰਗੂਠੇ ਦੇ ਵਿੱਚ ਪੈਰ ਦੇ ਕੁਛ ਅੰਗੂਠੇ ਦੇ ਕੋਲ ਪ੍ਰੋਬਲਮ ਆ, ਪੈਰ ਦਾ ਅੰਗੂਠਾ ਉੱਥੇ ਉਹਦੀ ਪ੍ਰੋਬਲਮ ਆ ਕੋਈ, ਮੈਂ ਨਹੀਂ ਜਾਣਦਾ ਕੀ ਆ, ਅੰਗੂਠੇ ਦੇ ਵਿੱਚ ਮੋਰਲੇ ਅਗਲੇ ਹਿੱਸੇ ਦੇ ਵਿੱਚ ਪੈਰ ਦੇ, ਔਰ ਪ੍ਰਭੂ ਦਾ ਆਤਮਾ ਮੈਂ ਜਾਣਦਾ ਤੁਸੀਂ ਆ ਜੋ ਤੁਹਾਡੀ ਫੈਮਿਲੀ ਦੇ ਵਿੱਚ ਆ, ਪਰ ਹੋਲੀ ਸਪਿਰਿਟ ਦੱਸ ਰਿਹਾ ਉਹ ਹੀਲ ਹੋ ਰਿਹਾ, ਉਹ ਚੰਗਾ ਹੋ ਰਿਹਾ ਯਿਸੂ ਮਸੀਹ ਦੇ ਨਾਮ ਦੇ ਵਿੱਚ, ਉਹ ਹੀਲ ਹੋ ਰਿਹਾ ਇਸੇ ਵਕਤ ਯਿਸੂ ਦੇ ਨਾਲ, ਇਸੇ ਵਕਤ ਉਹ ਚੰਗਾ ਹੋ ਰਿਹਾ, ਕਿਉਂਕਿ ਪਵਿੱਤਰ ਆਤਮਾ ਦਾ ਫਲੋ ਮੈਂ ਦੇਖ ਰਿਹਾ ਇੱਦਾਂ ਫੈਲ ਰਿਹਾ ਪੂਰੇ ਵਰਲਡ ਦੇ ਵਿੱਚ ਜਾ ਰਿਹਾ, ਜਿੱਥੇ ਵੀ ਵੀਡੀਓ ਜਾਊਗੀ ਉੱਥੇ ਹੀ ਅਭਿਸ਼ੇਕ ਜਾ ਰਿਹਾ ਮੈਂ ਦੇਖ ਰਿਹਾ, ਫੋਰਨ ਦੇ ਵਿੱਚ ਜਿੱਥੇ ਵੀ ਤੁਸੀਂ ਬੈਠੇ ਆ ਉੱਥੇ ਉਹ ਅਭਿਸ਼ੇਕ ਜਾ ਰਿਹਾ। ਉਹ ਰੱਬਾ ਸਤਾ ਲਬਾ ਸਿਖਾ ਰੱਬਾ ਬਾਬਾ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪ੍ਰਾਰਥਨਾ ਮੰਗਦੇ ਆ, ਆਮੇਨ ਆਮੇਨ ਆਮੇਨ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੁਣ ਅੱਗੇ ਜਾਣ ਤੋਂ ਪਹਿਲਾਂ, ਕੀ ਤੁਸੀਂ ਪਰਮੇਸ਼ੁਰ ਦੀ ਹਜ਼ੂਰੀ ਨੂੰ ਮਹਿਸੂਸ ਕੀਤਾ ਕਦੇ? ਕੀ ਤੁਸੀਂ ਪਰਮੇਸ਼ੁਰ ਦੀ ਪ੍ਰੈਜੈਂਸ ਨੂੰ ਮਹਿਸੂਸ ਕੀਤਾ ਕਦੇ? ਪਰਮੇਸ਼ੁਰ ਦੀ ਪ੍ਰੈਜੈਂਸ, ਇਸ ਵਚਨ ਤੋਂ ਬਾਅਦ ਤੁਸੀਂ, ਤੁਹਾਨੂੰ ਪਤਾ ਲੱਗ ਜਾਣਾ ਤੁਸੀਂ ਜਿਹੜੇ ਤੁਸੀਂ ਸੋਚਦੇ ਹਾਂ ਮੈਂ ਕੀਤਾ ਹਾਂ ਮੈਂ ਕੀਤਾ, ਇਸ ਵਚਨ ਤੋਂ ਤੁਹਾਨੂੰ ਪਤਾ ਲੱਗ ਜਾਣਾ ਕਿ ਤੁਸੀਂ ਕਿੰਨਾ ਕੀਤਾ ਕਿੰਨਾ ਨਹੀਂ ਕੀਤਾ, ਔਰ ਕਿੱਦਾਂ ਮਹਿਸੂਸ ਕਰ ਪਾਓਗੇ। ਆਪਣੇ ਆਪ ਤੋਂ ਪੁੱਛੋ ਕਿ ਤੁਸੀਂ ਪਰਮੇਸ਼ੁਰ ਦੀ ਅਦਭੁਤ ਪ੍ਰੈਜੈਂਸ ਨੂੰ ਕਦੇ ਮਹਿਸੂਸ ਕੀਤਾ, ਜਿੱਥੇ ਉਹਨੇ ਤੁਸੀਂ ਪਿਆਰ ਦੇ ਵਿੱਚ ਡੁੱਬ ਗਏ, ਤੁਹਾਡੇ ਕੋਲ ਲਵਜ਼, ਤੁਹਾਡਾ ਮੂੰਹ ਵੀ ਨਹੀਂ ਖੁੱਲ ਰਿਹਾ ਪ੍ਰਭੂ ਕੀ ਬੋਲਾਂ ਮੈਂ ਤੇਰੇ ਲਈ, ਜਿੱਥੇ ਤੁਸੀਂ ਆਪਣੀ ਸਾਰੀਆਂ ਵਿਸ਼ਿਆਂ ਨੂੰ ਭੁੱਲ ਗਏ, ਪ੍ਰਭੂ ਮੈਨੂੰ ਆਹ ਚਾਹੀਦਾ ਉਹ ਚਾਹੀਦਾ, ਉਹ ਪ੍ਰੈਜੈਂਸ ਜਦ ਤੁਸੀਂ ਪ੍ਰਵੇਸ਼ ਕੀਤਾ ਤੁਸੀਂ ਭੁੱਲ ਗਏ ਕਿ ਮੈਨੂੰ ਕੀ ਚਾਹੀਦਾ ਮੈਨੂੰ ਕੀ ਨਹੀਂ ਚਾਹੀਦਾ, ਤੁਸੀਂ ਸਿਰਫ ਉਹਦਾ ਧੰਨਵਾਦ ਕਰ ਰਹੇ ਹੋ, ਤੁਸੀਂ ਉਹ ਚੀਜ਼ਾਂ ਦੇ ਧੰਨਵਾਦ ਕਰਨਾ ਸ਼ੁਰੂ ਕਰ ਦਿੰਦੇ ਆ ਜਿਨ੍ਹਾਂ ਨੇ ਕਦੇ ਵੀ ਧੰਨਵਾਦ ਨਹੀਂ ਕੀਤਾ, ਔਰ ਤੁਸੀਂ ਉੱਠਣਾ ਹੀ ਨਹੀਂ ਚਾਹੁੰਦੇ, ਤੁਸੀਂ ਚਾਹੁੰਦੇ ਕੋਈ ਮੈਨੂੰ ਇਸ ਪ੍ਰੈਜੈਂਸ ਤੋਂ ਉਠਾਵੇ ਨਾ, ਔਰ ਪ੍ਰਤੀ ਦਿਨ ਤੁਹਾਡਾ ਮਨ ਕਰਦਾ ਮੈਂ ਪਰਮੇਸ਼ੁਰ ਨੂੰ ਮੂੰਹ ਦਿਖਾਵਾਂ ਔਰ ਜਾਵਾਂ। ਅਗਰ ਤੁਸੀਂ ਉਹ ਪ੍ਰੈਜੈਂਸ ਨੂੰ ਪ੍ਰਾਪਤ ਕੀਤਾ ਆ ਤੁਸੀਂ ਪਰਮੇਸ਼ੁਰ ਦੀ ਹਜ਼ੂਰੀ ਤੋਂ ਬਿਨਾਂ ਰਹਿ ਨਹੀਂ ਪਾਓਗੇ, ਤੁਹਾਡਾ ਮਨ ਕਰੇਗਾ ਮੈਂ ਜਾਵਾਂ ਉਹਦੀ ਪ੍ਰੈਜੈਂਸ ਵਿੱਚ, ਮੈਂ ਜਾਵਾਂ, ਮੈਂ ਉਹਦਾ ਆਪਣਾ ਮੂੰਹ ਦਿਖਾਵਾਂ ਪਰਮੇਸ਼ੁਰ ਨੂੰ ਜੋ ਮੇਰਾ ਇੰਤਜ਼ਾਰ ਕਰ ਰਿਹਾ, ਮੈਨੂੰ ਦੇਖਾਂ ਮੈਨੂੰ ਮਹਿਸੂਸ ਕਰਾਂ ਉਹਦੀ ਆਤਮਾ ਦੇ ਨਾਲ, ਉਹਨੂੰ ਜੱਫੀ ਪਾਵਾਂ। ਕਿਸ ਦਿਨ ਮੈਂ ਆਪਣੇ ਸਪਿਰਚੁਅਲ ਫਾਦਰ ਨੂੰ, ਇੱਕ ਦਿਨ ਮੈਂ ਅਪੋਸਟਲ ਅੰਕਨੁੱਲਾ ਜੀ ਨੂੰ ਕਿਸ ਕੀਤੀ, ਮੈਂ ਕਿਹਾ ਜਦੋਂ ਉਹਨਾਂ ਨੂੰ ਮਿਲਿਆ ਮੈਂ ਕਿਹਾ ਮੈਨੂੰ ਸਿਰਫ ਬਸ ਤੁਹਾਡੇ ਨਾਲ ਲਵ ਆ, ਮੈਂ ਉਹਨਾਂ ਨੂੰ ਕਿਸ ਕਰ ਰਿਹਾ ਔਰ ਉਹਨਾਂ ਨੂੰ ਮੈਂ ਜੱਫੀ ਪਾ ਰਿਹਾ, ਸਿਰਫ ਲਵ ਇਸੇ ਤਰ੍ਹਾਂ, ਕਿਉਂਕਿ ਪਰਮੇਸ਼ੁਰ ਦੀ ਪ੍ਰੈਜੈਂਸ ਇਹੀ ਹੁੰਦਾ ਕਿ ਪ੍ਰਭੂ ਆ ਮੈਂ ਇੱਦਾਂ ਮਹਿਸੂਸ ਕਰ ਰਿਹਾ, ਪ੍ਰਭੂ ਆ ਜਾ, ਪ੍ਰਭੂ ਆਪਾਂ ਜੱਫੀ ਪਾਈਏ, ਪਵਿੱਤਰ ਆਤਮਾ ਧੰਨਵਾਦ, ਆ ਜਾ ਪਵਿੱਤਰ ਆਤਮਾ ਆਪਾਂ ਚੱਲੀਏ, ਮੇਰਾ ਇੱਦਾਂ ਰਿਸ਼ਤਾ ਹੋਣਾ, ਆ ਜਾ ਪਵਿੱਤਰ ਆਤਮਾ ਆਪਾਂ ਚੱਲੀਏ ਪੁਲਪਟ ਦੇ ਉੱਤੇ, ਆ ਜਾ ਲੋਕਾਂ ਨੂੰ ਚੰਗਾ ਕਰੀਏ, ਆ ਜਾ ਪਵਿੱਤਰ ਆਤਮਾ ਚੱਲੀਏ, ਮੈਂ ਗੇਟ ਖੋਲ੍ਹਣ ਲੱਗਦਾ, ਪਵਿੱਤਰ ਆਤਮਾ ਜੀ ਲੈ ਤੁਸੀਂ ਅੱਗੇ ਅੱਗੇ ਚੱਲੋ, ਪਵਿੱਤਰ ਆਤਮਾ ਆਓ। ਉਹ ਇੱਕ ਵਿਅਕਤੀ, ਇੱਕ ਦੋਸਤ ਆ ਸਾਡਾ, ਅੱਜ ਉਹ ਬੈਸਟ ਫਰੈਂਡ ਜੋ ਮੇਰੇ ਨਾਲ, ਅੱਜ ਮੈਂ ਤੁਹਾਡੇ ਨਾਲ ਮੁਲਾਕਾਤ ਕਰਾਉਣ ਜਾ ਰਿਹਾ, ਉਹ ਬੈਸਟ ਫਰੈਂਡ ਜੋ ਮੇਰੇ ਨਾਲ ਆ, ਬੈਸਟ ਫਰੈਂਡ ਮੇਰਾ, ਬੈਸਟ ਫਰੈਂਡ ਆ ਜਿਹਨੂੰ ਮੈਂ ਬਹੁਤ ਪਿਆਰ ਕਰਦਾ, ਉਹ ਪਰਮੇਸ਼ੁਰ ਦਾ ਆਤਮਾ ਹੋਲੀ ਸਪਿਰਿਟ, ਅੱਜ ਉਹ ਮੈਂ ਤੁਹਾਨੂੰ, ਉਹ ਮੈਂ ਤੁਹਾਨੂੰ ਸ਼ੇਅਰ ਕਰਨ ਜਾ ਰਿਹਾ, ਉਹ ਤੁਹਾਡਾ ਵੀ ਬੈਸਟ ਫਰੈਂਡ ਆ, ਪਰ ਤੁਸੀਂ ਉਹਨੂੰ ਅੱਜ ਤੱਕ ਟਾਈਮ ਨਹੀਂ ਦਿੱਤਾ, ਅੱਜ ਤੱਕ ਉਹਨੂੰ ਸਮਝਿਆ ਨਹੀਂ ਆ, ਅੱਜ ਮੈਂ ਤੁਹਾਨੂੰ ਦੱਸਾਂਗਾ ਅੱਜ ਉਹਨੂੰ ਕਿੱਦਾਂ ਪ੍ਰਾਪਤ ਕਰੂੰਗੇ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਕੁਛ ਵੀ ਤੁਸੀਂ ਅੱਜ ਪ੍ਰਾਰਥਨਾ ਦੇ ਵਿਸ਼ੇ ਰੱਖੇ ਆ, ਜੋ ਕੁਛ ਵੀ ਅੱਜ ਤੁਸੀਂ ਮੰਗਿਆ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਵੀ ਕੁਛ ਤੁਸੀਂ ਅੱਜ ਪ੍ਰਾਰਥਨਾ ਦੇ ਵਿਸ਼ੇ ਰੱਖੇ ਔਰ ਜੋ ਵੀ ਕੁਛ ਤੁਸੀਂ ਮੰਗਿਆ ਹੈ ਪਰਮੇਸ਼ੁਰ ਦੇ ਕੋਲੋਂ, ਉਹਨੂੰ ਪ੍ਰਾਪਤ ਕਰਨ ਲਈ ਪਤਾ ਤੁਹਾਨੂੰ ਕੀ ਚਾਹੀਦਾ? ਕਿੰਨੀ ਐਕਸਾਈਟਮੈਂਟ ਹੋਵੇਗੀ ਨਾ ਤੁਹਾਨੂੰ ਸੁਣਨ ਦੇ ਲਈ ਕਿ ਜੋ ਮੈਂ ਮੰਗਿਆ ਮੈਨੂੰ ਕਿਸ ਤਰੀਕੇ ਨਾਲ ਪ੍ਰਾਪਤ ਹੋਵੇਗਾ, ਉਹਨੂੰ ਪ੍ਰਾਪਤ ਕਰਨ ਲਈ ਮੈਨੂੰ ਕੀ ਕਰਨ ਦੀ ਲੋੜ ਆ? ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਸਨੂੰ ਪ੍ਰਾਪਤ ਕਰਨ ਲਈ ਤੁਹਾਨੂੰ ਇੱਕ ਸ਼ਕਤੀ ਪਾਉਣ ਦੀ ਲੋੜ ਆ, ਪਵਿੱਤਰ ਆਤਮਾ ਦਾ ਅਭਿਸ਼ੇਕ ਪਾਉਣ ਦੀ ਲੋੜ ਆ। ਜੋ ਵੀ ਕੁਛ ਤੁਹਾਨੂੰ ਸਮਝ ਲਓ, ਚਾਹੇ ਤੁਸੀਂ ਸੇਵਕਾਈ ਲਈ ਉਸ ਚੀਜ਼ ਨੂੰ ਲੈਣ ਦੇ ਲਈ ਤੁਹਾਨੂੰ ਇੱਕ ਸ਼ਕਤੀ ਚਾਹੀਦੀ ਹੈ, ਸਮਝ ਲਓ ਚਾਹੇ ਤੁਹਾਨੂੰ ਇੱਕ ਬੇਬੀ ਬਲੈਸਿੰਗ ਚਾਹੀਦੀ ਹੈ, ਉਹਦੇ ਲਈ ਬੰਧਨ ਆ, ਤੁਹਾਡੀ ਬੇਬੀ ਬਲੈਸਿੰਗ ਨਹੀਂ ਹੋ ਰਹੀ, ਉਹ ਬੰਧਨ ਨੂੰ ਤੋੜਨ ਲਈ ਤੁਹਾਨੂੰ ਪਰਮੇਸ਼ੁਰ ਦੀ ਸ਼ਕਤੀ ਚਾਹੀਦੀ, ਪਰਮੇਸ਼ੁਰ ਦਾ ਅਭਿਸ਼ੇਕ ਚਾਹੀਦਾ। ਮੰਨ ਲਓ ਤੁਹਾਡੇ ਉੱਤੇ ਤੁਹਾਨੂੰ ਇੱਕ ਵੀਜ਼ਾ ਬਲੈਸਿੰਗ ਚਾਹੀਦੀ ਆ, ਤੁਹਾਡੀ ਹੋ ਨਹੀਂ ਰਹੀ, ਔਰ ਤੁਹਾਨੂੰ ਉਹਦੇ ਉਸ ਬੰਧਨ ਨੂੰ ਤੋੜਨ ਲਈ ਤੁਹਾਨੂੰ ਸ਼ਕਤੀ ਚਾਹੀਦੀ ਆ, ਉਹ ਬਲੈਸਿੰਗ ਨੂੰ ਲੈਣ ਲਈ ਉਹ ਪਰਮੇਸ਼ੁਰ ਦਾ ਅਭਿਸ਼ੇਕ ਚਾਹੀਦਾ ਹੈ। ਤੁਸੀਂ ਸੇਵਾ ਦੇ ਵਿੱਚ ਇਸਤੇਮਾਲ ਹੋਣਾ ਚਾਹੁੰਦੇ ਆ, ਤੁਹਾਨੂੰ ਸਾਮਰ ਚਾਹੀਦੀ, ਤੁਸੀਂ ਚਾਹੁੰਦੇ ਹੋ ਕਿ ਮੈਂ ਸਾਮਰ ਦੇ ਨਾਲ ਚਮਤਕਾਰ ਕਰਾਂ, ਮੇਰੀ ਮਿਸੀ ਤੇਜ਼ੀ ਦੇ ਨਾਲ ਵਧੇ, ਰੂਹਾਂ ਤੇਜ਼ੀ ਦੇ ਨਾਲ ਆਉਣ, ਇਸ ਮੈਂ ਤੁਹਾਨੂੰ ਅੰਦਰ ਐਵਰੀ ਸੰਡੇ ਚਰਚ ਵਿੱਚ ਬੈਪਟਾਈਜ਼ ਹੋ ਰਿਹਾ, ਨਵੇਂ ਲੋਕ ਸੇਵ ਹੋ ਰਹੇ ਆ, ਇਸ ਸੰਡੇ 22 ਬਪਤਿਸਮੇ ਸੀ, 22 ਬਪਤਿਸਮੇ ਸੀ ਇਸ ਸੰਡੇ, ਐਵਰੀ ਸੰਡੇ ਹੁੰਦਾ ਪਿਆ, ਐਵਰੀ ਸੰਡੇ ਇੰਨੇ ਬਪਤਿਸਮੇ ਹੋ ਰਹੇ ਆ, ਔਰ ਐਵਰੀ ਸੰਡੇ 70-80 ਲੋਕ ਨਵੇਂ ਪਹਿਲੀ ਵਾਰ ਚਰਚ ਵਿੱਚ ਆ ਰਹੇ। ਤੁਸੀਂ ਵੀ ਕਹਿੰਦੇ ਹੋ ਕਿ ਪ੍ਰਭੂ ਮੇਰੀ ਸੇਵਕਾ ਦੇ ਵਿੱਚ ਇਹ ਗ੍ਰੇਸ ਚਾਹੀਦੀ ਆ, ਇਹ ਕਿੱਦਾਂ ਆਵੇਗੀ? ਇਹ ਸ਼ਕਤੀ ਨੂੰ ਪਾਉਣ ਨੂੰ ਤੁਹਾਨੂੰ ਕੀ ਚਾਹੀਦਾ? ਅਭਿਸ਼ੇਕ ਪਵਿੱਤਰ ਆਤਮਾ ਦਾ, ਪਵਿੱਤਰ ਆਤਮਾ ਦਾ ਅਭਿਸ਼ੇਕ ਚਾਹੀਦਾ ਇਹ ਸ਼ਕਤੀ ਨੂੰ ਪਾਉਣ ਦੇ ਲਈ, ਆਪਣੀ ਜ਼ਿੰਦਗੀ 'ਚ ਫਲ ਲੈ ਕੇ ਆਉਣ ਲਈ, ਇਹ ਅਦਭੁਤ ਕੁਛ ਦੇਖਣ ਲਈ।
ਆਪਣੀ ਆਪਣੀ ਲਾਈਫ ਨੂੰ ਸਟੈਂਡ ਕਰਨ ਦੇ ਲਈ, ਆਤਮਾ ਚ ਵਧਣ ਲਈ, ਪ੍ਰਭੂ ਦੀ ਆਵਾਜ਼ ਸੁਣਨ ਦੇ ਲਈ ਉਹਦੇ ਨਾਲ ਪਵਿੱਤਰ ਆਤਮਾ ਦਾ ਅਭਿਸ਼ੇਕ ਚਾਹੀਦਾ ਤੁਹਾਨੂੰ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਅਭਿਸ਼ੇਕ ਨੂੰ ਤੁਸੀਂ ਪ੍ਰਾਪਤ ਅਗਰ ਕਰਨਾ ਚਾਹੁੰਦੇ ਆ, ਇੱਕੋ ਚੀਜ਼ ਤੁਹਾਨੂੰ ਕਰਨ ਦੀ ਲੋੜ ਆ। ਹੁਣ ਸਾਨੂੰ ਪਤਾ ਲੱਗ ਗਿਆ ਨਾ ਤੁਹਾਡੀ ਪ੍ਰੋਬਲਮ ਜਿਹੜੀ ਆ, ਤੁਸੀਂ ਮੰਗਿਆ ਪਰਮੇਸ਼ਵਰ ਦੇ ਕੋਲੋਂ ਇਸ ਪ੍ਰਾਰਥਨਾ ਵਿੱਚ ਜਾਣ ਤੋਂ ਪਹਿਲਾਂ, ਮੇਰਾ ਵਚਨ ਸੁਣਨ ਤੋਂ ਪਹਿਲਾਂ ਪਰਮੇਸ਼ਵਰ ਦੇ ਵੱਲੋਂ ਆ ਚੋ। ਤੁਸੀਂ ਇੱਕ ਪ੍ਰਾਰਥਨਾ ਦਾ ਵਿਸ਼ਾ ਰੱਖਿਆ, ਉਸਨੂੰ ਪ੍ਰਾਪਤ ਕਰਨ ਲਈ ਕੀ ਚਾਹੀਦਾ ਹਮੇਸ਼ਾ ਯਾਦ ਰੱਖਣਾ। ਮੈਂ ਚਾਹੁੰਦਾ ਤੁਸੀਂ ਕਾਪੀ ਪੈਨ ਨੋਟਸ ਲਿਖੋ, ਇਹਨੂੰ ਤੁਸੀਂ ਨੋਟਸ ਲਿਖੋ, ਕਾਪੀ ਪੈਨ ਤੁਸੀਂ ਆਪਣੇ ਕੋਲ ਰੱਖੋ, ਇੱਕ ਨੋਟਸ ਲਿਖੋ ਤੇ ਅੱਜ ਲਿਖੋ ਇਹ ਸਾਰੀਆਂ ਗੱਲਾਂ ਨੂੰ। ਕਾਪੀ ਪੈਨ ਅਗਰ ਤੂੰ ਜਲਦੀ ਚੱਕ ਸਕਦੇ ਆ, ਉਠਾ ਸਕਦੇ ਆ, ਪਰ ਵਚਨ ਨਾ ਮਿਸ ਕਰ ਦੇਣਾ, ਜਲਦੀ ਨਾ ਤੁਸੀਂ ਅਗਰ ਉਠਾ ਸਕਦੇ ਹੋ ਤਾਂ ਉਸਨੂੰ ਉਠਾਉਣਾ ਸ਼ੁਰੂ ਕਰੋ। ਉਸ ਕਾਪੀ ਪੈਨ ਨੂੰ ਲਓ ਔਰ ਨੋਟ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਕੀ ਚਾਹੀਦਾ? ਪਵਿੱਤਰ ਆਤਮਾ ਦਾ ਅਭਿਸ਼ੇਕ। ਜੋ ਵੀ ਤੁਸੀਂ ਕਰਨਾ ਚਾਹੁੰਦੇ, ਚਾਹੇ ਸੇਵਕਾਈ ਕਰਨਾ ਚਾਹੁੰਦੇ ਆ, ਚਾਹੇ ਕੋਈ ਆਸ਼ੀਸ਼ ਚਾਹੁੰਦੇ ਆ, ਚਾਹੇ ਬਲੈਸਿੰਗ ਚਾਹੁੰਦੇ ਆ, ਚਾਹੇ ਸੁਸਮਾਚਾਰ ਦੇ ਵਿੱਚ ਪਾਵਰ ਚਾਹੁੰਦੇ ਆ ਕਿ ਤੁਸੀਂ ਬੋਲਣ, ਸੁਣਨ ਵਾਲਿਆਂ ਦੇ ਹਿਰਦੇ ਛਿੱਧ ਜਾਣ, ਲੋਕ ਪ੍ਰਭੂ ਤੇ ਬਿਲੀਵ ਕਰਨ, ਲੋਕ ਉਧਾਰ ਦੀ ਭੀਕ ਮੰਗਣ, ਸਾਨੂੰ ਉਧਾਰ ਚਾਹੀਦਾ, ਸਾਨੂੰ ਉਧਾਰ ਚਾਹੀਦਾ, ਸਾਨੂੰ ਪਾਪਾ ਤੋਂ ਮਾਫੀ ਚਾਹੀਦੀ ਆ। ਕੌਣ ਸਾਨੂੰ ਪਾਪਾ ਦੀ ਮਾਫੀ ਦੇ ਸਕਦਾ? ਸਾਨੂੰ ਸਿਰਫ ਇੱਕੋ ਚੀਜ਼ ਚਾਹੀਦੀ, ਸਾਨੂੰ ਪਾਪਾ ਦੀ ਮਾਫੀ ਚਾਹੀਦੀ, ਸਾਨੂੰ ਉਧਾਰ ਚਾਹੀਦਾ ਹੈ ਉਸ ਚੀਜ਼ ਨੂੰ ਪ੍ਰਾਪਤ ਕਰਨ ਲਈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਅਗਰ ਤੁਸੀਂ ਪਵਿੱਤਰ ਆਤਮਾ ਨੂੰ, ਉਹ ਜੋ ਮੇਰਾ ਦੋਸਤ ਆ, ਮੇਰਾ ਬੈਸਟ ਫਰੈਂਡ ਆ, ਉਹਨਾਂ ਤੁਸੀਂ ਦੋਸਤੀ ਕਰਨਾ ਚਾਹੁੰਦੇ ਆ, ਉਹਨੂੰ ਪ੍ਰਾਪਤ ਕਰਨਾ ਚਾਹੁੰਦੇ ਆ, ਹੁਣ ਸਟਾਰਟਿੰਗ ਤੁਹਾਨੂੰ ਕੀ ਕਰਨਾ ਪੈਣਾ? ਤੁਹਾਨੂੰ ਮੁੱਲ ਚੁਕਾਉਣਾ ਪੈਣਾ, ਤੁਹਾਨੂੰ ਕੀਮਤ ਚੁਕਾਉਣੀ ਪੈਣੀ ਆ। ਉਹਦੇ ਲਈ ਇੱਕ ਕੀਮਤ ਆ, ਜਿਸ ਤਰ੍ਹਾਂ ਯੇਸ਼ੂ ਮਸੀਹ ਨੇ ਤੁਹਾਨੂੰ ਬਚਾਉਣ ਲਈ ਕੀ ਚੁਕਾਈ? ਕੀਮਤ ਚੁਕਾਈ। ਕੀ ਕੀਮਤ? ਆਪਣੀ ਜਾਨ ਦੇ ਦਿੱਤੀ, ਆਪਣਾ ਜਵਾਨੀ ਦਾ ਕੀਮਤੀ ਗਾੜਾ ਲਹੂ ਬਹਾ ਦਿੱਤਾ ਸਾਡੇ ਲਈ। ਉਹਨੇ ਕੀ ਦਿੱਤਾ? ਕੀਮਤ ਚੁਕਾਈ। ਲੇਕਿਨ ਉਹਨੇ ਸਾਨੂੰ ਲਹੂ ਦੇ ਕੇ ਖਰੀਦ ਲਿਆ। ਕੀ ਕੀਮਤ ਚੁਕਾਈ ਸਾਨੂੰ ਬਚਾਉਣ ਲਈ? ਆਪਣਾ ਪਵਿੱਤਰ ਕੀਮਤੀ ਲਹੂ ਦੇ ਕੇ ਸਾਨੂੰ ਖਰੀਦ ਲਿਆ। ਹੁਣ ਅਸੀਂ ਆਪਣੇ ਨਹੀਂ ਆ, ਹੁਣ ਅਸੀਂ ਪਰਮੇਸ਼ੁਰ ਦੇ ਆ। ਤੁਹਾਨੂੰ ਪਤਾ, ਜਦੋਂ ਤੁਸੀਂ ਬਪਤਿਸਮਾ ਲਿਆ ਸੀ ਉਦੋਂ ਤੁਸੀਂ ਆਪਣੇ ਆਪ ਲਈ ਮਰ ਚੁੱਕੇ ਸੀ, ਉਦੋਂ ਤੁਸੀਂ ਮਰ ਗਏ ਸੀ, ਉਦੋਂ ਤੁਸੀਂ ਆਪਣੇ ਆਪ ਲਈ ਨਹੀਂ ਸੀ। ਤੁਹਾਨੂੰ ਇੱਕੋ ਚੀਜ਼ ਆ, ਅੱਜ ਇੱਕ ਮੁੱਲ ਚੁਕਾਉਣਾ ਔਰ ਆਪਣੇ ਆਪ ਲਈ ਮਰਨਾ, ਤਾਂ ਤੁਸੀਂ ਪਵਿੱਤਰ ਆਤਮਾ ਦੇ ਅਭਿਸ਼ੇਕ ਨੂੰ ਪ੍ਰਾਪਤ ਕਰੋਗੇ। ਈਜ਼ੀ। ਮੁੱਲ ਚੁਕਾਉਣਾ, ਤੁਸੀਂ ਬਸ ਮੁੱਲ ਚੁਕਾਉਣਾ, ਕੁਛ ਮੁੱਲ ਕੁਛ ਪੇ ਕਰਨਾ ਪੈਣਾ ਤੁਹਾਨੂੰ ਬਸ। ਉਹ ਸੈਕਿੰਡ ਕੀ ਹੈ? ਦੂਸਰੀ ਗੱਲ, ਆਪਣੇ ਆਪ ਲਈ ਤੁਹਾਨੂੰ ਅੱਜ ਮਰਨਾ ਪੈਣਾ। ਜਦੋਂ ਤੁਸੀਂ ਆਪਣੇ ਆਪ ਲਈ ਮਰ ਜਾਓਗੇ, ਕਿਉਂਕਿ ਪਰਮੇਸ਼ੁਰ ਬਚੀ ਹੋਈ ਚੀਜ਼ ਨੂੰ ਯੂਜ਼ ਨਹੀਂ ਕਰਦਾ, ਉਹ ਕਦੇ ਯੂਜ਼ ਨਹੀਂ ਕਰਦਾ। ਤੁਹਾਨੂੰ ਪੂਰੀ ਤਰ੍ਹਾਂ ਮਰਨਾ ਪੈਣਾ ਆਪਣੇ ਆਪ ਲਈ, ਆਪਣੇ ਆਪ ਲਈ ਪੂਰੀ, ਆਪਣੀ ਅੱਖਾਂ ਦੇ ਲਈ ਗਲਤ ਦੇਖਣ ਲਈ ਮਰਨਾ ਪੈਣਾ, ਆਪਣੇ ਹੱਥਾਂ ਦੁਆਰਾ ਗਲਤ ਪਾਪ ਕਰਨ ਤੋਂ ਮਰਨਾ ਪੈਣਾ, ਆਪਣੇ ਆਪਣੀ ਸੋਚਾਂ ਵਿਚਾਰਾਂ ਤੋਂ ਮਰਨਾ ਪੈਣਾ, ਆਪਣੀ ਲਾਈਫ, ਮੈਂ, ਮੇਰਾ ਬਿਜ਼ਨਸ, ਮੇਰਾ ਸਟੈਂਡ, ਮੇਰੇ ਬੱਚੇ, ਮੇਰੀ ਵਾਈਫ, ਮੇਰਾ ਆ, ਮੇਰਾ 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 ਸਭ ਕੁਛ। ਤੁਹਾਨੂੰ ਇਹਨੂੰ ਛੱਡਣਾ ਪੈਣਾ, ਆਪਣੇ ਮੈਂ ਕਹਿਣਾ। ਤੁਹਾਨੂੰ ਮਰਨਾ ਪੈਣਾ ਇਹ ਸਾਰੀਆਂ ਅਭਿਲਾਸ਼ਾਵਾਂ ਦੇ ਲਈ, ਆਪਣੀ ਜਿਹੜੀ ਤੁਹਾਡੀ ਅਭਿਲਾਸ਼ਾ, ਤੁਹਾਡਾ ਮਨ ਕਰਦਾ, ਤੁਹਾਡਾ ਦਿਲ ਚਾਹੁੰਦਾ, ਤੁਹਾਡੀਆਂ ਸੋਚਾਂ ਜਿਹੜੀਆਂ, ਇਹਨੂੰ ਬਾਹਰ ਕੱਢਣਾ ਪੈਣਾ। ਤੁਹਾਨੂੰ ਇੱਕ ਮੁੱਲ ਚੁਕਾਉਣਾ ਪੈਣਾ, ਕਿਉਂਕਿ ਜਦੋਂ ਪ੍ਰਭੂ ਬਚੀ ਚੀਜ਼ ਨੂੰ ਇਸਤੇਮਾਲ ਨਹੀਂ ਕਰਦੇ, ਜਦੋਂ ਪੂਰਾ ਆਪਣੇ ਆਪ ਲਈ ਮਰ ਜਾਣਾ, ਬਸ ਫਿਰ ਅਭਿਸ਼ੇਕ ਸਟਾਰਟ ਆ। ਸਟਾਰਟ ਅਭਿਸ਼ੇਕ ਉਦੋਂ, ਤੁਹਾਡੀ ਲਾਈਫ ਵਿੱਚ ਫਲੋ ਸਟਾਰਟ ਆ। ਅਦਭੁਤ ਕੰਮ, ਸਾਮਰਥੀ ਕੰਮ ਜੋ ਮੇਰੀ ਜ਼ਿੰਦਗੀ 'ਚ ਹੋ ਰਿਹਾ, ਮਿਨਿਸਟਰੀ ਨੂੰ ਵਾਚ ਕਰੋ, ਦੇਖੋ ਉਸ ਸਾਡੀ ਜ਼ਿੰਦਗੀ 'ਚ ਜੋ ਮੇਰੇ ਕੋਲ ਆ। ਅੱਜ ਮੈਂ ਤੁਹਾਨੂੰ ਸਿੱਧਾ ਕਹਿਣਾ, ਚੰਗੀ ਹੀਲਿੰਗ ਕਰਨਾ, ਪਰਫੈਕਟਿਕ ਕਰਨਾ, ਲੋਕਾਂ ਦੀ ਜ਼ਿੰਦਗੀ ਨੂੰ ਬਦਲਣਾ, ਸਾਲਵੇਸ਼ਨ ਪਾਵਰ ਹੱਥ ਪਕੜਨਾ, ਬਸ ਲੋਕਾਂ ਦੀ ਜ਼ਿੰਦਗੀ ਬਦਲ ਜਾਂਦੀ ਆ। ਸਿਰ ਤੇ ਲੇ ਹੈਂਡ ਹੁੰਦਾ, ਜ਼ਿੰਦਗੀ ਬਦਲ ਜਾਂਦੀ ਆ। ਜਿਹੜੇ ਕਹਿੰਦੇ ਆ, ਹਾਂਜੀ ਜੀ ਮੇਰਾ ਪਤੀ ਪ੍ਰਭੂ ਦੇ ਵਿੱਚ ਨਹੀਂ ਆ, ਪਾਸਟਰ ਜੀ ਪ੍ਰਤੀ ਪ੍ਰਭੂ ਦੇ ਵਿੱਚ ਨਹੀਂ, ਮੈਂ ਕਿਹਾ ਇੱਕ ਵਾਰੀ ਸੰਡੇ ਚਰਚ ਲਿਆਓ, ਇੱਕ ਵਾਰੀ ਮੈਨੂੰ ਮਿਲਾ ਦਿਓ, ਬਸ ਚੇਂਜ ਆ ਲਾਈਫ ਉਹਦੀ, ਬਦਲ ਜਾਵੇਗਾ। ਕਿਉਂ? ਕਿਉਂਕਿ ਪਤਾ ਹੈ ਪਵਿੱਤਰ ਆਤਮਾ ਮੇਰੇ ਨਾਲ ਆ, ਮੈਨੂੰ ਆਪਣੇ 'ਤੇ ਘਮੰਡ ਨਹੀਂ ਆ, ਜਿਹੜਾ ਮੇਰਾ ਬੈਸਟ ਫਰੈਂਡ ਆ, ਮੈਨੂੰ ਉਹਦੀ ਤਾਕਤ 'ਤੇ ਭਰੋਸਾ ਹੈ, ਮੈਨੂੰ ਉਹਦੀ ਤਾਕਤ ਦੇ ਉੱਤੇ ਭਰੋਸਾ ਕਿ ਉਹ ਕੀ ਕਰ ਸਕਦਾ ਹੈ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕੀ ਕਰਨਾ। ਸਭ ਤੋਂ ਪਹਿਲਾਂ ਮੁੱਲ ਚੁਕਾਉਣਾ, ਕੁਛ ਮੁੱਲ ਚੁਕਾਉਣੇ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿਹੜੇ ਮੁੱਲ ਚੁਕਾਉਣੇ ਆ। ਅੱਜ ਕਿਸੇ ਨੂੰ ਪਤਾ ਨਹੀਂ ਆ ਮੈਨੂੰ ਪਰਮੇਸ਼ਰ ਨੂੰ ਪਵਿੱਤਰ ਸਥਾਨ ਦੇ ਵਿੱਚ ਜਾਣਾ ਕਿੱਦਾਂ ਆ, ਮੈਂ ਪ੍ਰਾਰਥਨਾ ਦੇ ਦੁਆਰਾ ਪ੍ਰਵੇਸ਼ ਕਿੱਦਾਂ ਕਰਨਾ ਪਰਮੇਸ਼ਰ ਦੀ ਪ੍ਰੈਜ਼ੈਂਸ ਵਿੱਚ। ਇਸ ਲਈ ਉਹ ਅੱਜ ਫਰਲ ਨਹੀਂ ਆ, ਫਰੂਟ ਨਹੀਂ ਆ, ਉਹਨਾਂ ਦੀ ਮਸੀਹ ਲੋਕਾਂ ਦੀ ਲਾਈਫ ਵਿੱਚ ਬਦਲਾਵ ਨਹੀਂ ਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਨਹੀਂ ਆ ਮੈਂ ਕਰਨਾ ਕੀ ਆਪਣੀ ਲਾਈਫ ਵਿੱਚ, ਕਿੱਦਾਂ ਮੈਂ ਪ੍ਰਾਰਥਨਾ ਵਿੱਚ ਬੈਠਣਾ ਆ, ਕਿੱਦਾਂ ਮੈਂ ਪਵਿੱਤਰ ਸਥਾਨ 'ਚ ਜਾਣਾ, ਕਿੱਦਾਂ ਮਹਾਪਵਿੱਤਰ ਸਥਾਨ ਵਿੱਚ ਪ੍ਰਵੇਸ਼ ਕਰਨਾ ਜਿੱਥੇ ਸਭ ਕੁਛ ਅਦਭੁਤ ਆ। ਅਗਰ ਮੈਂ ਤੁਹਾਡੇ ਨਾਲ ਇੱਕ ਫਲੋ ਦੇ ਵਿੱਚ ਬੋਲ ਰਿਹਾ, ਕਿਹੜਾ ਫਲੋ ਹੈ ਮੇਰੇ ਉੱਤੇ? ਇਹ ਕਿਹੜਾ ਫਲੋ ਆ? ਇਹ ਮਹਾਪਵਿੱਤਰ ਸਥਾਨ ਪਰਮੇਸ਼ਰ ਦਾ, ਮਹਾਪਵਿੱਤਰ ਸਥਾਨ ਦੇ ਵਿੱਚ ਜਦੋਂ ਅਸੀਂ ਪ੍ਰਵੇਸ਼ ਕਰਕੇ ਲੋਕਾਂ ਸਾਹਮਣੇ ਆਉਂਦੇ ਹਾਂ, ਉਹ ਇੱਕ ਪਵਿੱਤਰ ਆਤਮਾ ਦਾ ਅਭਿਸ਼ੇਕ ਹੁੰਦਾ। ਮੂਸਾ ਜਦੋਂ ਪਰਮੇਸ਼ਰ ਦੀ ਪ੍ਰੈਜ਼ੈਂਸ ਵਿੱਚ ਹੋ ਕੇ ਆਇਆ, ਲਿਖਿਆ ਉਹਦੇ ਚਿਹਰੇ ਤੋਂ ਨੂਰ ਚਮਕ ਰਿਹਾ ਸੀ, ਲੋਕ ਦੇਖ ਨਹੀਂ ਪਾ ਰਹੇ ਸੀ, ਪ੍ਰਕਾਸ਼ ਸੀ ਉਹਦੇ ਚਿਹਰੇ ਦੇ ਉੱਤੇ, ਪ੍ਰਕਾਸ਼ ਸੀ। ਸੁਣਨ ਵਾਲਿਆਂ ਦੇ ਪੱਤਰ ਸੁਣਨ ਦੇ ਪ੍ਰਚਾਰ ਕੀਤਾ, ਸੁਣਨ ਵਾਲਿਆਂ ਦੇ ਹਿਰਦੇ ਛਿੱਧ ਗਏ, 3000 ਲੋਕਾਂ ਨੇ ਬਪਤਿਸਮਾ ਲੈ ਲਿਆ, ਗੁੱਟਣੇ ਟੇਕ ਤੇ ਪਰਮੇਸ਼ਰ ਸਾਹਮਣੇ, ਬਿਨਾਂ ਸਾਊਂਡ, ਬਿਨਾਂ ਕੁਛ ਆਵਾਜ਼ ਤੋਂ 3000 ਲੋਕਾਂ ਨੇ ਗੁੱਟਣੇ ਟੇਕ ਦਿੱਤੇ। ਕਿੱਦਾਂ ਦੀ ਸਮਰਥ ਹੋਊਗੀ ਉਹ?
ਕਿੱਦਾਂ ਦਾ ਵਿਸਫੋਟ ਹੋਇਆ ਹੋਊਗਾ ਉੱਥੇ ਪਵਿੱਤਰ ਆਤਮਾ ਦਾ। ਉਹੀ ਵਿਸਫੋਟ ਅੱਜ ਤੁਹਾਡੀ ਜ਼ਿੰਦਗੀ 'ਚ ਹੋਣ ਵਾਲਾ ਆ, ਉਹੀ ਬਲਾਸਟ ਅੱਜ ਤੁਹਾਡੀ ਜ਼ਿੰਦਗੀ 'ਚ ਹੋਣ ਵਾਲਾ। ਮੈਂ ਕਿਹਾ ਸ਼ੈਤਾਨੀ ਸ਼ਕਤੀ, ਸ਼ੈਤਾਨ ਦੇ ਬੰਧਨ ਟੁੱਟਣਗੇ ਇਸ ਪ੍ਰੈਜ਼ੈਂਸ ਦੇ ਵਿੱਚ, ਇਸ ਵਚਨ ਦੇ ਦੁਆਰਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਤੁਹਾਡੀ ਜ਼ਿੰਦਗੀ ਦੇ ਵਿੱਚ ਆ। ਅਗਰ ਸ਼ੈਤਾਨ ਤੁਹਾਨੂੰ ਕਹਿ ਰਿਹਾ ਕਿ ਬਸ ਬਸ ਲਾਈਫ ਬੰਦ ਕਰ ਦੇ, ਮੈਂ ਕਿਹਾ ਬਸ ਇੱਕੋ ਵਾਰੀ ਬੋਲ ਦਿਓ, ਹੇ ਸ਼ੈਤਾਨ ਦੀ ਆਤਮਾ ਜੋ ਅੱਜ ਮੈਨੂੰ ਪੂਰੇ ਇਸ ਸਰਮਨ ਨੂੰ ਸੁਣਨ ਤੋਂ ਰੋਕਣਾ ਚਾਹੁੰਦੀ ਆ, ਮੇਰੇ ਧਿਆਨ ਨੂੰ ਭਟਕਾ ਰਹੀ ਆ, ਹੋਲੀ ਗੋਸਟ ਫਾਇਰ, ਹੋਲੀ ਗੋਸਟ ਫਾਇਰ, ਹੋਲੀ ਗੋਸਟ ਫਾਇਰ, ਅੱਗ ਆਵੇ, ਉਹ ਸ਼ੈਤਾਨੀ ਸ਼ਕਤੀ ਤੁਹਾਡੀ ਬੋਡੀ ਨੂੰ ਛੱਡ ਕੇ ਜਾਏ। ਯੂ ਆਰ ਫ੍ਰੀ ਰਾਈਟ ਨਾਓ, ਯੂ ਫ੍ਰੀ ਆ, ਆਈ ਬਿਲੀਵ, ਮੈਂ ਵਿਸ਼ਵਾਸ ਕਰਦਾ ਤੁਸੀਂ ਫ੍ਰੀ ਆ ਹੁਣ, ਤੁਹਾਨੂੰ ਤੁਸੀਂ ਬੈਠ ਪਾਓਗੇ ਔਰ ਸੁਣ ਪਾਓਗੇ। ਮੈਂ ਸਭ ਕੁਝ ਬੰਦ ਕਰ ਦਿੱਤਾ ਇੱਥੇ, ਕਿਉਂਕਿ ਜਦੋਂ ਸਰੀਰ ਟੁੱਟਦਾ ਉਦੋਂ ਮਸਾਂ ਨਿਕਲਦਾ, ਫੈਨ ਬੰਦ ਆ, ਦੇਖੋ ਗਰਮੀ ਆਵੇਗੀ ਉੱਤੇ, ਜਦੋਂ ਸਰੀਰ ਟੁੱਟੇਗਾ ਮਸਾਂ ਬਾਹਰ ਨਿਕਲੇਗਾ। ਜਦੋਂ ਅਸੀਂ ਆਪਣੇ ਆਪ ਲਈ ਮਰਦੇ ਹਾਂ, ਜਦੋਂ ਮਰਦੇ ਅਸੀਂ ਆਪਣੇ ਆਪ ਲਈ ਮਸਾਂ ਨਿਕਲਦਾ, ਹਾਲੇ ਲੋਹੀ ਹੈ, ਸਮਝ ਗਏ ਨਾ, ਮਰਨਾ ਜਦੋਂ ਆਪਣੇ ਆਪ ਲਈ ਮਰ ਜਾਓਗੇ ਔਰ ਮੁੱਲ ਚੁਕਾਉਣ ਲਈ ਤਿਆਰ ਆ, ਉਦੋਂ ਅਭਿਸ਼ੇਕ ਤੁਹਾਡੀ ਜ਼ਿੰਦਗੀ 'ਚ ਆਵੇਗਾ। ਔਰ ਮਰਨਾ ਇੱਕ ਵਾਰ ਦਾ ਕੰਮ ਨਹੀਂ ਹੈ, ਤੁਸੀਂ ਸੋਚੋਗੇ ਅੱਜ ਮੈਂ ਜੋਸ਼ ਦੇ ਨਾਲ, ਅੱਜ ਮੈਂ ਵਚਨ ਸੁਣਿਆ ਔਰ ਜੋਸ਼ ਦੇ ਨਾਲ ਤੁਸੀਂ ਸੋਚੋਗੇ ਮੈਂ ਆਪਣੇ ਆਪ ਲਈ ਮਰ ਗਿਆ, ਨਹੀਂ, ਪ੍ਰਤੀ ਦਿਨ ਤੁਹਾਨੂੰ ਮਰਨਾ ਪਵੇਗਾ ਅਗਰ ਤੁਸੀਂ ਉਹ ਅਭਿਸ਼ੇਕ ਚਾਹੁੰਦੇ ਜੋ ਮੇਰੀ ਜ਼ਿੰਦਗੀ ਦੇ ਵਿੱਚ। ਕਈ ਵਾਰੀ ਤੁਸੀਂ ਕਹਿੰਦੇ ਨਾ, ਪ੍ਰਭੂ ਜੋ ਉਹ ਦਾਸ ਉੱਤੇ ਮਸਾ ਹੈ ਉਹ ਮੈਨੂੰ ਚਾਹੀਦਾ, ਜੋ ਉਹ ਦਾਸ ਉੱਤੇ ਅਨੋਇੰਟਿੰਗ ਹੈ ਉਹ ਮੈਨੂੰ ਚਾਹੀਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਚਾਹੇ ਤੁਸੀਂ ਕੋਈ ਵੀ ਆ, ਤੁਸੀਂ ਉਹ ਮਸਾ ਪ੍ਰਾਪਤ ਕਰ ਸਕਦੇ ਆ, ਤੁਸੀਂ ਉਹ ਮਸਾ ਪ੍ਰਾਪਤ ਕਰ ਸਕਦੇ ਆ। ਮੈਂ ਕਿਹਾ ਜੋ ਪਰਮੇਸ਼ਰ ਦੇ ਅਭਿਸ਼ੇਕ ਦਾਸਾਂ ਤੇ ਆ, ਤੁਸੀਂ ਉਹ ਪ੍ਰਾਪਤ ਕਰ ਸਕਦੇ ਆ। ਚਾਹੇ ਤੁਸੀਂ ਅਗਰ ਸੇਵਕਾਈ ਦੀ ਤੁਹਾਡੀ ਬੁਲਾਹਟ ਆ, ਸੇਵਕਾਈ ਦੇ ਲਈ ਮਸਾ ਪ੍ਰਾਪਤ ਕਰ ਸਕਦੇ ਆ। ਅਗਰ ਤੁਹਾਡੀ ਇੱਕ ਹਾਊਸ ਵਾਈਫ ਦੀ ਬੁਲਾਹਟ ਆ ਇੱਕ, ਤਾਂ ਉਹਦੇ ਲਈ ਪ੍ਰਾਪਤ ਕਰ ਸਕਦੇ, ਤੁਹਾਡੀ ਬਹੁਤ ਵੱਡੀ ਬਿਜ਼ਨਸ ਬਲੈਸਿੰਗ ਦੀ ਗਵਾਹੀ ਬਣਨੀ ਆ, ਉਹਦੇ ਲਈ ਤੁਸੀਂ ਉਹ ਅਭਿਸ਼ੇਕ ਪ੍ਰਾਪਤ ਕਰ ਸਕਦੇ ਹੋ ਉਹਨਾਂ ਉੱਤੇ ਜੋ ਹੈਗਾ। ਅਗਰ ਤੁਸੀਂ ਜੋ ਮੇਰੀ ਲਾਈਫ ਉੱਤੇ ਜਾਂ ਜਿਹੜੇ ਵੀ ਅਭਿਸ਼ੇਕ ਦਾਸ ਨੂੰ ਦੇਖਦੇ ਆ, ਪ੍ਰਭੂ ਉਹ ਮਸਾ ਮੈਨੂੰ ਚਾਹੀਦਾ, ਤਾਂ ਤੂੰ, ਮੈਂ ਕਿਹਾ ਤੁਸੀਂ ਪ੍ਰਾਪਤ ਕਰ ਸਕਦੇ ਆ। ਇੱਕੋ ਗੱਲ, ਉਹਦੀ ਮੁੱਲ ਚੁਕਾਉਣ ਲਈ ਤਿਆਰ ਆ ਔਰ ਆਪਣੇ ਆਪ ਲਈ ਮਰਨ ਲਈ ਤਿਆਰ ਆ। ਅੱਜ ਤੋਂ ਬਾਅਦ ਰੋਜ਼ ਮਰਨ ਲਈ, ਇੱਕ ਵਾਰ ਨਹੀਂ, ਪ੍ਰਤੀ ਦਿਨ ਆਪਣਾ ਕਰੂਸ ਉਠਾਉਣ ਲਈ ਤਿਆਰ, ਅਗਰ ਮੇਰੇ ਨਾਲ ਖੜੇ ਹੋਣ ਲਈ ਤਿਆਰ ਆ, ਮੁੱਲ ਚੁਕਾਉਣ ਲਈ ਤਿਆਰ ਆ, ਤਾਂ ਮੈਂ ਕਿਹਾ ਪੰਜਾਬ ਬਦਲਣ ਵਾਲਾ ਜਲਦੀ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜਲਦੀ ਇੰਡੀਆ ਬਦਲਣ ਵਾਲਾ, ਪੂਰੇ ਵਰਲਡ ਦੇ ਵਿੱਚ ਪਰਮੇਸ਼ਰ ਦੇ ਅਦਭੁਤ ਸਾਮਰਥ, ਪ੍ਰਭੂ ਦੇ ਚੇਲੇ ਖੜੇ ਹੋਣ ਵਾਲੇ ਸਾਮਰਥੀ ਤਰੀਕੇ ਦੇ ਨਾਲ, ਹਾਲੇਲੂਯਾ। ਰਿਬਾਸ਼ਾ ਤਾ ਰਖੋ ਸਿੰਬਾਲਾ ਰਬਾ ਥਾਨਾ ਨਮਸ ਰਿਸ਼ਾ ਲਾ ਰਾਧੂ ਰਾ ਸਖਾ ਮਾਲਾ ਰਬਾ ਬਾਬਾ ਲਾਕੂ ਮਾਨਾ ਖਰਾ। ਕਿਸੇ ਬੈਕ ਪੇਨ ਜਾ ਰਹੀ ਹੈ ਇਸੇ ਵਕਤ, ਤੁਹਾਡੀ ਬੈਕ ਪੇਨ ਆ ਉਹ ਜਾ ਰਹੀ ਆ, ਤੁਹਾਡੀ ਬੈਕ ਪੇਨ ਜਾ ਰਹੀ ਆ, ਬੀ ਹੀਲਡ ਇਨ ਦਾ ਨੇਮ ਆਫ ਜੀਸਸ। ਚੰਗੇ ਹੋ ਜਾਓ ਯਿਸੂ ਮਸੀਹ ਦੇ ਨਾਮ ਵਿੱਚ, ਚੰਗੇ ਹੋ ਜਾਓ ਯਿਸੂ ਦੇ ਨਾਮ ਵਿੱਚ, ਚੰਗੇ ਹੋ ਜਾਓ ਯਿਸੂ ਮਸੀਹ ਦੇ ਨਾਮ ਦੇ ਵਿੱਚ। ਥੈਂਕ ਯੂ ਜੀਸਸ, ਤੂੰ ਚੰਗੇ ਹੋ ਚੁੱਕੇ। ਅਗਰ ਆਪ ਨੂੰ ਚੈੱਕ ਕਰੋਗੇ, ਤੂੰ ਚੈੱਕ ਕਰੋਗੇ ਤਾਂ ਤੂੰ ਠੀਕ ਹੋ ਚੁੱਕੇ ਆ। ਹਾਲੇਲੂਯਾ। ਹੁਣ ਤੁਹਾਨੂੰ ਦੱਸਣਾ, ਸਾਰਾ ਭੇਦ ਮੇਰੀ ਮਿਨਿਸਟਰੀ ਦਾ, ਸਾਰਾ ਭੇਦ ਤੁਹਾਨੂੰ ਮੈਂ ਦੱਸਾਂ ਇਹਦੇ ਵਿੱਚ ਛੁਪਿਆ ਹੋਇਆ, ਸਾਰਾ ਭੇਦ ਅੱਜ ਮੈਂ ਪੜ੍ਹਨ ਜਾ ਰਿਹਾ, ਮਿਨਿਸਟਰੀ ਦਾ ਸਾਰਾ ਭੇਦ ਇਹਦੇ ਵਿੱਚ ਛੁਪਿਆ ਹੋਇਆ, ਇੱਕ ਵਚਨ ਦੇ ਵਿੱਚ ਸਾਰਾ ਭੇਦ ਛੁਪਿਆ ਹੋਇਆ। ਇਸ ਵਚਨ ਦੇ ਵਿੱਚ ਤੁਹਾਡੇ ਲਾਈਫ ਦੇ ਵਿੱਚ ਅਭਿਸ਼ੇਕ ਲੈਣ ਲਈ, ਪਵਿੱਤਰ ਆਤਮਾ ਦੀ ਸਾਮਰਥ ਲੈਣ ਲਈ ਇਹ ਭੇਦ ਅੱਜ ਮੈਂ ਤੁਹਾਨੂੰ ਰੈਵਲੇਸ਼ਨ, ਪਵਿੱਤਰ ਆਤਮਾ ਦਾ ਅਨੁਭਵ ਜੋ ਮੇਰੇ ਨਾਲ ਹੋਇਆ ਉਹ ਮੈਂ ਤੁਹਾਨੂੰ ਅੱਜ ਸ਼ੇਅਰ ਕਰਨ ਜਾ ਰਿਹਾ। ਹਾਲੇਲੂਯਾ। ਸਮਝਣਾ ਚਾਹੁੰਦੇ ਮੁੱਲ ਕੀ ਆ? ਮੈਂ ਕਿਹਾ ਜੋ ਮਸਾਂ ਮੇਰੇ ਉੱਤੇ ਆ ਜਾਂ ਅਭਿਸ਼ੇਕ ਦਾਸਾਂ ਦੇ ਉੱਤੇ, ਅਗਰ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ ਤੁਸੀਂ ਪ੍ਰਾਪਤ ਕਰ ਸਕਦੇ ਆ, ਲੇਟ ਨਹੀਂ, ਮੈਂ ਕਿਹਾ ਜਲਦੀ। ਅਗਰ ਤੁਸੀਂ ਮੁੱਲ ਚੁਕਾਉਣ ਲਈ ਤਿਆਰ ਆ, ਅੱਜ ਮੈਂ ਤੁਹਾਨੂੰ ਮੁੱਲ ਦੱਸਾਂਗਾ ਉਹ ਮੁੱਲ ਕੀ ਆ, ਜਿਹਦਾ ਯਿਸੂ ਮਸੀਹ ਨੇ ਕੀਮਤੀ ਲਹੂ ਵਹਾਇਆ, ਸਾਨੂੰ ਲਹੂ ਦੇ ਕੇ ਖਰੀਦ ਲਿਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਮੁੱਲ ਦੇ ਵਿੱਚ ਜਾਣ ਤੋਂ ਪਹਿਲਾਂ, ਅੱਜ ਵਚਨ ਲੰਬਾ ਹੋ ਜਾਵੇਗਾ ਪਰ ਮੈਂ ਕਿਹਾ ਪੂਰਾ ਵਚਨ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ, ਤੁਹਾਨੂੰ ਪੂਰੀ ਮਸੀਹ ਲਾਈਫ ਦੀ ਦਿਸ਼ਾ ਮਿਲ ਜਾਣੀ ਹੈ, ਪੂਰੀ ਮਸੀਹ ਲਾਈਫ, ਜਿੰਨਾ ਮੈਂ ਦੁਨੀਆਂ 'ਤੇ ਜੀਣਾ ਕਰਨਾ ਕੀ ਆ, ਤੁਹਾਨੂੰ ਪੂਰੀ ਜ਼ਿੰਦਗੀ ਦਾ ਮੈਸੇਜ, ਇੱਕੋ ਮੈਸੇਜ ਦੇ ਵਿੱਚ ਸਾਰੀ ਤੁਹਾਡੀ ਲਾਈਫ ਕਲੀਅਰ ਹੋ ਜਾਵੇਗੀ, ਪੂਰੀ ਲਾਈਫ ਕਲੀਅਰ ਹੋ ਜਾਵੇਗੀ। ਹਾਲੇਲੂਯਾ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਈ ਲੋਕਾਂ ਨੂੰ ਪਤਾ ਹੀ ਨਹੀਂ ਮੁੱਲ ਕੀ ਆ, ਸਾਨੂੰ ਕਿਹੜਾ ਮੁੱਲ ਚੁਕਾਉਣ ਦੀ ਲੋੜ ਆ ਔਰ ਸਾਨੂੰ ਕੀ ਕਰਨ ਦੀ ਲੋੜ ਆ, ਅਤੇ ਬਿਨਾਂ ਮੁੱਲ ਨਹੀਂ ਚੁਕਾਓਗੇ ਉਹ ਸਾਮਰਥ ਨਹੀਂ ਮਿਲਣੀ, ਜਿਹੜੇ ਉਹ ਅਭਿਸ਼ੇਕ ਨਹੀਂ ਮਿਲਣਾ ਜਿਹਦੇ ਨਾਲ ਤੁਹਾਡੀਆਂ ਜਿੰਨਾ ਵੀ ਕੁਛ ਤੁਸੀਂ ਮੰਗਿਆ, ਤੁਹਾਡੀ ਮਨ ਦੀ ਇੱਛਾ, ਤੁਹਾਡੀ ਪ੍ਰਾਰਥਨਾ ਦੇ ਵਿਸ਼ੇ ਆ, ਜਿਹਦੇ ਦੁਆਰਾ ਉਹ ਪੂਰੇ ਹੋਣੇ ਆ, ਜਿਹਦੇ ਦੁਆਰਾ ਉੱਥੇ ਸਾਮਰਥ ਆਉਣੀ ਆ। ਹੁਣ ਤੁਸੀਂ ਮੁੱਲ ਨਹੀਂ ਚੁਕਾਓਗੇ, ਸਾਮਰਥ ਹੀ ਨਹੀਂ ਆਊਗੀ, ਪ੍ਰਭੂ ਦੀ ਗਵਾਹੀਆਂ ਤੁਹਾਡੀਆਂ ਕਿੱਦਾਂ ਬਣਨਗੀਆਂ? ਇਸ ਲਈ ਅੱਜ ਲੋਕਾਂ ਨੂੰ ਪਤਾ ਨਹੀਂ ਕੀ ਮੁੱਲ ਆ, ਕਿਹੜਾ ਮੁੱਲ ਚੁਕਾਉਣਾ। ਹਾਲੇਲੂਯਾ। ਅੱਜ ਮੈਂ ਤੁਹਾਨੂੰ ਉਸ ਮੁੱਲ ਦੇ ਬਾਰੇ ਦੱਸਦਾ। ਹਾਲੇਲੂਯਾ। ਕਿਹੜਾ ਮੁੱਲ ਆ ਉਹ ਦਾਊਦ, ਮੈਂ ਦਾਊਦ ਦੇ ਬਾਰੇ ਪੜ੍ਹਦਾ, ਜਦੋਂ ਭਜਨ ਸਾਹਿਤਾ, ਹਿੰਦੀ ਵਿੱਚ ਭਜਨ ਸਾਹਿਤਾ, ਪੰਜਾਬੀ ਦੇ ਵਿੱਚ ਜ਼ਬੂਰਾਂ ਦੀ ਪੋਥੀ ਇਹਨੂੰ ਕਹਿੰਦੇ ਆ, ਉਹਦਾ 63 ਉਹਦੀ 1 ਆਇਤ ਤੋਂ ਮੈਂ ਪੜ੍ਹਦਾ। ਉਹਦੇ ਵਿੱਚ ਕੀ ਲਿਖਿਆ ਦਾਊਦ, ਕੀ ਕਹਿ ਰਿਹਾ ਹੁਣ,
ਦਾਊਦ ਨੇ ਪਤਾ ਕਿੱਦਾਂ ਉਹ ਹਜ਼ੂਰੀ ਨੂੰ ਪ੍ਰਾਪਤ ਕਰਨ ਦਾ ਦਾਊਦ ਕੀ ਵਰਣਨ ਕਰ ਰਿਹਾ, ਫਿਰ ਮੈਂ ਪ੍ਰੋਫਿਟ ਦੱਸਦਾ, ਪ੍ਰੋਫਿਟ ਉਹਦੇ ਲਈ ਕੀ ਵਰਣਨ ਕਰ ਰਿਹਾ ਬਾਈਬਲ ਦੇ ਵਿੱਚ। ਦਾਊਦ ਕੀ ਕਹਿ ਰਿਹਾ, ਹੇ ਪਰਮੇਸ਼ਵਰ ਤੂੰ ਮੇਰਾ ਪਰਮੇਸ਼ਵਰ ਹੈ, ਮੈਂ ਤੁਝੇ ਯਤਨ ਸੇ ਢੂੰਡੂੰਗਾ, ਸੁਖੀ ਔਰ ਨਿਰਜਲ ਉਸਰ ਭੂਮੀ ਪਰ ਮੇਰਾ ਮਨ ਤੇਰਾ ਪਿਆਸਾ ਹੈ, ਮੇਰਾ ਸਰੀਰ ਤੇਰਾ ਅਭਿਲਾਸ਼ੀ ਹੈ। ਇਸ ਪ੍ਰਕਾਰ ਸੇ ਮੈਨੇ ਪਵਿੱਤਰ ਸਥਾਨ ਮੇ ਤੁਝ ਪਰ ਦ੍ਰਿਸ਼ਟੀ ਕੀ ਕਿ ਤੇਰੀ ਸਾਮਰਥ ਔਰ ਮਹਿਮਾ ਕੋ ਦੇਖੂੰ। ਕਹਿੰਦਾ ਇਸ ਪ੍ਰਕਾਰ ਉਹਨੇ ਸਾਮਰਥ ਔਰ ਮਹਿਮਾ, ਤਿੰਨ ਮੈਂ ਤੁਹਾਨੂੰ ਦੱਸਦਾ ਤਿੰਨ ਸਥਾਨ ਹੈ ਅੱਜ, ਤਿੰਨ ਲੈਵਲ ਹੈ ਸਿਰਫ ਜੋ ਕਵਰ ਕਰਨਾ ਹੈ ਤੁਸੀਂ, ਔਰ ਤੁਸੀਂ ਅਭਿਸ਼ੇਕ ਨੂੰ ਖੋਜ ਲੈਣਾ ਅੱਜ, ਅੱਜ ਮਸਾਂ ਨੂੰ ਪ੍ਰਾਪਤ ਕਰ ਲੈਣਾ, ਸਿਰਫ ਤਿੰਨ ਪਾਠ ਆ। ਕੀ ਕਹਿੰਦਾ, ਕਹਿੰਦਾ ਇਸ ਪ੍ਰਕਾਰ ਮੈਂ ਤੇਰੇ ਪਵਿੱਤਰ ਸਥਾਨ ਮੈਂ ਤੁਝ ਪਰ ਦ੍ਰਿਸ਼ਟੀ ਕੀ, ਕਿੱਦਾਂ ਦ੍ਰਿਸ਼ਟੀ ਕੀਤੀ ਦਾਊਦ ਨੇ ਉਹਦੇ ਪਵਿੱਤਰ ਸਥਾਨ ਉੱਤੇ ਕਿ ਉਹਦੇ ਮਹਾਪਵਿੱਤਰ ਸਥਾਨ ਵਿੱਚੋਂ ਐਂਟਰ ਕਰ ਗਿਆ, ਕਿੱਦਾਂ ਪ੍ਰਵੇਸ਼ ਕਰ ਲਿਆ ਉਹਨੇ। ਕਹਿੰਦਾ, ਕਹਿੰਦਾ ਇਸ ਪ੍ਰਕਾਰ ਮੈਨੇ ਪਵਿੱਤਰ ਸਥਾਨ ਮੈਂ ਤੁਝ ਪਰ ਦ੍ਰਿਸ਼ਟੀ ਕੀ ਔਰ ਤੇਰੀ ਸਾਮਰਥ ਔਰ ਮਹਿਮਾ ਕੋ ਦੇਖੂੰ, ਕਿ ਮੈਂ ਤੇਰੀ ਸਾਮਰਥ ਔਰ ਮਹਿਮਾ ਨੂੰ ਦੇਖ ਪਾਵਾਂ। ਕਹਿੰਦਾ ਇਸ ਪ੍ਰਕਾਰ ਮੈਂ ਦ੍ਰਿਸ਼ਟੀ ਕੀਤੀ, ਕਿੱਦਾਂ ਦ੍ਰਿਸ਼ਟੀ ਕੀਤੀ ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ, ਕਿੱਦਾਂ ਦ੍ਰਿਸ਼ਟੀ ਕੀਤੀ। ਅੱਜ ਤੁਸੀਂ ਪ੍ਰਾਰਥਨਾ ਦੇ ਵਿੱਚ ਕਿੱਦਾਂ ਦ੍ਰਿਸ਼ਟੀ ਕਰ ਸਕਦੇ ਆ, ਅੱਜ ਤੁਹਾਨੂੰ ਕੁਝ ਮਹਿਸੂਸ ਹੋਣ ਲੱਗਾ। ਦੇਖਿਓ ਮੈਂ ਇੱਕ ਗੱਲ ਕਹਿਣ ਲੱਗਾ, ਤੁਸੀਂ ਕਿੰਨੇ ਪ੍ਰਾਰਥਨਾ ਕਿੰਨੀਆਂ ਚਰਚਾਂ ਦੇ ਵਿੱਚ ਗਏ ਔਰ ਬਚਨ ਸੁਣਦੇ ਆ, ਔਰ ਬਚਨ ਸੁਣਦੇ ਵੇਲੇ ਜਦ ਵਾਰ ਵਾਰ ਇਹ ਬਚਨ ਤੁਹਾਨੂੰ ਮਿਲਦਾ ਹੀ ਮਿਲਦਾ ਆ, ਵਾਰ ਵਾਰ ਇਹ ਬਚਨ ਮਿਲਦਾ ਹੀ ਮਿਲਦਾ ਹੈ ਤੁਹਾਨੂੰ ਕਿ ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ, ਤਾਂ ਹੀ ਤੁਹਾਡੀ ਲਾਈਫ 'ਚ ਕੁਛ ਹੋਣਾ ਮਿਲਦਾ ਨਾ। ਔਰ ਇਹ ਪ੍ਰਾਰਥਨਾ ਹੀ ਤੁਹਾਡੇ ਕੋਲ ਹੁੰਦੀ ਨਹੀਂ ਆ, ਸਟਾਰਟਿੰਗ ਇਹ ਆ, ਬੇਸਿਕ ਆ, ਮੇਜ਼ੀ ਲੱਗਦਾ। ਇਹੀ ਪਾਰਟ ਤੁਸੀਂ ਕਲੀਅਰ ਨਹੀਂ ਕੀਤਾ ਅੱਗੇ ਪਹੁੰਚ ਨਹੀਂ ਪਾਉਂਦੇ। ਹੁਣ ਦੇਖੋ ਮੈਸੇਜ ਆਉਂਦਾ, ਪ੍ਰਾਰਥਨਾ ਕਰੋ ਕਿ ਤੁਸੀਂ ਪ੍ਰੀਖਿਆ ਵਿੱਚ ਨਾ ਪਾਓ, ਪ੍ਰਾਰਥਨਾ ਕਰੋ, ਯੇਸ਼ੂ ਨੇ ਪ੍ਰਾਰਥਨਾ ਕੀਤੀ, ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ। ਯੇਸ਼ੂ ਮਸੀਹ ਅਲੱਗ ਗਏ, ਚੇਲਿਆਂ ਤੋਂ ਅਲੱਗ ਹੋਏ, ਸਭ ਲੋਕਾਂ ਤੋਂ ਅਲੱਗ ਹੋਏ, ਪਹਾੜ ਤੇ ਗਏ, ਅਲੱਗ ਗਏ ਅਤੇ ਅਲੱਗ ਜਾ ਕੇ ਪਿਤਾ ਦੇ ਨਾਲ ਗੱਲਬਾਤ ਕਰਦੇ ਸੀ। ਦਿਨ ਨੂੰ ਉਹ ਸੇਵਕਾਈ ਕਰਦੇ ਸੀ, ਰਾਤ ਨੂੰ ਕਿਸੇ ਵੇਲੇ ਅਲੱਗ ਹੁੰਦੇ ਸੀ ਸੇਵਕਾਈ ਦੇ ਵਿੱਚੋਂ, ਅਬ ਲੋਕਾਂ ਤੋਂ ਅਲੱਗ ਹੁੰਦੇ ਸੀ ਔਰ ਇੱਕ ਸਮਾਂ ਪਰਮੇਸ਼ਵਰ ਦੇ ਨਾਲ ਬੈਠਦੇ ਹੁੰਦੇ ਸੀਗੇ। ਇਸ ਲਈ ਕੀ ਆ, ਹੁਣ ਤੁਹਾਡਾ ਮਨ, ਤੁਹਾਨੂੰ ਪਤਾ ਜੋ ਕੁਛ ਮਿਲਣਾ ਪ੍ਰਾਰਥਨਾ ਵਿੱਚ ਮਿਲਣਾ, ਔਰ ਤੁਹਾਡੀ ਪ੍ਰਾਰਥਨਾ ਨਹੀਂ ਤੁਸੀਂ ਕਰ ਪਾ ਰਹੇ। ਸਹੀ ਗੱਲ ਆ ਨਾ ਮੇਰੀ, ਤੁਹਾਨੂੰ ਸਭ ਕੁਛ ਪਤਾ, ਤੁਹਾਡਾ ਮਨ ਦੋਸ਼ੀ ਡਰਾਉਂਦਾ, ਰੋਜ਼ੇ ਤੁਹਾਡਾ ਮਨ ਦੋਸ਼ੀ ਡਰਾਉਂਦਾ ਕਿ ਜੋ ਕੁਛ ਮੈਨੂੰ ਮਿਲਣਾ ਪ੍ਰਾਰਥਨਾ 'ਚ ਮਿਲਣਾ ਆ। ਵਾਰ ਵਾਰ ਤੁਸੀਂ ਸਰਮਨ ਜਿੰਨੇ ਮਰਜ਼ੀ ਚਰਚ ਵੀ ਸੁਣ ਲਓ, ਗੱਡੀ ਕਿਤੇ ਕਿਤੇ ਰੁਕਣੀ ਆ, ਪ੍ਰਾਰਥਨਾ, ਪ੍ਰਾਰਥਨਾ। ਪਰ ਅੱਜ ਮੈਂ ਉਹ ਤੁਹਾਨੂੰ ਦੱਸਣ ਜਾ ਰਿਹਾ ਉਹ ਕਿੱਦਾਂ ਪ੍ਰਾਰਥਨਾ ਕਿੱਦਾਂ ਕਰਨੀ ਆ, ਉਹ ਪ੍ਰਾਰਥਨਾ ਕਰਨੀ ਕਿੱਦਾਂ ਆ। ਕੱਲੀ ਮੈਂ ਪ੍ਰਾਰਥਨਾ ਨਹੀਂ ਦੱਸਣ ਜਾ ਰਿਹਾ ਕਿੱਦਾਂ ਕਰਨੀ, ਤੁਸੀਂ ਉਹ ਪ੍ਰਾਰਥਨਾ ਦੇ ਵਿੱਚ ਉਹਦੇ ਮਹਾਂਪਵਿੱਤਰ ਸਥਾਨ ਦੇ ਵਿੱਚ ਪ੍ਰਵੇਸ਼ ਕਿੱਦਾਂ ਕਰਨਾ। ਮਹਾਂਪਵਿੱਤਰ ਸਥਾਨ 'ਚ ਪ੍ਰਵੇਸ਼ ਤੁਸੀਂ ਕਿੱਦਾਂ ਕਰ ਸਕਦੇ ਆ, ਅੱਜ ਵੀ ਪਰਮੇਸ਼ਵਰ ਨੂੰ ਕਿੱਦਾਂ ਪ੍ਰਵੇਸ਼ ਕਰ ਸਕਦੇ ਮਹਾਂਪਵਿੱਤਰ ਸਥਾਨ 'ਚ, ਉਹ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ। ਉਹਦੀ ਮਹਾਂਪ੍ਰੈਜੈਂਸ ਵਿੱਚ ਮਹਾਂਪਵਿੱਤਰ ਸਥਾਨ ਦੇ ਵਿੱਚ ਕਿੱਦਾਂ ਪ੍ਰਵੇਸ਼ ਕਰੋਗੇ ਤੁਸੀਂ, ਕੇਵਲ ਪ੍ਰਾਰਥਨਾ ਹੀ ਨਹੀਂ ਕਰੋਗੇ। ਹਾਲੇਲੂਇਆ। ਇਸ ਲਈ ਮੈਂ ਤੁਹਾਨੂੰ ਜਲਦੀ ਉਹ ਸ਼ੇਅਰ ਕਰਨ ਜਾ ਰਿਹਾ। ਦਾਊਦ ਨੇ ਪਰਮੇਸ਼ਵਰ ਦੀ ਮਹਿਮਾ ਦੀ ਝਲਕ ਦੇਖ ਲਈ, ਕਿੱਦਾਂ ਉਹਨੇ ਪਰਮੇਸ਼ਵਰ ਦੀ ਮਹਿਮਾ ਦੀ ਝਲਕ ਦੇਖ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਯਸ਼ਾਇਆ ਬਾਰੇ ਵੀ ਪੜ੍ਹ ਦਿੰਦਾ। 26 ਅਧਿਆਏ ਉਹਦਾ 26 ਯਸ਼ਾਇਆ ਦੀ ਕਿਤਾਬ। ਯਸ਼ਾਇਆ ਪ੍ਰੋਫਿਟ ਨੇ, ਪ੍ਰੋਫੈਟਿਕਲ ਅਨੋਇੰਟਿੰਗ ਚਾਹੁੰਦੇ ਆ ਨਾ, ਮਸਾ ਚਾਹੁੰਦੇ ਆ। ਯਸ਼ਾਇਆ ਪ੍ਰੋਫਿਟ ਸੀ, ਭਵਿੱਖਵਕਤਾ ਸੀਗਾ, ਭਵਿੱਖਬਾਣੀ ਦਾ ਵਰਦਾਨ ਚਾਹੁੰਦੇ ਨਾ। ਮੈਂ ਵੀ ਚਾਹੁੰਦਾ ਹਾਂ ਹੋਰ ਅਨੋਇੰਟਿੰਗ 'ਚ ਵਧਣਾ, ਪ੍ਰੋਫੈਟਿਕਲ ਅਨੋਇੰਟਿੰਗ 'ਚ ਹੋਰ ਵਧਣਾ, ਹੋਰ ਵਧਣਾ, ਹੋਰ ਵਧਣਾ। ਰਾਤ ਕੇ ਸਮੇਂ ਮੈਂ ਜੀ ਸੇ ਤੇਰੀ ਲਾਲਸਾ ਕਰਤਾ ਹੂੰ, ਮੇਰਾ ਸੰਪੂਰਨ ਮਨ ਯਤਨ ਕੇ ਸਾਥ ਤੁਝੇ ਢੂੰਡਦਾ ਹੈ। ਇੱਥੇ ਯਸ਼ਾਇਆ ਵੀ ਕਹਿੰਦਾ, ਕਹਿੰਦਾ ਰਾਤ ਦੇ ਸਮੇਂ ਮੈਂ ਜੀ ਸੇ ਤੇਰੀ ਲਾਲਸਾ ਕਰਦਾ ਹਾਂ, ਪੂਰੇ ਮਨ ਦੇ ਨਾਲ ਕਹਿੰਦਾ ਮੈਂ ਤੇਰੀ ਲਾਲਸਾ ਕਰਦਾ ਹਾਂ, ਮੇਰਾ ਸੰਪੂਰਨ ਮਨ ਯਤਨ ਕੇ ਸਾਥ ਤੁਝੇ ਢੂੰਡਦਾ ਹੈ। ਕਹਿੰਦਾ ਮੇਰਾ ਪੂਰਾ ਮਨ, ਹੇ ਪਰਮੇਸ਼ਰ ਮੇਰਾ ਪੂਰਾ ਮਨ ਤੈਨੂੰ ਪੂਰੇ ਯਤਨ ਦੇ ਨਾਲ ਲੱਭਦਾ ਹੈ, ਤੈਨੂੰ ਯਤਨ ਦੇ ਨਾਲ ਲੱਭ ਰਿਹਾ ਹੈ। ਇਸੇ ਤਰ੍ਹਾਂ ਕੀ ਕਹਿ ਰਿਹਾ, ਉਹਨਾਂ ਨੇ ਪ੍ਰਾਰਥਨਾ ਕੀਤੀਆਂ ਰਾਤ ਨੂੰ ਜਾਗ ਜਾ ਕੇ, ਅਤੇ ਪੂਰੇ ਯਤਨ ਦੇ ਨਾਲ ਆਰਾਧਨਾ ਕੀਤੀ। ਅੱਜ ਮੈਂ ਇੱਕੋ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਅਗਰ ਪਰਮੇਸ਼ਰ ਦੇ ਪਵਿੱਤਰ ਸਥਾਨ ਵਿੱਚ ਐਂਟਰ ਕਰਨਾ ਚਾਹੁੰਦੇ ਆ, ਪ੍ਰਾਰਥਨਾ ਵਿੱਚੋਂ ਉਹਦੇ ਬਿਨਾਂ ਮਹਿਸੂਸ ਕਿਤੇ ਉੱਠਣਾ ਨਹੀਂ ਚਾਹੁੰਦੇ, ਕੁਛ ਅਦਭੁਤ ਮਹਿਸੂਸ ਕਰਨਾ ਚਾਹੁੰਦੇ। ਮੈਂ ਬਹੁਤ ਫੀਲ ਕਰ ਰਿਹਾ, ਇੱਦਾਂ ਦੀ ਪ੍ਰੈਜੈਂਸ ਫੀਲ ਕਰ ਰਿਹਾ, ਸ਼ਾਇਦ ਮੈਂ ਤੁਹਾਡੇ ਸਾਹਮਣੇ ਬੈਠਾ ਨਾ ਰਹਾਂ, ਡਿੱਗ ਜਾਵਾਂ ਅਭਿਸ਼ੇਕ ਦੇ ਨਾਲ, ਪਰ ਮੈਂ ਕੰਟਰੋਲੇਬਲ ਆਤਮਾ ਮੰਗ ਰਿਹਾ ਪਰਮੇਸ਼ਰ ਦੇ ਕੋਲ, ਜੋ ਮੇਰੇ ਨਾਲ ਹੋ ਰਿਹਾ ਤੁਹਾਡੇ ਨਾਲ ਹੋਣ ਜਾ ਰਿਹਾ ਜਲਦੀ ਇਸ ਮੀਟਿੰਗ ਤੋਂ ਬਾਅਦ, ਇਸ ਸੁਣਨ ਤੋਂ ਬਾਅਦ ਤੁਹਾਡੇ ਨਾਲ। ਔਰ ਮੈਂ ਕੀ ਕਰਿਆ, ਕਹਿੰਦਾ ਮੈਨੂੰ ਪੂਰੇ ਮਨ ਦੇ ਨਾਲ, ਕਹਿੰਦਾ ਯਤਨ ਦੇ ਨਾਲ ਉਹਨੂੰ ਲੱਭਾਂਗਾ ਪਰਮੇਸ਼ਵਰ ਨੂੰ। ਕੀ ਲਿਖਿਆ ਬਾਈਬਲ ਦੇ ਵਿੱਚ, ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਪੂਰੇ ਮਨ ਦੇ ਨਾਲ, ਪੂਰੇ ਪ੍ਰਾਣ ਦੇ ਨਾਲ, ਪੂਰੀ ਸ਼ਕਤੀ ਦੇ ਨਾਲ ਪਿਆਰ ਕਰ।
ਔਰ ਉਹਨੂੰ ਜਦੋਂ ਤੁਸੀਂ ਪੂਰੇ ਮਨ ਦੇ ਨਾਲ, ਪੂਰੇ ਪ੍ਰਾਣ ਦੇ ਨਾਲ, ਪੂਰੀ ਸ਼ਕਤੀ ਦੇ ਨਾਲ ਇਹ ਤਿੰਨ ਗੱਲਾਂ ਯਾਦ ਰੱਖੋ, ਪੂਰੇ ਮਨ ਨਾਲ, ਪੂਰੇ ਪ੍ਰਾਣ ਦੇ ਨਾਲ, ਪੂਰੀ ਸ਼ਕਤੀ ਦੇ ਨਾਲ, ਅਗਰ ਤੁਸੀਂ ਪਿਆਰ ਕਰੋਗੇ ਤਾਂ ਪਰਮੇਸ਼ਰ ਅਭਿਸ਼ੇਕ ਤੁਹਾਡੇ ਉੱਤੇ ਦੇਵੇਗਾ, ਤਾਂ ਪ੍ਰਭੂ ਦਾ ਮਸਾ ਤੁਹਾਡੇ ਉੱਤੇ ਉਤਰਨ ਜਾ ਰਿਹਾ। ਹਾਲੇ ਲੋਹੀ ਹੈ, ਦਾਊਦ ਨੇ ਵੀ ਰਾਤ ਨੂੰ ਖੋਜ ਰਿਹਾ, ਔਰ ਦਾਊਦ ਵੀ ਜਤਨ ਦੇ ਨਾਲ ਕਹਿੰਦਾ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ, ਔਰ ਜਸ਼ਾਇਆ ਵੀ ਜਤਨ ਦੇ ਨਾਲ ਪੂਰੇ ਮਨ ਪੂਰੀ ਤਿਆਰੀ ਦੇ ਨਾਲ ਪ੍ਰਾਰਥਨਾ ਕਰਦਾ, ਔਰ ਪਰਮੇਸ਼ਰ ਦੇ ਪਵਿੱਤਰ ਸਥਾਨ ਦੇ ਵਿੱਚ ਉਹ ਐਂਟਰ ਹੋ ਜਾਂਦੇ। ਫਿਰ ਕੀ, ਜਸ਼ਾਇਆ ਨੇ ਭਵਿੱਖਬਾਣੀਆਂ ਕੀਤੀਆਂ, ਯੀਸ਼ੂ ਮਸੀਹ ਦੇ ਆਉਣ ਬਾਰੇ ਦੱਸ ਦਿੱਤਾ, ਯੀਸ਼ੂ ਨਾਲ ਕੀ ਬੀਤਿਆ ਜਾਵੇਗਾ, ਸਾਡੇ ਲਈ ਮਾਰਿਆ ਜਾਵੇਗਾ, ਗੱਡਿਆ ਜਾਵੇਗਾ, ਤੀਜੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇਗਾ, ਸਭ ਕੁਝ ਪਹਿਲੀ ਦੱਸਤਾ। ਕਿੰਨੀ ਪਾਵਰਫੁਲ ਨਹੀਂ ਪ੍ਰੋਫੈਟਿਕਲ ਅਨੋਇੰਟਿੰਗ, ਕਿੰਨੀ ਪਾਵਰਫੁਲ ਸੀ! ਇਹ ਕਿੱਥੇ ਹੁੰਦਾ? ਜਦੋਂ ਮਹਾਂ ਪਵਿੱਤਰ ਸਥਾਨ ਵਿੱਚ ਐਂਟਰ ਕਰਦੇ ਆ, ਪ੍ਰਭੂ ਤੁਹਾਡੇ ਜੋਬ ਦੇ ਲਈ ਗੱਲ ਕਰੇਗਾ, ਤੁਹਾਡੇ ਬਿਜ਼ਨਸ ਲਈ ਗੱਲ ਕਰੇਗਾ, ਤੁਹਾਡੇ ਹਸਬੈਂਡ ਵਾਈਫ ਆਪਸ ਦੇ ਰਿਲੇਸ਼ਨ ਦੇ ਵਿਸ਼ੇ ਤੇ ਗੱਲ ਕਰੇਗਾ, ਤੁਹਾਡੇ ਬੱਚਿਆਂ ਨੂੰ ਕਿੱਦਾਂ ਗਾਈਡ ਕਰਨਾ ਗੱਲ ਕਰੇਗਾ, ਤੁਹਾਡੀ ਸੇਵਕਾਈ ਨੂੰ ਕਿੱਦਾਂ ਸਮਰਥੀ ਤਰੀਕੇ ਨਾਲ ਚਲਾਉਣਾ, ਉਹ ਤੁਹਾਡਾ ਗੱਲ ਕਰੇਗਾ ਜਦੋਂ ਮਹਾਂ ਪਵਿੱਤਰ ਸਥਾਨ ਦੇ ਵਿੱਚ ਐਂਟਰ ਕਰੋਗੇ। ਕਿੱਦਾਂ ਐਂਟਰ ਕਰਨਾ ਤੁਸੀਂ ਧਿਆਨ ਨਾਲ ਸੁਣੋ, ਉਸ ਮਹਾਂ ਪਵਿੱਤਰ ਸਥਾਨ ਦੇ ਵਿੱਚ ਕਿੱਦਾਂ ਐਂਟਰ ਕਰਨਾ ਤੁਸੀਂ ਧਿਆਨ ਨਾਲ ਸੁਣੋ। ਰੱਬਾ ਸ਼ਕਲ ਅਦਾ ਨਮਸ, ਹੁਣ ਕੀ ਹੈ? ਸਭ ਤੋਂ ਪਹਿਲਾਂ ਕੀ ਹੈ? ਤਿੰਨ ਚੀਜ਼ਾਂ ਆਉਂਦੀਆਂ ਜਦੋਂ ਜ਼ਬੂਰ 63 ਅਧਿਆਇ ਉਹਦੀ 1 ਆਇਤ ਤੋਂ ਪੜ੍ਹਦੇ ਹਾਂ। ਹੇ ਪਰਮੇਸ਼ਰ, ਤੂੰ ਮੇਰਾ ਪਰਮੇਸ਼ਰ ਹੈ, ਮੈਂ ਤੁਝੇ ਯਤਨ ਸੇ ਢੂੰਡੂੰਗਾ, ਸੂਕੀ ਔਰ ਨਿਰਜਲ ਭੂਮੀ ਪਰ ਮੇਰਾ ਮਨ ਤੇਰਾ ਪਿਆਸਾ ਹੈ ਔਰ ਸਰੀਰ ਤੇਰਾ ਅਭਿਲਾਸ਼ੀ ਹੈ। ਤਿੰਨ ਚੀਜ਼ਾਂ ਹੈ। ਸਭ ਤੋਂ ਪਹਿਲਾਂ ਕੀ ਆ? ਜਦੋਂ ਮੈਂ ਤੁਹਾਨੂੰ ਦੱਸਦਾ, ਜਦੋਂ ਮੂਸਾ ਪਰਮੇਸ਼ਰ ਦੀ ਹਜ਼ੂਰੀ ਚ ਗਿਆ, ਤਾਂ ਦੱਸਾਂ ਹੁਣ ਤਿੰਨ ਚੀਜ਼ਾਂ ਕਿਹੜੀਆਂ ਜਿਹੜੀਆਂ ਅੱਜ ਮੈਂ ਤੁਹਾਨੂੰ ਸ਼ੇਅਰ ਕਰਨ ਜਾ ਰਿਹਾ। ਜਦੋਂ ਮੂਸਾ ਪਰਮੇਸ਼ਰ ਦੀ ਹਜ਼ੂਰੀ ਚ ਗਿਆ, ਪਹਿਲਾਂ ਇੱਕ ਬਾਹਰੀ ਪ੍ਰਾਗਮ, ਬਾਹਰੀ ਹਿੱਸਾ ਸੀਗਾ, ਤਿੰਨ ਹਿੱਸੇ ਸੀਗੇ ਜਦੋਂ ਤੰਬੂ ਦੇ ਵਿੱਚ ਮੂਸਾ ਆਹਮਣੇ ਸਾਹਮਣੇ ਗੱਲ ਕਰਦਾ ਸੀਗਾ। ਦੇਖੋ ਮੂਸਾ ਦੇ ਕੋਲ ਗ੍ਰੇਸ ਕਿੰਨੀ ਜ਼ਬਰਦਸਤ ਸੀਗੀ, ਕਿੰਨੀ ਜ਼ਬਰਦਸਤ ਗ੍ਰੇਸ! ਪਰਮੇਸ਼ਰ ਨਾਲ ਆਹਮਣੇ ਸਾਹਮਣੇ ਗੱਲਾਂ ਕਰ ਰਿਹਾ ਸੀ ਮੂਸਾ ਦੇ ਨਾਲ, ਹੈ ਨਾ। ਉਹ ਪਰਮੇਸ਼ਰ ਦੀ ਪਿੱਠ ਨੂੰ ਦੇਖ ਪਾਇਆ, ਉਹਨਾਂ ਗੱਲ ਕਰ ਪਾਇਆ। ਕਿ ਕਿਉਂ ਗੱਲ ਕਰ ਪਾਇਆ? ਤਿੰਨ ਹਿੱਸੇ ਸੀ, ਤਿੰਨ ਤੀਜੇ ਪਾਰਟ ਚੋਂ ਐਂਟਰ ਕਰ ਪਾਇਆ। ਪਹਿਲਾ ਪਾਰਟ ਕਿਹੜਾ? ਬਾਹਰੀ ਹਿੱਸਾ, ਤੰਬੂ ਦੇ ਬਾਹਰਲਾ ਹਿੱਸਾ, ਪਰਮੇਸ਼ਰ ਦੇ ਭਵਨ ਦੇ ਬਾਹਰਲਾ ਹਿੱਸਾ। ਦੂਸਰਾ ਕਿਹੜਾ ਹਿੱਸਾ? ਦੂਸਰਾ ਹਿੱਸਾ ਕੀ ਆ? ਪਵਿੱਤਰ ਸਥਾਨ, ਪਵਿੱਤਰ ਸਥਾਨ ਦੇ ਵਿੱਚ ਪ੍ਰਵੇਸ਼ ਕਰਨਾ। ਤੀਸਰਾ ਹਿੱਸਾ ਕਿਹੜਾ ਆ? ਮਹਾ ਪਵਿੱਤਰ ਸਥਾਨ ਜਿਹਨੂੰ ਕਹਿੰਦੇ ਆ, ਪਰਮੇਸ਼ਰ ਦਾ ਮਹਾ ਪਵਿੱਤਰ ਸਥਾਨ ਜਿਹੜਾ ਆ ਉਹ ਕਿਹੜਾ ਆ? ਹੁਣ ਮੈਂ ਤੁਹਾਨੂੰ ਦੱਸ ਦਿੰਦਾ। ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਸਭ ਤੋਂ ਪਹਿਲਾਂ ਬਾਈਬਲ ਦੇ ਵਚਨ ਦੇ ਅਨੁਸਾਰ ਸਰੀਰ ਕੀ ਆ? ਉਹ ਤੁਹਾਡਾ ਕੀ ਆ? ਬਾਹਰੀ ਹਿੱਸਾ ਹੈ, ਸਰੀਰ ਬਾਹਰੀ ਹਿੱਸਾ ਹੈ ਤੁਹਾਡਾ। ਜਿੱਦਾਂ ਮੂਸਾ ਦਾ ਉਹ ਬਾਹਰੀ ਹਿੱਸਾ ਸੀਗਾ, ਪਹਿਲਾਂ ਤੁਹਾਡਾ ਸਰੀਰ ਬਾਹਰੀ ਹਿੱਸਾ ਹੈ। ਬਹੁਤ ਡੀਪਲੀ ਹੈ, ਥੋੜ੍ਹਾ ਜਿਹਾ ਤੁਹਾਨੂੰ ਸਮਝਣ ਦੇ ਵਿੱਚ ਮੁਸ਼ਕਿਲ ਹੋਵੇਗੀ, ਪਰ ਅਗਰ ਸਮਝ ਗਏ, ਮੈਂ ਕਿਹਾ ਪੂਰੇ ਵਿਸ਼ਵਾਸ ਨਾਲ ਕਹਿੰਦਾ, ਤੁਹਾਡੀ ਪੂਰੀ ਜ਼ਿੰਦਗੀ ਬਦਲ ਜਾਣੀ, ਪੂਰੀ ਜ਼ਿੰਦਗੀ ਲਾਈਫ ਬਦਲ ਜਾਣੀ। ਸਰੀਰ ਕੀ ਆ ਤੁਹਾਡਾ? ਉਹ ਬਾਹਰੀ ਹਿੱਸਾ। ਉਹਦੇ ਮਨ ਕੀ ਆ? ਜਿੱਥੇ ਤੁਹਾਡਾ ਮਨ ਆ ਉਹ ਕੀ ਆ? ਪਵਿੱਤਰ ਸਥਾਨ, ਉੱਥੇ ਤੁਹਾਡਾ ਮਨ ਸ਼ੁਰੂ ਹੁੰਦਾ ਹੈ, ਮਨ ਦੀ ਸ਼ੁਰੂਆਤ ਹੁੰਦੀ ਹੈ। ਔਰ ਉਸ ਤੋਂ ਬਾਅਦ ਕੀ ਹੈ? ਮਹਾਂ ਪਵਿੱਤਰ ਸਥਾਨ ਕੀ ਆ? ਉਹ ਪਰਮੇਸ਼ਰ ਦੀ ਆਤਮਾ ਨੂੰ ਦਰਸਾਉਣਾ, ਜਿੱਥੇ ਪਰਮੇਸ਼ਰ ਦਾ ਆਤਮਾ ਆ। ਹਾਲੇ ਲੋਹੀ ਆ, ਹੁਣ ਧਿਆਨ ਨਾਲ, ਹੁਣ ਤੁਸੀਂ ਸਮਝ ਪਾਓਗੇ ਅਗਰ ਤੁਸੀਂ ਜ਼ਬੂਰ ਖੋਲਿਆ ਹੋਇਆ 63 ਅਧਿਆਇ, ਉਹਦਾ 1 ਅਧਿਆਇ ਵਿੱਚ ਸਭ ਤੋਂ ਪਹਿਲਾਂ ਕੀ ਕਹਿੰਦਾ? ਮੇਰਾ ਮਨ ਤੇਰਾ ਪਿਆਸਾ ਹੈ ਔਰ ਮੇਰਾ ਸਰੀਰ ਤੇਰਾ ਅਤਿ ਅਭਿਲਾਸ਼ੀ ਹੈ। ਸਭ ਤੋਂ ਪਹਿਲਾਂ ਕਹਿੰਦਾ ਮੇਰਾ ਮਨ ਪਰਮੇਸ਼ਰ ਤੇਰਾ ਪਿਆਸਾ ਆ ਔਰ ਮੇਰਾ ਸਰੀਰ ਤੇਰਾ ਅਤਿ ਅਭਿਲਾਸ਼ੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਰੀਰ, ਜਦੋਂ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਮੈਂ ਅਭਿਲਾਸ਼ਾ ਦੇ ਬਾਰੇ ਗੱਲ ਕਰਦਾ। ਤਿੰਨ ਚੀਜ਼ਾਂ ਹੈ, ਪਵਿੱਤਰ ਸਥਾਨ, ਬਾਹਰੀ ਹਿੱਸਾ, ਪਵਿੱਤਰ ਸਥਾਨ, ਮਹਾਂ ਪਵਿੱਤਰ ਸਥਾਨ। ਪਹਿਲਾ ਮਤਲਬ ਕੀ ਆ? ਬਾਹਰੀ ਹਿੱਸਾ ਮਤਲਬ ਅਭਿਲਾਸ਼ਾ, ਅਗਲਾ ਹਿੱਸਾ ਕੀ ਆ? ਪਵਿੱਤਰ ਸਥਾਨ ਮਤਲਬ ਪਿਆਸ, ਔਰ ਉਸ ਤੋਂ ਬਾਅਦ ਮਹਾਂ ਪਵਿੱਤਰ ਸਥਾਨ ਕੀ ਆ? ਉਹ ਪਰਮੇਸ਼ਰ ਦੀ ਖੋਜ। ਮੈਨੂੰ ਪਤਾ ਹੈ ਤੁਸੀਂ ਨਹੀਂ ਚੀਜ਼ ਸਮਝ ਪਾ ਰਹੇ, ਪਰ ਮੈਂ ਦੱਸ ਰਿਹਾ, ਪਰ ਮੈਂ ਹੁਣ ਤੁਹਾਨੂੰ ਸਮਝਾਉਣਾ ਕੀ ਚੀਜ਼ ਮੈਂ ਬੋਲ ਕੇ ਹਟਿਆ। ਸਭ ਤੋਂ ਪਹਿਲਾਂ ਤੁਹਾਡੇ ਅੰਦਰ ਕੀ ਆ? ਤੁਸੀਂ ਪ੍ਰਾਰਥਨਾ ਦੇ ਵਿੱਚ ਜਾਂਦੇ ਆ। ਹੁਣ ਮੈਂ ਤੁਹਾਨੂੰ ਦੱਸਦਾ, ਅਭਿਲਾਸ਼ਾ, ਤਿੰਨ ਚੀਜ਼ਾਂ ਯਾਦ ਰੱਖਣਾ, ਅਭਿਲਾਸ਼ਾ, ਪਿਆਸ ਔਰ ਖੋਜ, ਇਹ ਤੁਹਾਡੀ ਜ਼ਿੰਦਗੀ 'ਚ ਤਿੰਨ ਚੀਜ਼ਾਂ ਚਾਹੀਦੀਆਂ ਅਗਰ ਪਰਮੇਸ਼ਰ ਨਾਲ ਗੱਲ ਕਰਨੀ ਆ, ਉਹਦੇ ਨਾਲ ਰਿਸ਼ਤਾ ਬਣਾਉਣਾ। ਪੂਰੀ ਮੇਰੀ ਚਰਚ ਵੀ ਮੈਨੂੰ ਜਿੱਥੋਂ ਦੇਖ ਰਹੀ ਆ, ਅਗਰ ਤੁਸੀਂ ਪਰਮੇਸ਼ਰ ਨਾਲ ਰਿਸ਼ਤਾ ਬਣਾਉਣਾ ਚਾਹੁੰਦੇ, ਤਿੰਨ ਚੀਜ਼ਾਂ ਤੁਹਾਡੀ ਜ਼ਿੰਦਗੀ 'ਚ ਚਾਹੀਦੀਆਂ। ਪਹਿਲੀ ਅਭਿਲਾਸ਼ਾ, ਦੂਜੀ ਕੀ ਆ? ਪਰਮੇਸ਼ੁਰ ਨਾਲ ਪਰਮੇਸ਼ੁਰ ਦੀ ਪਿਆਸ, ਪਰਮੇਸ਼ੁਰ ਨਾਲ ਵਧਣ ਦੀ। ਤੀਸਰੀ ਕੀ ਆ? ਖੋਜ, ਉਹਦੀ ਖੋਜ। ਹੁਣ ਮੈਂ ਤੁਹਾਨੂੰ ਅਭਿਲਾਸ਼ਾ ਦੇ, ਦਾਊਦ ਨੇ ਤਿੰਨ ਚੀਜ਼ਾਂ ਦੱਸੀਆਂ। ਜਦੋਂ ਇਹ ਤਿੰਨ ਚੀਜ਼ਾਂ ਦਾਊਦ ਨੇ ਇਹਦੇ ਉੱਤੇ ਮਨਨ ਕੀਤਾ, ਇਹ ਤਿੰਨ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਅਪਣਾਇਆ, ਕਹਿੰਦਾ ਫਿਰ ਮੈਂ ਤੇਰੀ ਸਾਮਰਥ ਔਰ ਕੀ ਆ? ਤੇਰੀ ਮਹਿਮਾ ਨੂੰ, ਕਹਿੰਦਾ ਮੈਂ ਉਹਨੂੰ ਦੇਖ ਪਾਇਆ, ਉਹਦਾ ਟੇਸਟ ਕਰ ਲਿਆ, ਕਹਿੰਦਾ ਫਿਰ ਮੈਂ ਇਹ ਤਿੰਨ ਚੀਜ਼ਾਂ ਨੇ ਦੁਆਰਾ। ਕਿਹੜੀਆਂ ਤਿੰਨ ਚੀਜ਼ਾਂ? ਸਭ ਤੋਂ ਪਹਿਲਾਂ ਕੀ ਆ? ਅਭਿਲਾਸ਼ਾ। ਅਭਿਲਾਸ਼ਾ ਕੀ ਕਰਦੇ ਆ? ਸਭ ਤੋਂ ਪਹਿਲਾਂ ਦੇਖੋ, ਤੁਹਾਡੇ ਅੰਦਰ ਪਰਮੇਸ਼ੁਰ ਦੀ ਅਭਿਲਾਸ਼ਾ ਹੋਣੀ ਚਾਹੀਦੀ ਹੈ। ਤੁਹਾਡੀ ਅਭਿਲਾਸ਼ਾਵਾਂ ਕੀ ਆ? ਮੈਂ ਸਰੀਰ ਦੀ ਇੱਛਾ ਨੂੰ ਪੂਰਾ ਕਰਾਂ,
ਤੁਹਾਡਾ ਮਨ ਕਰਦਾ ਮੈਂ ਗੁੱਸਾ ਕਰਾਂ ਤਾਂ ਤੁਸੀਂ ਗੁੱਸਾ ਕਰ ਦਿੰਦੇ ਆ, ਅਭਿਲਾਸ਼ਾ ਨੂੰ ਪੂਰਾ ਕਰ ਲੈਂਦੇ ਆ। ਤੁਹਾਡਾ ਮਨ ਕਰਦਾ ਕਿ ਕਿਸੇ ਦੀ ਮੈਂ ਬੇਇੱਜ਼ਤੀ ਕਰਾਂ ਜ਼ਰੂਰ ਰੂਹ ਨਾਲ, ਤੁਸੀਂ ਅਭਿਲਾਸ਼ਾ ਨੂੰ ਪੂਰਾ ਕਰਦੇ ਆ। ਤੁਹਾਡਾ ਮਨ ਕਰਦਾ ਮੈਂ ਗਲਤ ਮੂਵੀ ਦੇਖਾਂ, ਮੈਂ ਬਲਿਊ ਫਿਲਮਾਂ ਦੇਖਾਂ, ਮੈਂ ਗਲਤ ਚੀਜ਼ ਨੂੰ ਦੇਖਾਂ, ਤੁਹਾਡੇ ਅੰਦਰ ਅਭਿਲਾਸ਼ਾ ਪ੍ਰਗਟ ਹੁੰਦੀ ਹੈ, ਤੁਸੀਂ ਉਹਨੂੰ ਪੂਰਾ ਕਰ ਲੈਂਦੇ ਆ। ਤੁਹਾਡਾ ਮਨ ਕਰਦਾ ਕਿ ਮੈਂ ਕੁਛ ਵੀ ਕੀਆ, ਤੁਹਾਡਾ ਮਨ ਕਰਦਾ ਕਿ ਮੈਂ ਗੁੱਸਾ ਕਰਾਂ ਜਾਂ ਮੈਂ ਕੋਈ ਕਤਲ ਕਰਾਂ ਜਾਂ ਮੈਂ ਕੋਈ ਚੋਰੀ ਕਰਾਂ, ਤੁਹਾਡੇ ਅੰਦਰ ਜੋ ਅਭਿਲਾਸ਼ਾ ਪ੍ਰਗਟ ਹੁੰਦੀ ਤੁਸੀਂ ਉਹਨੂੰ ਪੂਰਾ ਕਰ ਲੈਂਦੇ ਆ। ਚੁਗਲੀ ਕਰਨ ਤੁਹਾਡਾ ਮਨ ਕਰਦਾ, ਕਿਸੇ ਦਾਸਾਂ ਦੇ ਖਿਲਾਫ ਬੋਲਣ ਦਾ ਮਨ ਕਰਦਾ, ਤੁਸੀਂ ਤੁਹਾਡਾ ਮਨ ਅੰਦਰੋਂ ਅਭਿਲਾਸ਼ਾ ਕਰਦੀ ਹੈ, ਤੁਸੀਂ ਉਹਨੂੰ ਪੂਰਾ ਕਰ ਲੈਂਦੇ ਆ। ਇਹ ਸਰੀਰ ਦੀ ਅਭਿਲਾਸ਼ਾ ਹੈ, ਇਹ ਸਰੀਰ ਤੁਹਾਡਾ ਪਾਪ ਦੀ ਅਭਿਲਾਸ਼ਾ ਨਹੀਂ ਕਰਨਾ ਚਾਹੀਦਾ। ਪਹਿਲਾ ਨੰਬਰ ਇੱਕ, ਇਹ ਪਰਮੇਸ਼ਵਰ ਦਾ ਅਭਿਲਾਸ਼ੀ ਹੋਣਾ ਚਾਹੀਦਾ ਹੈ, ਪਰਮੇਸ਼ਵਰ ਦੀ ਅਭਿਲਾਸ਼ਾ ਕਰਨਾ ਚਾਹੀਦਾ ਤੁਹਾਡਾ ਸਰੀਰ, ਪਾਪ ਦੀ ਅਭਿਲਾਸ਼ਾ ਨਹੀਂ, ਸਰੀਰ ਦੇ ਅੰਗਾਂ ਦੀ ਅਭਿਲਾਸ਼ਾ ਨੂੰ ਪੂਰਾ ਕਰਨਾ ਨਹੀਂ, ਇਹ ਪਰਮੇਸ਼ਵਰ ਦੀ ਅਭਿਲਾਸ਼ਾ ਕਰਨਾ ਚਾਹੀਦਾ ਹੈ। ਇਹ ਕਿਹੜਾ ਸਥਾਨ ਹੈ ਜਦੋਂ ਤੁਸੀਂ ਕੀ ਆ, ਜਦੋਂ ਤੁਸੀਂ ਸਟਾਰਟਿੰਗ ਵਿੱਚ ਪ੍ਰਾਰਥਨਾ ਪ੍ਰੇਅਰ ਕਰਦੇ, ਮੈਂ ਤੁਹਾਨੂੰ ਤਿੰਨ ਕੰਮ ਹੁੰਦੇ ਤੁਹਾਡੀ ਪ੍ਰਾਰਥਨਾ ਦੇ ਵਿੱਚ ਜਦੋਂ ਤੁਸੀਂ ਪ੍ਰਾਰਥਨਾ ਸਟਾਰਟ ਕਰਦੇ ਆ। ਸਟਾਰਟਿੰਗ ਵਿੱਚ ਪ੍ਰਾਰਥਨਾ ਤੋਂ ਜਾਣ ਦੀ ਸਭ ਤੋਂ ਪਹਿਲਾਂ ਕੀ ਹੋਣੀ ਚਾਹੀਦੀ, ਤੁਹਾਡੇ ਅੰਦਰ ਅਭਿਲਾਸ਼ਾ ਹੋਣੀ ਚਾਹੀਦੀ ਹੈ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ 'ਚ ਜਾਣਾ ਆ, ਮੈਂ ਪਰਮੇਸ਼ਵਰ ਦੀ ਹਜ਼ੂਰੀ 'ਚ ਜਾਣਾ ਆ, ਮੈਂ ਪ੍ਰਾਰਥਨਾ ਕਰਨੀ ਆ, ਮੈਂ ਪ੍ਰਾਰਥਨਾ ਕਰਨੀ ਆ। ਅੰਗੀਕਾਰ ਕਰਿਆ ਕਰੋ, ਸਵੇਰੇ 9 ਵਜੇ ਉੱਠ ਕੇ ਮੈਂ ਪ੍ਰਾਰਥਨਾ ਕਰਨੀ ਆ, ਅੱਜ ਰਾਤ ਨੂੰ ਮੈਂ ਸੋਣਾ ਹੀ ਸੋਣਾ ਆ, ਅੱਜ ਮੈਂ ਜਾ ਕੇ ਪ੍ਰਾਰਥਨਾ ਕਰਨੀ, ਅੱਜ ਮੈਂ ਪ੍ਰਾਰਥਨਾ ਕਰਨੀ, ਅੱਜ ਮੈਂ ਪ੍ਰਾਰਥਨਾ ਕਰਨੀ, ਅੱਜ ਮੈਂ ਰਾਤ ਚੱਕਣਾ, ਅੱਜ ਮੈਂ ਰਾਤ ਚੱਕਣਾ, ਅੱਜ ਮੈਂ ਪ੍ਰਾਰਥਨਾ ਕਰਨੀ, ਪ੍ਰਾਰਥਨਾ ਕਰਨੀ, ਪ੍ਰਾਰਥਨਾ ਕਰਨੀ, ਕਰੀ ਜਾ ਅੰਗੀਕਾਰ ਤੁਹਾਡੇ ਕੋਲ ਹੋਵੇਗੀ ਪ੍ਰਾਰਥਨਾ, ਅਭਿਲਾਸ਼ਾ ਤੁਹਾਡੀ ਹੋਣੀ ਚਾਹੀਦੀ ਹੈ। ਨਹੀਂ ਪਰਮੇਸ਼ਵਰ ਮੈਂ ਤੇਰੇ ਲਈ ਕੀ ਆ ਅਭਿਲਾਸ਼ਾ ਕਰਨਾ ਹੈ, ਪੂਰੇ ਮਨ ਦੇ ਨਾਲ, ਪੂਰਾ ਮਨ, ਅੱਜ ਪੂਰਾ ਮਨ, ਕਿਤੇ ਮਨ ਤੁਹਾਡਾ ਕਿਤੇ ਲੱਗਾ ਦੁਨੀਆ ਦੇ ਵਿੱਚ, ਸੰਸਾਰ ਦੀਆਂ ਗੱਲਾਂ ਦੇ ਵਿੱਚ, ਰੀਤੀ ਰਿਵਾਜ਼ਾਂ ਦੇ ਵਿੱਚ, ਮੂਰਤੀ ਪੂਜਾ ਦੇ ਵਿੱਚ, ਮਨ ਤੁਹਾਡਾ ਦੁਨੀਆਦਾਰੀ ਦੇ ਵਿੱਚ ਲੱਗਾ ਹੋਇਆ ਅਭਿਲਾਸ਼ਾ ਨੂੰ ਪੂਰਾ ਕਰਨ ਦੇ ਲਈ, ਸੰਸਾਰਿਕ ਸੌਂਗ ਦੇ ਵਿੱਚ, ਗੀਤਾਂ ਵਿੱਚ, ਟੀਵੀ ਦੇ ਵਿੱਚ, ਫੇਸਬੁੱਕ ਦੇ ਵਿੱਚ, ਵਟਸਐਪ ਦੇ ਵਿੱਚ, ਯੂਟਿਊਬ ਦੇ ਵਿੱਚ ਤੁਹਾਡਾ ਮਨ ਦੁਨੀਆ ਦੇ ਵਿੱਚ ਲੱਗਾ, ਔਰ ਕੀ ਆ ਇਹ ਮਨ ਪਰਮੇਸ਼ ਪ੍ਰਭੂ ਨੇ ਕਿਹਾ ਪੂਰੇ ਮਨ ਦੇ ਨਾਲ ਮੇਰੀ ਅਭਿਲਾਸ਼ਾ ਕਰ, ਪੂਰੇ ਸਰੀਰ ਦੇ ਨਾਲ, ਸਰੀਰ ਦੇ ਨਾਲ ਪਾਪ ਨਾ ਕਰ, ਇਹ ਸਰੀਰ ਦੁਆਰਾ ਮੇਰੀ ਮਹਿਮਾ ਕਰ, ਪੂਰੀ ਸ਼ਕਤੀ ਦੇ ਨਾਲ, ਸ਼ਕਤੀ ਮਤਲਬ ਕੀ ਹੈ, ਤੁਹਾਡੇ ਸੁਸਤੀ ਨਹੀਂ ਆਉਣੀ ਚਾਹੀਦੀ ਪ੍ਰਾਰਥਨਾ ਵਿੱਚ, ਸੁਸਤੀ ਪ੍ਰਭੂ ਦੇ ਸੇਵਾ ਨੂੰ ਕਰਨ ਵਿੱਚ, ਸੁਸਤੀ ਢਿੱਲਾਪਣ, ਡਿਲੇ ਪ੍ਰਭੂ ਕਹਿੰਦੇ ਨਹੀਂ ਹੋਣੀ ਚਾਹੀਦੀ, ਪੂਰਾ ਮਨ, ਪੂਰਾ ਪ੍ਰਾਣ, ਪੂਰੀ ਸ਼ਕਤੀ ਨਾਲ ਮੇਰੇ ਕੋਲ ਆ। ਹੁਣ ਮੈਂ ਤੁਹਾਨੂੰ ਅੱਗੇ ਦੱਸਾਂਗਾ ਸਭ ਤੋਂ ਪਹਿਲਾਂ ਕੀ ਆ ਤੁਹਾਡੇ ਅੰਦਰ, ਕੀ ਹੈ ਪ੍ਰਾਰਥਨਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਜਦੋਂ ਤੁਸੀਂ ਪ੍ਰਾਰਥਨਾ ਵਿੱਚ ਜਾਂਦੇ ਆ, ਪਹਿਲਾਂ ਤੁਹਾਡੇ ਅੰਦਰ ਪਿਆਸ ਹੋਣੀ ਚਾਹੀਦੀ, ਮੈਂ ਹਜ਼ੂਰੀ 'ਚ ਜਾਣਾ, ਮੈਂ ਹਜ਼ੂਰੀ ਵਿੱਚ ਜਾਣਾ, ਮੈਂ ਹਜ਼ੂਰੀ ਵਿੱਚ ਜਾਣਾ। ਜਦੋਂ ਪਿਆਸ ਹੋਵੇਗੀ, ਤੁਸੀਂ ਬੈਠ ਕੇ ਹਜ਼ੂਰੀ ਵਿੱਚ, ਫਿਰ ਪਤਾ ਕੀ ਕਰੇਗੀ ਪਰਮੇਸ਼ਵਰ ਦੀ ਹਜ਼ੂਰੀ ਪ੍ਰਾਰਥਨਾ ਵਿੱਚ। ਅਗਰ ਇਹ ਕੁਛ ਤੁਹਾਡੀ ਜ਼ਿੰਦਗੀ 'ਚ ਨਹੀਂ ਹੋ ਰਿਹਾ ਤਾਂ ਤੁਹਾਡੀ ਪ੍ਰਾਰਥਨਾ ਨਹੀਂ ਆ। ਇਹ ਦਿਨ ਇੱਕ ਪ੍ਰਭੂ ਦਾ ਦਾਸ ਮੇਰੇ ਕੋਲ ਆਇਆ, ਕਹਿੰਦੇ ਮੈਨੂੰ ਪ੍ਰਭੂ ਦਾ ਆਤਮਾ ਫੀਲ ਨਹੀਂ ਹੋ ਰਿਹਾ, 6 ਮਹੀਨੇ ਹੋ ਗਏ। ਮੈਂ ਕਿਹਾ ਤੂੰ ਪ੍ਰਾਰਥਨਾ ਵਿੱਚ ਕੀ ਕਿੰਨਾ ਪ੍ਰਾਰਥਨਾ ਕਰਦਾ? ਕਹਿੰਦਾ 2 ਘੰਟੇ ਪ੍ਰਾਰਥਨਾ, 2 ਘੰਟੇ ਬਾਈਬਲ, ਸਵੇਰੇ ਇੰਨੀ, ਸ਼ਾਮ ਇੰਨੀ, ਦੁਪਹਿਰ ਇੰਨੀ। ਮੈਂ ਕਿਹਾ ਹੁਣ ਮੈਨੂੰ ਦੱਸ ਜਿੰਨਾ ਵੀ ਟਾਈਮ ਤੂੰ ਪ੍ਰਾਰਥਨਾ ਕੀਤੀ ਆ, ਮੈਨੂੰ ਡੈਰੀ 'ਤੇ ਹੁਣੇ ਲੈ ਕੇ ਦੱਸ, ਜਾਂ ਮੈਨੂੰ ਹਫ਼ਤੇ ਬਾਅਦ ਆ ਕੇ ਦੱਸ ਦੀ, ਇਹਨਾਂ ਪ੍ਰਾਰਥਨਾ ਦੇ ਵਿੱਚ ਤੂੰ 6 ਮਹੀਨੇ ਪ੍ਰਾਰਥਨਾ ਕੀਤੀ, ਤੈਨੂੰ ਪ੍ਰਭੂ ਨੇ ਤੇਰੇ ਨਾਲ ਕੀ ਗੱਲ ਕੀਤੀ, ਤੇਰੀ ਪਰਸਨਲ ਲਾਈਫ ਲਈ ਤੇਰੇ ਨਾਲ, ਮੈਂ ਨਹੀਂ ਕਹਿੰਦਾ ਕਿ ਕਲੀਸੀਆ ਲਈ ਤੇਰੇ ਨਾਲ ਕੀ ਗੱਲ ਕੀਤੀ, ਤੇਰੀ ਪਰਸਨਲ ਲਾਈਫ ਲਈ ਪਰਮੇਸ਼ਵਰ ਨੇ ਤੇਰੇ ਨਾਲ ਕੀ ਗੱਲ ਕੀਤੀ। ਮੈਂ ਕਿਹਾ ਉਹ ਮੈਨੂੰ ਦੱਸ, ਤੇਰੀ ਪਰਸਨਲ ਲਾਈਫ ਲਈ ਪਰਮੇਸ਼ਵਰ ਨੇ ਤੇਰੇ ਨਾਲ ਗੱਲ ਕੀ ਕੀਤੀ ਆ, ਉਹ ਮੈਨੂੰ ਦੱਸ। ਇੱਕ ਵੀ ਗੱਲ ਨਹੀਂ ਆਈ। ਮੈਂ ਕਿਹਾ ਵੀ ਉਹ ਪ੍ਰਾਰਥਨਾ ਕਾਹਦੀ ਆ? ਜੇ ਤੂੰ ਆਪਣੀ ਜ਼ਿੰਦਗੀ ਲਈ ਪਰਮੇਸ਼ਵਰ ਦੀ ਕੋਈ ਆਵਾਜ਼ ਨਹੀਂ ਸੁਣ ਪਾਇਆ, ਉਹ ਬਾਈਬਲ ਤੂੰ ਕੀ ਪੜ੍ਹਿਆ? ਬਾਈਬਲ 'ਚ ਪ੍ਰਚਾਰ ਕਰਨ ਲਈ ਪੜ੍ਹੀ ਆ, ਨੌਲੇਜ ਲਈ ਪੜ੍ਹੀ ਆ, ਗਿਆਨ ਲਈ ਪੜ੍ਹੀ ਆ, ਪਰ ਤੇਰੀ ਲਾਈਫ ਲਈ, ਤੇਰੀ ਜ਼ਿੰਦਗੀ ਲਈ, ਪਰਸਨਲ ਲਾਈਫ ਲਈ ਇੱਕ ਵੀ ਗੱਲ ਪਰਮੇਸ਼ਵਰ ਨੇ ਨਹੀਂ ਕੀਤੀ? ਪਰਮੇਸ਼ਵਰ ਕਰ ਰਿਹਾ ਪਰ ਤੁਸੀਂ ਸੁਣ ਨਹੀਂ ਪਾ ਰਹੇ। ਕਿਉਂ ਨਹੀਂ ਸੁਣ ਪਾ ਰਹੇ? ਕਿਉਂਕਿ ਤੁਹਾਨੂੰ ਗਾਈਡਨੈਂਸ ਨਹੀਂ ਆ, ਤੁਹਾਨੂੰ ਪਤਾ ਨਹੀਂ ਉਹਦੇ ਮਹਾਪਵਿੱਤਰ ਸਥਾਨ 'ਚ ਕਿੱਦਾਂ ਐਂਟਰ ਕਰਨਾ ਹੈ, ਤੁਹਾਨੂੰ ਨਹੀਂ ਪਤਾ, ਇਸ ਲਈ ਤੁਸੀਂ ਸੁਣ ਨਹੀਂ ਪਾ ਰਹੇ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਤੁਹਾਨੂੰ ਕੀ ਆ, ਅਗਰ ਤੁਸੀਂ ਪਹਿਲਾਂ ਕੀ ਆ, ਬਾਹਰੀ ਹਿੱਸਾ ਪਵਿੱਤਰ ਸਥਾਨ, ਮਹਾਪਵਿੱਤਰ ਸਥਾਨ, ਉਸ ਤੋਂ ਬਾਅਦ ਮੈਂ ਖਤਮ ਕਰਾਂਗਾ। ਬਸ ਪਹਿਲਾਂ ਕੀ ਹੈ, ਬਾਹਰੀ ਹਿੱਸਾ ਕੀ ਆ, ਜਿਹਦੇ ਵਿੱਚ ਜਦੋਂ ਤੁਸੀਂ ਪਰਮੇਸ਼ਵਰ ਦੀ ਪ੍ਰੈਜੈਂਸ ਦੇ ਵਿੱਚ ਜਾਂਦੇ ਆ, ਪਰਮੇਸ਼ਵਰ ਤੁਹਾਡੀ ਲਾਈਫ ਲਈ ਗੱਲ ਕਰਨਾ ਸ਼ੁਰੂ ਕਰਦਾ, ਪਰਮੇਸ਼ਵਰ ਤੁਹਾਡੀ ਜ਼ਿੰਦਗੀ ਲਈ, ਤੁਹਾਡੀ ਪਰਸਨਲ ਲਾਈਫ ਲਈ ਗੱਲ ਕਰਨਾ ਸ਼ੁਰੂ ਕਰਦਾ। ਅਤੇ ਕੀ ਤੁਹਾਨੂੰ ਕਿੱਦਾਂ ਕੀ ਦੱਸਿਆ, ਅਭਿਸ਼ੇਕ ਤੁਸੀਂ ਕਿੱਦਾਂ ਪ੍ਰਾਪਤ ਕਰਨਾ? ਜਦੋਂ ਤੁਸੀਂ ਆਪਣੇ ਆਪ ਲਈ ਮਰ ਜਾਣਾ, ਜਦੋਂ ਤੁਸੀਂ ਆਪਣੇ ਆਪ ਲਈ ਮਰ ਜਾਣਾ, ਉਦੋਂ ਪਰਮੇਸ਼ਵਰ ਦਾ ਅਭਿਸ਼ੇਕ ਤੁਹਾਡੀ ਜ਼ਿੰਦਗੀ ਦੇ ਵਿੱਚ ਉਤਰ ਆਉਣਾ। ਕੀ ਕਰਨਾ ਪੈਣਾ? ਮਰਨਾ ਪੈਣਾ। ਹੁਣ ਜਦੋਂ ਤੁਸੀਂ ਪ੍ਰਾਰਥਨਾ ਦੇ ਵਿੱਚ ਜਾਂਦੇ ਆ, ਜਦੋਂ ਤੁਸੀਂ ਬਾਹਰੀ ਹਿੱਸੇ ਵਿੱਚ ਜਾਂਦੇ ਆ, ਇਹ 'ਚ ਤੁਹਾਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਆ, ਤੁਹਾਨੂੰ ਸੰਘਰਸ਼ ਕਰਨਾ ਪਵੇਗਾ ਹੀ, ਇਹ 'ਚ ਕਰਨਾ ਪੈਂਦਾ ਆ, ਕਿਉਂਕਿ ਸਾਡਾ ਸਰੀਰ ਸਾਨੂੰ ਖਿੱਚਦਾ, ਸ਼ੈਤਾਨ ਸਾਨੂੰ ਰੋਕਦਾ ਆ, ਕਿ ਸਾਨੂੰ ਸ਼ੈਤਾਨ ਨੂੰ ਪਤਾ ਜੋ ਇਹਨੂੰ ਮਿਲਣਾ ਪ੍ਰਾਰਥਨਾ 'ਚ ਮਿਲਣਾ, ਇਸ ਲਈ ਸਭ ਤੋਂ ਜ਼ਿਆਦਾ ਤੁਹਾਡੀ ਪ੍ਰੇਅਰ ਲਾਈਫ 'ਤੇ ਅਟੈਕ ਕਰਦਾ ਹੈ। ਉਹਨੂੰ ਪਤਾ ਇੱਥੇ ਹੀ ਇਹਨੂੰ ਸਭ ਕੁਝ ਮਿਲਣਾ ਆ। ਮੈਂ ਕਿਹਾ ਤੁਹਾਨੂੰ ਮੈਂ ਇਸ ਸਰਮਨ ਤੋਂ ਬਾਅਦ ਸਿਰਫ ਥੋੜ੍ਹੀ ਜਿਹੀ ਪ੍ਰੇਅਰ ਕਰਾਂਗਾ, ਜਿੰਨੇ ਵੀ ਮੇਰੀ ਚਰਚ ਦੇ ਵੀ ਲੋਕ ਦੇਖ ਰਹੇ ਆ ਜਿੱਥੇ ਮੈਨੂੰ, ਮੈਂ ਕਿਹਾ ਇੱਕ ਸੈਕਿੰਡ ਦੀ ਪ੍ਰੇਅਰ ਨਾਲ, ਦੋ ਕੁਛ
ਉਹਦੇ ਵਿੱਚ ਕੀ ਹੁੰਦਾ, ਪਰਮੇਸ਼ਵਰ ਸਭ ਤੋਂ ਪਹਿਲਾਂ ਅਗਰ ਤੁਸੀਂ ਰੀਅਲ ਪ੍ਰਾਰਥਨਾ ਵਿੱਚ ਐਂਟਰ ਕਰੋਗੇ, ਪ੍ਰਭੂ ਤੁਹਾਡੇ ਸਰੀਰ ਨੂੰ ਕਰੂਸ ਤੇ ਚਾੜਨਾ ਸ਼ੁਰੂ ਕਰ ਦਿੰਦਾ, ਤੁਹਾਡੇ ਸਰੀਰ ਨੂੰ ਪ੍ਰਾਰਥਨਾ ਵਿੱਚ ਕਰੂਸ ਤੇ ਚਾੜਨਾ ਸ਼ੁਰੂ ਕਰਦਾ ਪ੍ਰਭੂ ਪਹਿਲਾਂ ਪਰਮੇਸ਼ਵਰ। ਕਰੂਸ ਤੇ ਚੜਨਾ ਮਤਲਬ ਕੀ ਆ, ਤੁਹਾਨੂੰ ਮਾਰਨਾ ਸ਼ੁਰੂ ਕਰਦਾ, ਬਾਹਰ ਮਾਰਨਾ, ਚਪੇੜਾ ਮਾਰਨਾ, ਇਹ ਕੁਛ ਨਹੀਂ ਮੈਂ ਕਹਿ ਰਿਹਾ, ਤੁਹਾਨੂੰ ਖਤਮ ਕਰਨਾ ਸ਼ੁਰੂ ਕਰਦਾ, ਤੁਹਾਡੀ ਆਪਣੇ ਅੰਦਰ ਮੈਂ ਦੀ ਜੜ ਤੇ ਕੁਹਾੜਾ ਵੱਜਦਾ, ਜਲਨ ਦੀ ਜੜ ਤੇ ਕੁਹਾੜਾ ਵੱਜਦਾ, ਈਰਕਾ ਦੀ ਜੜ ਤੇ ਕੁਹਾੜਾ ਵੱਜਦਾ, ਵਿਰੋਧ ਦੀ ਜੜ ਤੇ ਕੁਹਾੜਾ ਵੱਜਦਾ, ਪਾਪ ਦੀ ਜੜ ਤੇ ਕੁਹਾੜਾ ਵੱਜਦਾ, ਆਪਣੀ ਮੈਂ ਦੇ ਉੱਤੇ ਜੋ ਵੀ ਤੁਹਾਡੇ ਵਿਚਾਰ ਆ, ਆਪਣੀ ਅਭਿਲਾਸ਼ਾਵਾਂ ਤੇ ਕੁਹਾੜਾ ਵੱਜਦਾ। ਅਤੇ ਕੀ ਆ ਉੱਥੇ ਕੀ ਆ, ਜਿਸ ਦੀ ਜਦੋਂ ਸ਼ੁਰੂਆਤ ਹੁੰਦੀ ਆ, ਜਦੋਂ ਸਭ ਤੋਂ ਪਹਿਲਾਂ ਸਥਾਨ ਦੇ ਵਿੱਚ ਤੁਸੀਂ ਐਂਟਰ ਕਰਦੇ, ਕੀ ਹੁੰਦਾ, ਪ੍ਰਾਰਥਨਾ ਦਾ ਬਾਹਰੀ ਹਿੱਸਾ ਆ ਜੇ, ਮੂਸਾ ਤੰਬੂ ਦੇ ਬਾਹਰ, ਫਿਰ ਪਵਿੱਤਰ ਸਥਾਨ 'ਚ ਗਿਆ, ਫਿਰ ਮਹਾਂਪਵਿੱਤਰ ਸਥਾਨ ਦੇ ਵਿੱਚ, ਬਾਹਰੀ ਹਿੱਸਾ ਕੀ ਆ, ਜਦੋਂ ਤੁਸੀਂ ਪ੍ਰਾਰਥਨਾ ਵਿੱਚ ਪਹਿਲੇ ਸਥਾਨ ਵਿੱਚ ਜਾਂਦੇ ਆ, ਉਹਦੇ ਵਿੱਚ ਕੀ ਹੁੰਦਾ, ਜਦੋਂ ਪਹਿਲੇ ਸਥਾਨ ਵਿੱਚ ਤੁਸੀਂ ਐਂਟਰ ਕਰਦੇ ਆ, ਪਰਮੇਸ਼ਰ ਤੁਹਾਨੂੰ ਆਪਣੀ ਕਮੀਆਂ ਦੇ ਬਾਰੇ ਗਾਈਡ ਕਰਨਾ ਸ਼ੁਰੂ ਕਰ ਦਿੰਦਾ, ਤੁਹਾਡੇ ਅੰਦਰ ਦੋਸ਼ ਨਿਕਲਣੇ, ਪ੍ਰਭੂ ਤੁਹਾਨੂੰ ਦੱਸਦਾ ਤੇਰੇ ਵਿੱਚ ਆਹ ਦੋਸ਼ ਆ, ਅਗਰ ਤੁਹਾਡੀ ਪ੍ਰਾਰਥਨਾ 'ਚ ਇਹ ਚੀਜ਼ਾਂ ਨਹੀਂ ਹੁੰਦੀਆਂ, ਪ੍ਰਾਰਥਨਾ ਕਰਨਾ ਸਿੱਖੋ। ਅੱਜ ਮੈਂ ਪ੍ਰੇਅਰ ਕਰਾਂਗਾ ਤੁਹਾਡੇ ਉੱਤੇ ਆਵੇਗਾ ਇਹ ਅਭਿਸ਼ੇਕ, ਕਿਉਂਕਿ ਬਾਈਬਲ 'ਚ ਲਿਖਿਆ ਮੈਂ ਤੇਰੇ ਉੱਤੇ ਪ੍ਰਾਰਥਨਾ ਕਰਨੇ ਵਾਲੀ ਆਤਮਾ ਉਂਡੇਲ ਦੇਵਾਂਗਾ, ਬਾਈਬਲ 'ਚ ਲਿਖਿਆ, ਕਹਿੰਦਾ ਤੈਨੂੰ ਪ੍ਰਾਰਥਨਾ ਸਿਖਾਉਣੇ ਵਾਲੀ ਆਤਮਾ ਉਂਡੇਲ ਦੇਵਾਂਗਾ, ਅੱਜ ਉਹ ਉਂਡੇਲੀ ਜਾਵੇਗੀ, ਪ੍ਰਾਰਥਨਾ ਸਿੱਖੋਗੇ ਤੁਸੀਂ ਕਿਸ ਤਰੀਕੇ ਨਾਲ ਪ੍ਰਾਰਥਨਾ ਕਰਨੀ ਆ, ਉਹ ਆਤਮਾ ਤੁਹਾਡੇ ਉੱਤੇ ਉਂਡੇਲਿਆ ਜਾਵੇਗਾ। ਪਹਿਲਾਂ ਤੁਹਾਨੂੰ ਆਪਣੇ ਦੋਸ਼, ਤੁਹਾਡੇ ਜਦੋਂ ਪਹਿਲੇ ਪ੍ਰਾਰਥਨਾ ਸਥਾਨ ਵਿੱਚ ਜਾਂਦੇ, ਤੁਹਾਨੂੰ ਆਪਣੇ ਦੋਸ਼ ਪਤਾ ਲੱਗਦੇ ਆ, ਮੇਰੇ ਵਿੱਚ ਆਹ ਦੋਸ਼ ਆ, ਮੇਰੇ ਵਿੱਚ ਆਹ ਕਮੀ ਆ, ਮੈਂ ਇਹਦੇ ਨਾਲ ਜੈਲਸੀ ਕਰਦੀ ਹਾਂ, ਮੈਨੂੰ ਇੱਦਾਂ ਕਿਉਂ ਹੋ ਜਾਂਦਾ ਕਿ ਆਹ ਭੈਣ ਨੇ ਮੇਰੇ ਨਾਲ ਵਧੀਆ ਸੂਟ ਕਿਉਂ ਪਾਇਆ ਆ, ਇਹਦੀ ਸੇਵਕਾਈ ਮੇਰੇ ਨਾਲ ਵੱਧ ਕਿਉਂ ਰਹੀ ਆ, ਆਹ ਜ਼ਿਆਦਾ ਇਸਤੇਮਾਲ ਕਿਉਂ ਹੋ ਰਿਹਾ ਆ, ਪ੍ਰਭੂ ਮੈਨੂੰ ਕਿਉਂ ਨਹੀਂ ਦਿੰਦਾ, ਪ੍ਰਭੂ ਮੇਰੀ ਜ਼ਿੰਦਗੀ 'ਚ ਕਿਉਂ ਨਹੀਂ ਕਰਦਾ, ਕੰਪਲੇਂਟਾਂ ਕਰਨਾ ਸ਼ੁਰੂ ਕਰ ਦਿੰਦੇ ਆ, ਉਹ ਤੁਸੀਂ ਆਪਣੀ ਅਸਫਲਤਾ ਦੇ ਬਾਰੇ ਸੋਚਣ ਲੱਗ ਪੈਂਦੇ, ਮੈਂ ਇੱਥੋਂ ਸਫਲ ਨਹੀਂ ਹੋਇਆ, ਮੈਂ ਫਿਰ ਫੇਲ ਹੋ ਗਿਆ, ਮੇਰਾ ਫਿਰ ਵੀਜ਼ਾ ਰਿਫਿਊਜ਼ ਹੋ ਗਿਆ, ਮੇਰਾ ਫਿਰ ਮਿਸ ਕੈਰਿਜ ਹੋ ਗਿਆ, ਪ੍ਰਭੂ ਮੇਰੇ ਨਾਲ ਇੱਦਾਂ ਕਿਉਂ ਹੁੰਦਾ, ਮੇਰੇ ਨਾਲ ਇਹ ਤਾਂ ਕਿਉਂ ਹੁੰਦਾ ਹੈ, ਮੇਰੇ ਸਾਥ ਹੀ ਐਸਾ ਕਿਉਂ ਹੁੰਦਾ ਹੈ, ਮੈਂ ਤਾਂ ਦੂਸਰੋ ਕੇ ਸਾਥ ਬਹੁਤ ਭਲਾ ਕਰਤਾ ਹੂੰ, ਮੇਰੇ ਸਾਥ ਹੀ ਐਸਾ ਕਿਉਂ ਹੁੰਦਾ ਹੈ, ਤੁਸੀਂ ਪ੍ਰਾਰਥਨਾ ਵਿੱਚ ਬਸ ਇਹੀ ਸੰਘਰਸ਼ ਕਰਦੇ ਰਹਿੰਦੇ ਪਹਿਲਾਂ। ਔਰ ਪਹਿਲੀ ਪ੍ਰਾਰਥਨਾ ਦੇ ਜਿਹੜਾ ਬਾਹਰੀ, ਇਹ ਮੈਂ ਬਾਹਰੀ ਹਿੱਸੇ 'ਚ ਦੱਸਦਾ ਕੀ ਹੁੰਦਾ, ਫਿਰ ਪਵਿੱਤਰ ਸਥਾਨ 'ਚ ਦੱਸੂਗਾ ਕੀ ਹੁੰਦਾ, ਫਿਰ ਮਹਾਂਪਵਿੱਤਰ ਸਥਾਨ 'ਚ ਤੁਹਾਨੂੰ ਦੱਸੂਗਾ, ਤੁਸੀਂ ਹੈਰਾਨ ਸ਼ੌਕ, ਤੁਹਾਨੂੰ ਕਰੰਟ ਲੱਗਣਾ, ਤੁਸੀਂ ਵਚਨ, ਸ਼ਾਇਦ ਤੁਸੀਂ ਵਚਨ ਸੁਣਦੇ ਸੁਣਦੇ ਪਵਿੱਤਰ ਆਤਮਾ ਨਾਲ ਭਰ ਜਾਓ ਆਪਣੀ ਰੂਮ ਦੇ ਵਿੱਚ। ਔਰ ਕੀ ਹੋਇਆ, ਫਿਰ ਪਹਿਲੀ ਬਾਹਰੀ ਹਿੱਸੇ ਵਿੱਚ ਤੁਸੀਂ ਪਵਿੱਤਰ ਸਥਾਨ 'ਚ ਪਰਮੇਸ਼ਰ ਨਹੀਂ ਕਰਦੇ, ਬਾਹਰੀ ਹਿੱਸੇ 'ਚੋਂ ਮੁੜੇ ਆਉਂਦੇ ਆ, ਪਰਮੇਸ਼ਰ ਬਿਰਾਜਮਾਨ ਹੀ ਨਹੀਂ ਹੁੰਦਾ ਤੁਹਾਡੀ ਪ੍ਰਾਰਥਨਾ ਦੇ ਵਿੱਚ, ਕਿਸ ਤਰ੍ਹਾਂ ਤੁਸੀਂ ਪ੍ਰਾਰਥਨਾ ਕਰਦੇ ਆ, ਉਸ ਪਹਿਲੀ ਜਿਹੜੀ ਬਾਹਰੀ ਹਿੱਸੇ ਵਿੱਚ ਤੁਸੀਂ ਆਪਣੀਆਂ ਸੋਚਾਂ ਸੋਚ ਪਾਉਂਦੇ ਆ, ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ, ਪ੍ਰਭੂ ਮੇਰੀ ਮੈਰਿਜ ਹੋ ਜਾਵੇ, ਪ੍ਰਭੂ ਮੇਰਾ ਬਿਜ਼ਨਸ ਸੈੱਟ ਹੋ ਜਾਵੇ, ਪ੍ਰਭੂ ਮੇਰੀ ਜੋਬ ਮਿਲ ਜਾਵੇ, ਪ੍ਰਭੂ ਮੈਨੂੰ ਬੱਚੇ ਦੀ ਆਸ਼ੀਸ਼ ਮਿਲ ਜਾਵੇ, ਪ੍ਰਭੂ ਮੈਨੂੰ ਸਰਕਾਰੀ ਜੋਬ ਮਿਲ ਜਾਵੇ, ਪ੍ਰਭੂ ਮੇਰਾ ਮੇਰਾ ਪਾਸਪੋਰਟ ਬਣ ਜਾਵੇ, ਮੇਰਾ ਵੀਜ਼ਾ ਲੱਗ ਜਾਵੇ, ਬਸ ਆਪਣੇ ਬਾਰੇ ਮੈਨੂੰ ਸਾਮਰਥ ਮਿਲ ਜਾਵੇ, ਮੈਨੂੰ ਅਭਿਸ਼ੇਕ ਮਿਲ ਜਾਵੇ, ਮੈਨੂੰ ਚੰਗਿਆਈ ਦਾ ਵਰਦਾਨ ਮਿਲ ਜਾਵੇ, ਮੈਨੂੰ ਭਵਿੱਖਬਾਣੀ ਦਾ ਵਰਦਾਨ ਮਿਲ ਜਾਵੇ, ਇਹ ਚੀਜ਼ਾਂ ਨੇ ਪਹਿਲਾਂ ਤਾਂ ਪ੍ਰਾਰਥਨਾ ਵਿੱਚ ਤੁਸੀਂ ਵਿਅਸਤ ਹੁੰਦੇ ਆ। ਔਰ ਆਪਣੀਆਂ ਹੀ ਗੱਲਾਂ ਤੁਸੀਂ ਵਾਰ ਵਾਰ ਦੁਹਰਾਉਂਦੇ ਰਹਿੰਦੇ ਪ੍ਰਾਰਥਨਾ ਦੇ ਵਿੱਚ, ਵਾਰ ਵਾਰ ਦੁਹਰਾ ਰਹਿੰਦੇ ਆ। ਔਰ ਪਹਿਲੀ ਪ੍ਰਾਰਥਨਾ ਤੁਹਾਨੂੰ ਪਤਾ ਕੀ ਫੀਲ ਹੁੰਦਾ, ਤੁਹਾਡੀ ਗੱਲਾਂ ਵਾਰ ਵਾਰ ਦੁਹਰਾਈ ਜਾਂਦੇ, ਤੁਹਾਨੂੰ ਇੱਦਾਂ ਲੱਗਦਾ ਪਰਮੇਸ਼ਰ ਹਜ਼ਾਰੋਂ ਲੱਖਾਂ ਮੀਲ ਦੂਰ ਆ, ਤੁਹਾਨੂੰ ਇੰਨਾ ਵੀ ਇੱਦਾਂ ਫੀਲ ਹੁੰਦਾ ਪਹਿਲੀ ਪ੍ਰਾਰਥਨਾ ਜਿਹੜਾ ਬਾਹਰੀ ਹਿੱਸਾ। ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਅਤੇ ਕਈ ਲੋਕ ਬੜੀ ਸੋਚ ਕੇ ਗੱਲ ਮਾੜੀ ਮੈਨੂੰ ਮਹਿਸੂਸ ਹੋ ਰਿਹਾ, ਬਾਹਰੀ ਹਿੱਸੇ 'ਚ ਮੁੜ ਕੇ ਵਾਪਸ ਆ ਜਾ, ਉੱਠ ਖੜ੍ਹ ਦੇ ਪ੍ਰਾਰਥਨਾ 'ਚੋਂ, ਉਹ ਬਾਹਰੀ ਹਿੱਸੇ 'ਚੋਂ ਪਵਿੱਤਰ ਸਥਾਨ 'ਚ ਉਹਨੇ ਕਦੇ ਪ੍ਰਵੇਸ਼ ਨਹੀਂ ਕੀਤਾ, ਬਾਹਰੀ ਹਿੱਸੇ 'ਚ ਜਾਂਦੇ ਆ, ਉੱਥੋਂ ਹੀ ਵਾਪਸ ਮੁੜੇ ਆਉਂਦੇ ਆ ਪ੍ਰਾਰਥਨਾ ਦੇ ਵਿੱਚ, ਬਾਹਰੀ ਹਿੱਸੇ 'ਚ। ਇਹ ਮੈਂ ਤੁਹਾਨੂੰ ਦੱਸਿਆ ਬਾਹਰੀ ਹਿੱਸੇ 'ਚ ਗੱਲਾਂ ਹੁੰਦੀਆਂ, ਜੇ ਤੁਸੀਂ ਆਪਣੇ ਬਾਰੇ ਸੋਚਦੇ ਆ, ਤੁਹਾਡੇ ਪਾਪਾਂ ਦੇ ਬਾਰੇ ਪਰਮੇਸ਼ਰ ਤੁਹਾਨੂੰ ਦੱਸਦਾ, ਤੁਹਾਡੀ ਕਮੀਆਂ ਦੇ ਬਾਰੇ ਤੁਹਾਨੂੰ ਦੱਸਦਾ ਪਰਮੇਸ਼ਰ ਤੁਹਾਨੂੰ, ਔਰ ਤੁਸੀਂ ਇੱਕ ਆਰਾਧਨਾ ਕਰਦੇ, ਵਰਸ਼ਿਪ ਕਰਦੇ, ਧੰਨਵਾਦ ਕਰਦੇ ਬਸ, ਔਰ ਕੀ ਪਰਮੇਸ਼ਰ ਤੁਹਾਨੂੰ ਹਜ਼ਾਰੋਂ ਮੀਲ ਲੱਖੋਂ ਮੀਲ ਦੂਰ ਮਹਿਸੂਸ ਹੁੰਦਾ ਹੈ, ਔਰ ਤੁਹਾਡੇ ਉੱਤੇ ਵਿੱਚੇ ਨੀਂਦ ਆਉਣ ਲੱਗ ਪੈਂਦੀ ਆ, ਨੀਂਦ ਆਉਣ ਲੱਗ ਪੈਂਦੀ, ਵਿੱਚੇ ਪ੍ਰਾਰਥਨਾ ਕਰਦੇ ਕਰਦੇ, ਬਸ ਪ੍ਰਾਰਥਨਾ ਕਰਦੇ ਕਰਦੇ ਵਿੱਚੇ ਨੀਂਦ, ਔਰ ਵਿੱਚੇ ਕਿਸੇ ਵੇਲੇ ਲੈ ਸੌ ਜਾਂਦੇ, ਜਿੱਥੇ ਹੈਗੇ ਉੱਥੇ ਡਿੱਗ ਜਾਂਦੇ, ਹੈ ਨਾ। ਅਤੇ ਇਸੇ ਤਰੀਕੇ ਦੇ ਨਾਲ ਕਿ ਵਿੱਚੇ ਆਵਾਸੀਆਂ ਸ਼ੁਰੂ ਹੋ ਜਾਂਦੀਆਂ, ਅੰਗੜਾਈ ਲੈਣੀ ਸ਼ੁਰੂ ਹੋ ਜਾਂਦੀਆਂ ਵਿੱਚੇ ਪ੍ਰਾਰਥਨਾ ਦੇ ਵਿੱਚੇ, ਇਹ ਬਾਹਰੀ ਹਿੱਸਾ ਹੈ, ਤਾਂ ਹੀ ਤੁਹਾਨੂੰ ਇਹ ਕੁਛ ਹੋ ਰਿਹਾ, ਤੁਸੀਂ ਬਾਹਰੀ ਹਿੱਸੇ ਦੇ ਵਿੱਚ ਆ, ਤਾਂ ਹੀ ਤੁਹਾਡੇ ਨਾਲ ਇਹ ਕੁਛ ਹੁੰਦਾ ਹੈ, ਤੁਸੀਂ ਆਵਾਸੀਆਂ ਲੈਣਾ ਸ਼ੁਰੂ ਹੋ ਜਾਂਦੇ ਆ, ਤੁਹਾਡੇ ਵਿੱਚੇ ਫੋਨ ਵੱਜਣ ਲੱਗ ਪੈਂਦੇ ਆ, ਵਿੱਚੇ ਮਨ ਕਰਦਾ ਵਟਸਐਪ ਚੈੱਕ ਕਰ ਲਈਏ, ਵਿੱਚੇ ਮਨ ਕਰਦਾ ਫੇਸਬੁੱਕ 'ਤੇ ਚੈੱਕ ਕਰ ਲਈਏ, ਵਿੱਚੇ ਮਨ ਕਰਦਾ ਮੈਂ ਕੁਛ ਕਰ ਲਵਾਂ ਵਿੱਚੇ, ਕੁਛ ਇਹ ਤੁਹਾਡਾ ਬਾਹਰੀ ਹਿੱਸਾ ਹੈ, ਜੇ ਤੁਸੀਂ ਕੀ ਆ ਆਪਣੇ ਇਹ ਸਭ ਕੁਛ ਚੀਜ਼ਾਂ ਕੀ ਆ ਕਰਨਾ ਸ਼ੁਰੂ ਕਰਦੇ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ, ਹੁਣ ਜਦੋਂ ਬਾਹਰੀ ਹਿੱਸੇ ਵਿੱਚ ਕੀ ਕਰਦਾ ਪਰਮੇਸ਼ਰ ਤੁਹਾਨੂੰ, ਜਦੋਂ ਤੁਸੀਂ ਇਹ ਚੀਜ਼ਾਂ 'ਚ ਹੁੰਦੇ ਆ, ਇਹ ਚੱਲਦੇ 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 ਅਗਰ ਤੁਸੀਂ ਟਾਈਮ ਦਿਓਗੇ ਪਰਮੇਸ਼ਰ ਨੂੰ, ਪ੍ਰਭੂ ਤੁਹਾਨੂੰ ਆਪਣੇ ਆਪ ਲਈ ਮਾਰਨਾ ਸ਼ੁਰੂ ਕਰ ਦੇਵੇਗਾ। ਔਰ ਜਿੱਦਾਂ ਹੀ ਤੁਸੀਂ ਘੁਟਨਿਆਂ 'ਤੇ ਆ ਕੇ ਪ੍ਰਾਰਥਨਾ ਕਰਨਾ ਸ਼ੁਰੂ ਕਰੋ, ਨਾਲੇ
ਕਮ ਸੇ ਕਮ ਬਾਈਬਲ ਦੇ ਵਿੱਚ ਘੱਟ ਤੋਂ ਘੱਟ ਪ੍ਰਾਰਥਨਾ ਪਤਾ ਕਿੰਨੀ, ਇੱਕ ਘੰਟਾ। ਪਤਰਸ ਨੂੰ ਕਿਹਾ ਇੱਕ ਘੰਟਾ ਵੀ ਤੂੰ ਇੰਨਾ ਜਾਗ ਨਹੀਂ ਸਕਿਆ। ਫਿਰ 2 ਘੰਟੇ 40 ਮਿੰਟ ਦਸਵਾਂ ਹਿੱਸਾ ਹੈ, ਫਿਰ ਉਸ ਤੋਂ ਬਾਅਦ ਜਿੰਨਾ ਤੁਸੀਂ ਵੱਧ ਤੋਂ ਵੱਧ ਆਸ਼ੀਸ਼ ਵੱਡਾ ਕੁਛ ਕਰਨਾ ਚਾਹੁੰਦੇ ਹੋ ਉਹ ਉੱਪਰ ਆਉਂਦਾ ਉਸ ਤੋਂ। ਇਸ ਲਈ ਕੀ ਆ, ਔਰ ਜਦੋਂ ਤੁਸੀਂ ਸਟਾਰਟਿੰਗ ਪ੍ਰਾਰਥਨਾ ਕਰਦੇ ਹਾਂ ਉਹਦੇ ਵਿੱਚ ਕੀ ਆਰੰਭ ਹੁੰਦਾ, ਤੁਹਾਨੂੰ ਪ੍ਰਭੂ ਕਰੂਸ 'ਤੇ ਚੜ੍ਹਾਉਂਦਾ, ਤੁਹਾਡੀ ਮੈਂ ਖਤਮ ਹੁੰਦੀ, ਤੁਹਾਡੀਆਂ ਪਾਪ ਖਤਮ ਹੁੰਦੇ ਆ, ਤੁਸੀਂ ਘੁਟਨਿਆਂ 'ਤੇ ਜਿੱਦਾਂ ਜਿੱਦਾਂ ਆਉਂਦੇ ਰਹਿੰਦੇ ਆ, ਉੱਥੇ ਕੀ ਆਰੰਭ ਦੇ ਵਿੱਚ ਕੀ ਆ, ਮੌਤ ਸਟਾਰਟ ਹੁੰਦੀ, ਮੌਤ ਮੌਤ ਬਾਹਰੀ ਹਿੱਸੇ ਵਿੱਚ। ਜਦ ਤੱਕ ਤੁਸੀਂ ਮਰਦੇ ਨਹੀਂ ਆ ਬਾਹਰੀ ਹਿੱਸੇ 'ਚੋਂ, ਪਵਿੱਤਰ ਸਥਾਨ ਔਰ ਮਹਾਂਪਵਿੱਤਰ ਸਥਾਨ ਬਾਰੇ ਸੋਚੋ ਹੀ ਨਾ, ਬਾਹਰੀ ਹਿੱਸੇ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਆ ਪ੍ਰਭੂ ਦਾ ਆਤਮਾ ਤੁਹਾਨੂੰ ਤੁਹਾਡੇ ਲਈ ਤੁਹਾਡੇ ਆਪਣੇ ਆਪ ਲਈ ਤੁਹਾਨੂੰ ਮਾਰਨਾ ਸ਼ੁਰੂ ਕਰਦਾ, ਤੁਸੀਂ ਆਪਣੇ ਆਪ ਲਈ ਮਰਨਾ ਸ਼ੁਰੂ ਕਰ ਦਿੰਦੇ ਆ। ਔਰ ਜਦੋਂ ਵੀ ਤੁਸੀਂ ਆਪਣੇ ਆਪ ਲਈ ਮਰ ਜਾਂਦੇ ਪੂਰੀ ਤਰ੍ਹਾਂ, ਅਧੂਰਾ ਨਹੀਂ, ਕਿਉਂਕਿ ਅਧੂਰੀ ਚੀਜ਼ ਨੂੰ ਪ੍ਰਭੂ ਯੂਜ਼ ਨਹੀਂ ਕਰਦਾ, ਜੀਵਿਤ ਚੀਜ਼ ਨੂੰ ਪ੍ਰਭੂ ਕੀ ਆ, ਜਿਹੜੀ ਆਪਣੇ ਆਪ ਦੇ ਵਿੱਚ ਆ ਉਹਨੂੰ ਯੂਜ਼ ਨਹੀਂ ਕਰਦਾ, ਯੂਜ਼ ਪ੍ਰਭੂ ਜਿਹੜਾ ਐਨ ਮਰ ਜਾਂਦਾ ਹੈ ਆਪਣੇ ਆਪ ਲਈ ਉਹਨੂੰ ਇਸਤੇਮਾਲ ਕਰਦਾ। ਜਦੋਂ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਕਰੂਸ ਉੱਤੇ ਚਾੜ ਦੇਣਾ, ਉਦੋਂ ਪਰਮੇਸ਼ਵਰ ਦੀ ਮਹਿਮਾ ਤੁਹਾਡੀ ਜ਼ਿੰਦਗੀ ਸਟਾਰਟ ਹੋਵੇਗੀ, ਉਦੋਂ ਸਟਾਰਟ ਜਾਂ ਯੀਸ਼ੂ ਸਟਾਰਟ ਆ, ਉਦੋਂ ਤੁਸੀਂ ਖਤਮ, ਉਦੋਂ ਯੀਸ਼ੂ ਤੁਹਾਡੇ ਅੰਦਰ ਸਟਾਰਟ ਹੋ ਜਾਵੇਗਾ। ਜਿੱਦਾਂ ਯੀਸ਼ੂ ਮਸੀਹ ਨੇ ਆਪਣੇ ਆਪ ਨੂੰ ਕਰੂਸ ਤੇ ਚਾੜਤਾ ਅਤੇ ਮਰ ਗਿਆ, ਫਿਰ ਕੀ ਹੋਇਆ, ਮਹਿਮਾ ਸਹਿਤ ਤੀਜੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ। ਇੱਦਾਂ ਤੁਹਾਡੇ ਸਾਰੇ ਮੁਰਦਾ ਹਾਲਾਤ ਜਦੋਂ ਖੜੇ ਆ, ਉਹ ਸਾਰੇ ਜੀ ਉੱਠਣੇ ਜਦੋਂ ਤੁਸੀਂ ਆਪਣੇ ਆਪ ਨੇ ਪੂਰਾ ਮਰ ਜਾਣਾ। ਜਿੰਨੀਆਂ ਤੁਸੀਂ ਪ੍ਰਾਰਥਨਾਵਾਂ ਰੱਖੀਆਂ ਅੱਗੇ ਮੇਰੇ ਅੱਗੇ, ਉਹ ਸਾਰੀਆਂ ਪ੍ਰਾਰਥਨਾਵਾਂ ਸੁਣ ਲਈਆਂ ਜਾਣਾ ਜਦੋਂ ਤੁਸੀਂ ਆਪਣੇ ਆਪ ਲਈ ਮਰ ਜਾਣਾ। ਔਰ ਪਹਿਲਾਂ ਬਾਹਰੀ ਹਿੱਸੇ ਵਿੱਚ ਇਹ ਹੁੰਦਾ ਹੈ, ਹਾਲੇਲੂਇਆ। ਮੈਨੂੰ ਲੱਗਦਾ ਨਹੀਂ ਮੈਂ ਤੁਹਾਡਾ ਸਾਰਾ ਅੱਜ ਕੰਪਲੀਟ ਕਰ ਪਾਵਾਂਗਾ, ਕੋਈ ਨਹੀਂ, ਸੰਡੇ ਹੈਗਾ ਆ, ਅਗਲਾ ਦਿਨ ਵੀ ਹੈਗਾ ਆ, ਮੈਨੂੰ ਲੱਗਦਾ ਜਲਦੀ ਮੈਨੂੰ ਪ੍ਰੇਅਰ ਦੇ ਵਿੱਚ ਜਾਣਾ, ਕੋਈ ਇਹਨੂੰ ਪਾਠ ਦੇ ਵਿੱਚ ਕਰ ਲਵਾਂਗਾ, ਪਰ ਮੈਨੂੰ ਕੰਪਲੀਟ ਜ਼ਰੂਰ ਕਰਾਂਗਾ, ਹਾਲੇਲੂਇਆ। ਸਰੀਰ ਕੀ ਆ, ਕਰੂਸ 'ਤੇ ਚੜ੍ਹਨਾ ਸ਼ੁਰੂ ਹੋ ਜਾਂਦਾ, ਔਰ ਕੀ ਹੁੰਦਾ ਸਭ ਤੋਂ ਉਸ ਤੋਂ ਬਾਅਦ ਕੀ ਹੈ, ਜਦੋਂ ਸਰੀਰ ਕਰੂਸ 'ਤੇ ਚੜ੍ਹਨ ਬਾਅਦ ਜਦੋਂ ਸਾਡਾ ਸਰੀਰ ਟੁੱਟਣ ਲੱਗ ਪਿਆ, ਤੁਸੀਂ ਵਰਸ਼ਿਪ ਕੀਤੀ, ਪੂਰੀ ਵਰਸ਼ਿਪ ਕੀਤੀ, ਥੋੜ੍ਹਾ ਜਿਹਾ ਅੱਗੇ ਵਧੇ ਤਾਂ ਕੀ ਹੋਇਆ, ਤੁਹਾਡੀ ਪ੍ਰਾਰਥਨਾ ਫਿਰ ਆਤਮਿਕ ਹੋ ਜਾਂਦੀ ਹੈ। ਤੁਹਾਡੀ 5 ਮਿੰਟ ਦੀ ਜਾਂ ਅੱਧੇ ਘੰਟੇ ਦੀ ਘੰਟੇ ਦੀ ਪ੍ਰਾਰਥਨਾ ਨਾਲ ਪਹਿਲਾਂ ਆਤਮਿਕ ਹੋਣਾ, ਪਹਿਲਾਂ ਤੁਹਾਡੇ ਬਾਹਰੀ ਹਿੱਸੇ ਵਿੱਚ ਤੁਹਾਨੂੰ ਸੰਘਰਸ਼ ਕਰਨਾ ਹੀ ਪੈਣਾ। ਮੈਂ ਤੁਹਾਨੂੰ ਦੱਸਦਾ ਬ੍ਰਦਰ ਸਿਸਟਰ ਸਭ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ, ਮੇਰੇ ਸਨ ਡਾਟਰਸ, ਜਿਹੜਾ ਬਾਹਰੀ ਹਿੱਸਾ ਹੈ ਪ੍ਰਾਰਥਨਾ ਦਾ, 3 ਹਿੱਸੇ ਆ, ਉਹ ਤੁਹਾਨੂੰ ਸੰਘਰਸ਼ ਕਰਨਾ ਹੀ ਪੈਣਾ। ਨੀਂਦ, ਸੁਸਤੀ, ਰੁਕਾਵਟਾਂ, ਬੱਚੇ ਰੋਣ ਲੱਗ ਪਏ, ਘਰ ਦੇ ਵਿੱਚ ਕੁਛ ਹੋ ਗਿਆ, ਕੁਛ ਹੋ ਗਿਆ, ਕੁਛ ਹੋ ਗਿਆ, ਸ਼ੈਤਾਨ ਆਹ ਕਰਤਾ ਉਹ ਕਰਤਾ, ਕੁਛ ਰੁਕਾਵਟ ਹੈ, ਸੰਘਰਸ਼ ਤੁਹਾਨੂੰ ਕਰਨਾ ਹੀ ਪੈਣਾ। ਪਰ ਜਦੋਂ ਤੁਸੀਂ ਉਹਦੇ ਵਿੱਚ ਆਪਣੇ ਆਪ ਨੂੰ ਮਾਰੋਗੇ, ਥੋੜ੍ਹਾ ਜਿਹਾ ਅੱਗੇ ਵਧੋਗੇ, ਤਾਂ ਤੁਹਾਡੀ ਪ੍ਰਾਰਥਨਾ ਆਤਮਿਕ ਹੋ ਜਾਊਗੀ। ਅਗਰ ਤੁਸੀਂ ਘੰਟਾ ਕੁ ਥੋੜ੍ਹੇ ਟੱਪ ਜਾਓਗੇ, ਜਦੋਂ ਤੁਹਾਡੀ, ਮੈਂ ਤੁਹਾਨੂੰ ਕਹਿੰਦਾ ਕਈ ਬਾਹਰੀ ਵਿੱਚ ਬਾਹਰੋਂ ਹੀ ਮੁੜ ਜਾਂਦੇ ਆ, ਪਵਿੱਤਰ ਸਥਾਨ 'ਚ ਐਂਟਰੀ ਨਹੀਂ ਕਰਦੇ, ਵੇਟ ਕਰੋ, ਪਵਿੱਤਰ ਆਤਮਾ ਉਤਰੇਗਾ, ਤੁਸੀਂ ਆਪਣੇ ਆਪ ਤੁਹਾਡੀ ਪ੍ਰਾਰਥਨਾ ਫਿਰ ਆਤਮਿਕ ਹੋ ਜਾਵੇਗੀ, ਹਾਲੇਲੂਇਆ। ਉਸ ਤੋਂ ਬਾਅਦ ਤੁਹਾਡੀ ਲਾਈਫ ਵਿੱਚ ਕੁਛ ਅਦਭੁਤ ਸ਼ੁਰੂ ਹੋ ਜਾਵੇਗਾ, ਕੁਛ ਅਦਭੁਤ ਘੰਟੇ ਕਿ ਦੀ ਪ੍ਰਾਰਥਨਾ ਦੇ ਵਿੱਚ ਤੁਸੀਂ ਬੈਠੇ ਰਹੋਗੇ। ਫਿਰ ਕੀ ਹੋ ਜਾਏ, ਤੁਸੀਂ ਆਪਣੀਆਂ ਪਾਪ ਲਈ ਸਾਡੀਆਂ ਅਭਿਲਾਸ਼ਾਂ ਸਭੀਆਂ ਖਤਮ ਹੋ ਗਈਆਂ, ਤੁਹਾਨੂੰ ਰੋਣਾ, ਫਿਰ ਕੀ ਹੋ ਗਿਆ, ਤਾਂ ਅਦਭੁਤ ਤੁਹਾਡੀ ਲਾਈਫ 'ਚ ਕੁਛ ਸ਼ੁਰੂ ਹੋ ਜਾਣਾ। ਉਹ ਸਾਰਾ ਤੁਸੀਂ ਕੀ ਆ, ਰੋਣ ਲੱਗ ਪਾਓ, ਤੁਹਾਨੂੰ ਰੋਣਾ ਸ਼ੁਰੂ ਹੋ ਜਾਣਾ, ਤੁਹਾਨੂੰ ਕੁਛ ਕੰਬਣੀ ਮਹਿਸੂਸ ਹੁੰਦੀ ਹੈ ਨਾ ਪ੍ਰਾਰਥਨਾ ਦੇ ਵਿੱਚ, ਥੋੜ੍ਹਾ ਐਂਟਰ ਕਰਦੇ ਅੱਗੇ ਰੋਣਾ ਸ਼ੁਰੂ ਕਰ ਦਿੰਦੇ ਆ, ਤੁਸੀਂ ਕੰਬਣੀ ਤੁਸੀਂ ਕੰਬਣਾ ਸ਼ੁਰੂ ਕਰ ਦਿੰਦੇ ਆ, ਹੈ ਨਾ, ਕੰਬਣ ਲੱਗ ਪੈਂਦੇ ਆ। ਉਹ ਤੁਹਾਡੀ ਲਾਈਫ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਪਰਿਵਰਤਨ ਇੱਕੋ ਵਾਰੀ ਨਹੀਂ ਆਉਣਾ। ਜੇ ਤੁਸੀਂ ਇੱਕੋ ਵਾਰੀ ਅੱਜ ਤੁਸੀਂ ਸੋਚਦਾ ਮੈਂ ਅੱਜ ਪ੍ਰਾਰਥਨਾ ਦੇ ਵਿੱਚ ਰੋਣ ਲੱਗ ਪਿਆ, ਅੱਜ ਮੈਂ ਪ੍ਰਭੂ ਨੂੰ ਮਹਿਸੂਸ ਕੀਤਾ, ਅੱਜ ਮੈਂ ਪਵਿੱਤਰ ਆਤਮਾ ਨਾਲ ਭਰਿਆ, ਇੱਕ ਵਾਰੀ ਭਰਨ ਨਾਲ ਤੁਹਾਡੀ ਸਾਰੀ ਜ਼ਿੰਦਗੀ ਨਹੀਂ ਚੱਲ ਪੈਣੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਗਲਤ ਫਹਿਮੀ ਦੂਰ ਕੱਢ ਦਿਓ। ਇੱਕ ਵਾਰੀ ਅਭਿਸ਼ੇਕ ਦੇ ਨਾਲ ਪਰਮੇਸ਼ਰ ਨਾਲ ਮੁਲਾਕਾਤ ਕਰਕੇ ਤੁਸੀਂ ਪੂਰਾ ਸਾਲ ਨਹੀਂ ਕੱਢ ਸਕਦੇ, ਤੁਹਾਨੂੰ ਪ੍ਰਤੀ ਦਿਨ, ਸਮਝੇ, ਜਦੋਂ ਮਰ ਗਏ ਅਭਿਸ਼ੇਕ ਸਟਾਰਟ, ਤੁਸੀਂ ਮਰ ਗਏ, ਯੀਸ਼ੂ ਸਟਾਰਟ ਤੁਹਾਡੀ ਜ਼ਿੰਦਗੀ ਦੇ ਵਿੱਚ, ਜੋ ਅਭਿਸ਼ੇਕ ਮੇਰੇ ਉੱਤੇ ਜਾਂ ਜਿਹੜੇ ਵੀ ਦਾਸ ਉੱਤੇ ਤੁਸੀਂ ਦੇਖਦੇ ਹੋ, ਮਸਾ ਚਾਹੁੰਦੇ ਤੁਹਾਡੇ ਉੱਤੇ ਆ ਜਾਵੇਗਾ। ਕੀ ਆ, ਜਦੋਂ ਆਪਣੇ ਆਪ ਲਈ ਮਰ ਗਏ, ਔਰ ਮਰਨਾ ਇੱਕ ਦਿਨ ਨਹੀਂ ਆ, ਤੁਸੀਂ ਸੋਚਦੇ ਮੈਂ ਇੱਕ ਦਿਨ ਜੋਸ਼ ਦੀ ਪ੍ਰਾਰਥਨਾ ਕੀਤੀ ਮੈਂ ਮਰ ਗਿਆ, ਨਹੀਂ, ਉਦੋਂ ਅਭਿਸ਼ੇਕ ਤੁਹਾਨੂੰ ਹਰ ਰੋਜ਼ ਪ੍ਰੋਮਿਸ ਕੀ ਕਹਿੰਦਾ, ਮੈਂ ਪ੍ਰਤੀ ਦਿਨ ਮਰਦਾ ਹਾਂ। ਜਦੋਂ ਪਹਿਲਾ ਕੁਰੰਥੀ ਆਪਾਂ 15 ਅਧਿਆਇ ਉਹਦੀ 31 ਆਇਤ ਨੂੰ ਪੜ੍ਹਦੇ, ਪੌਲਸ ਕਹਿੰਦਾ ਮੈਂ ਪ੍ਰਤੀ ਦਿਨ ਮਰਦਾ ਹਾਂ, ਰੋਜ਼ ਮਰਦਾ ਹਾਂ, ਮੈਂ ਰੋਜ਼ ਮਰਦਾ ਹਾਂ। ਤੁਸੀਂ ਪੌਲੀ ਦੇ ਲਾਈਫ 'ਚ ਅਭਿਸ਼ੇਕ ਦੇਖਿਆ, ਅੱਧਾ ਨਯਾ ਨਿਯਮ ਰੱਖਤਾ, ਬਾਈਬਲ ਦਾ ਸਟਾਰ ਹੀਰੋ, ਅੱਧਾ ਨਯਾ ਨਿਯਮ ਲਿਖਤਾ, ਪੱਤਰੀਆਂ ਧਮਾਕੇ ਪਾ ਦਿੱਤੇ, ਰੁਮਾਲ ਨਾਲ ਉਹਦੇ ਨਾਲ ਲੋਕ ਚੰਗੇ ਹੁੰਦੇ ਸੀਗੇ। ਕੀ ਸੀ, ਅਦਭੁਤ, ਅਦਭੁਤ, ਕਿਉਂ, ਕਿਉਂਕਿ ਉਹਨੇ ਕੀ ਆ, ਉਹ ਪਰਮੇਸ਼ਵਰ ਆਪਣੇ ਆਪ ਨੂੰ ਰੋਜ਼ ਮਾਰਦਾ ਸੀ, ਰੋਜ਼ ਕੁੱਟਦਾ ਸੀ, ਰੋਜ਼ ਮਾਰਦਾ ਸੀ, ਹਾਲੇਲੂਇਆ। ਹੁਣ ਤੋਂ ਮੈਂ ਤੁਹਾਨੂੰ ਅੱਗੇ ਗੱਲ ਦੱਸਣਾ ਚਾਹੁੰਦਾ, ਔਰ ਤੁਸੀਂ ਜਦੋਂ ਅਗਲੀ ਪ੍ਰਾਰਥਨਾ, ਪਹਿਲਾਂ ਤੁਹਾਨੂੰ ਬਹੁਤ ਸੰਘਰਸ਼ ਦਾ ਸਾਹਮਣਾ ਕਰਨਾ ਪਵੇਗਾ, ਮੈਂ ਤੁਹਾਨੂੰ ਦੱਸਦਾ ਆ। ਔਰ ਇੱਕ ਗੱਲ ਯਾਦ ਰੱਖਣਾ, ਜਦੋਂ ਪਹਿਲਾਂ ਪ੍ਰਾਰਥਨਾ ਜਿਹੜਾ ਪਹਿਲਾ ਸਥਾਨ ਆ ਜਿਹਦੇ ਵੀ ਤੁਸੀਂ ਆਪਣੇ ਆਪ ਲਈ ਮਰਦੇ ਆ, ਜਦੋਂ ਤੁਸੀਂ ਆਪਣੇ ਆਪ ਲਈ ਪੂਰੀ ਰੀਤੀ ਨਾਲ ਮਰ ਗਏ, ਜਦੋਂ ਤੁਸੀਂ ਆਪਣੇ ਆਪ ਲਈ ਪੂਰੀ ਰੀਤੀ ਨਾਲ ਮਰ ਗਏ, ਉਸੇ ਟਾਈਮ ਕੀ ਆ, ਅਭਿਸ਼ੇਕ ਆਵੇਗਾ, ਹਫ਼ਤੇ ਬਾਅਦ ਨਹੀਂ ਆਵੇਗਾ। ਜਾਂ ਇਹ ਨਹੀਂ ਤੁਸੀਂ ਅੱਜ ਮਰੇ ਆ ਦੇ ਤੌਰ
ਸਾਲ ਬਾਅਦ ਤੁਹਾਡੇ ਕੰਮ ਆਵੇਗਾ, ਉਦੋਂ ਹੀ ਅਭਿਸ਼ੇਕ ਉਤਰੇਗਾ, ਉਸੇ ਟਾਈਮ ਅਭਿਸ਼ੇਕ ਉਤਰ ਆਵੇਗਾ ਔਰ ਤੁਹਾਡੀ ਲਾਈਫ ਦੇ ਸਾਰੇ ਹਿੱਸਿਆਂ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ, ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਔਰ ਤੁਸੀਂ ਇੱਕ ਮਹਿਸੂਸ ਕਰੋਗੇ ਕਿ ਮੈਂ ਪਵਿੱਤਰ ਸਥਾਨ ਦੇ ਵਿੱਚ ਪਹੁੰਚ ਗਿਆ। ਤੁਹਾਨੂੰ ਦੱਸਣ ਉਹ ਅਭਿਸ਼ੇਕ ਜੇ ਤੁਸੀਂ ਆਪਣੇ ਆਪ 'ਚ ਮਰ ਜਾਣਾ ਔਰ ਤੁਸੀਂ ਵਧਣਾ ਸ਼ੁਰੂ ਹੋ ਜਾਣਾ ਔਰ ਤੁਸੀਂ ਪ੍ਰਤੀ ਦਿਨ ਮਰਨ ਲੱਗ ਪਏ, ਰੋਜ਼ੇ ਮਰਨ ਲੱਗੇ ਆਪਣੇ ਆਪ ਲਈ, ਤੁਸੀਂ ਇੱਕ ਫੀਲ ਕਰੋਗੇ ਉਸ ਪ੍ਰਾਰਥਨਾ ਦੇ ਵਿੱਚ ਕਿ ਮੈਂ ਪਵਿੱਤਰ ਸਥਾਨ ਵਿੱਚ ਪਹੁੰਚ ਗਿਆ, ਪਰਮੇਸ਼ੁਰ ਦੇ ਪਵਿੱਤਰ ਸਥਾਨ 'ਚ ਪਹੁੰਚ ਗਿਆ। ਹੁਣ ਦਾਊਦ ਨੇ ਕੀ ਕਿਹਾ? ਸਭ ਤੋਂ ਪਹਿਲਾਂ ਭਜਨ ਸਾਹਿਤਾ 73 ਦੇ ਵਿੱਚ, ਠੀਕ ਹੈ ਤੁਸੀਂ ਨਹੀਂ ਦੇਖ ਪਾਉਂਦੇ ਆ, ਉਹਨੇ ਕਿਹਾ ਪਰਮੇਸ਼ੁਰ ਪਹਿਲੀ ਗੱਲ ਕੀ ਸੀ? ਅਭਿਲਾਸ਼ਾ। ਹਜੇ ਮੈਂ ਤੁਹਾਨੂੰ ਇੱਕ ਪਾਠ ਕੰਪਲੀਟ ਕਰ ਗਿਆ। ਕਿਹੜਾ ਪਾਠ? ਕਿ ਤੁਹਾਡੇ ਅੰਦਰ ਪਰਮੇਸ਼ੁਰ ਨੂੰ ਪ੍ਰਾਪਤ ਕਰਨ ਦੀ ਅਭਿਲਾਸ਼ਾ ਹੋਣੀ ਚਾਹੀਦੀ ਹੈ। ਅਭਿਲਾਸ਼ਾ ਪਰਮੇਸ਼ੁਰ ਦੀ, ਸਰੀਰ ਦੀ ਨਹੀਂ, ਪਾਪ ਦੀ ਨਹੀਂ, ਪਰਮੇਸ਼ੁਰ ਦੀ ਅਭਿਲਾਸ਼ਾ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਦੱਸਾਂ, ਮੈਨੂੰ ਪਤਾ ਸਰਮਨ ਲੰਬਾ ਹੋਵੇਗਾ, ਪਰ ਮੈਂ ਉਹਨਾਂ ਇੱਕ ਦੋ ਲੋਕਾਂ ਵਾਲੇ ਨਹੀਂ ਦੇਖ ਰਿਹਾ ਜਿਹਨਾਂ ਨੂੰ ਲੰਬਾ ਲੱਗੇਗਾ, ਮੈਂ ਉਹਨਾਂ ਬਾਰੇ ਦੇਖ ਰਿਹਾ ਜੋ ਮੂਸਾ ਵਰਗਾ, ਯੂਸਫ ਵਰਗਾ, ਦਾਊਦ ਵਰਗਾ, ਉਹ ਪਤਰਸ ਵਰਗਾ, ਪੌਲਸ ਵਰਗਾ ਤੁਹਾਡੇ ਵਿੱਚ ਛੁਪਿਆ ਹੋਇਆ। ਮੈਂ ਉਹ ਲੱਭ ਰਿਹਾ, ਮੈਂ ਉਹਦੇ ਨਾਲ ਗੱਲ ਕਰ ਰਿਹਾ। ਅਗਰ 143 ਲੋਕ ਮੈਂ ਲਾਈਵ ਦੇਖ ਰਿਹਾ, ਅਗਰ ਇਹ ਲੋਕ ਆ, ਉਹਨਾਂ ਵਿੱਚੋਂ ਮੈਂ ਇੱਕ ਦੋ ਨਾਲ ਗੱਲ ਕਰ ਰਿਹਾ ਜਿਹੜੇ ਸੱਚਮੁੱਚ ਇਸ ਵਚਨ ਤੋਂ ਬਾਅਦ ਅੱਗ ਲਾਉਣ ਵਾਲੇ ਆ ਪੂਰੇ ਪੰਜਾਬ ਦੇ ਵਿੱਚ। ਮੈਂ ਕਿਸੇ ਬ੍ਰਦਰ ਨਾਲ ਗੱਲ ਕਰ ਰਿਹਾ, ਮੈਂ ਕਿਸੇ ਸਿਸਟਰ ਨਾਲ ਗੱਲ ਕਰ ਰਿਹਾ, ਤੁਸੀਂ ਜਾਣ ਵਾਲੇ ਉਹਦੇ ਪਵਿੱਤਰ ਸਥਾਨ ਦੇ ਵਿੱਚ ਇਸ ਵਚਨ ਨੂੰ ਸੁਣਨ ਤੋਂ ਬਾਅਦ, ਇਸ ਗਾਈਡੈਂਸ ਤੋਂ ਬਾਅਦ। ਮੈਂ ਤੁਹਾਨੂੰ ਗਾਈਡ ਕਰਾਂਗਾ, ਅਗਰ ਤੁਸੀਂ ਚਾਹੁੰਦੇ ਮੈਂ ਤੁਹਾਨੂੰ ਗਾਈਡ ਕਰਾਂ, ਫੇਸਬੁੱਕ 'ਤੇ ਮੈਸੇਜ ਕਰੋ, ਮੈਂ ਤੁਹਾਨੂੰ ਗੱਲ ਕਰਾਂਗਾ। ਮੈਂ ਜ਼ਿਆਦਾ ਲੋਕਾਂ ਨਾਲ ਨਹੀਂ ਗੱਲ ਕਰਦਾ ਫੇਸਬੁੱਕ 'ਤੇ, ਮੈਂ ਕਦੇ ਉਹ ਵੀ ਮੈਂ ਨਹੀਂ ਯੂਜ਼ ਕਰਦਾ ਮੇਰੀ ਪਰਸਨਲ ਆਈਡੀ ਦੀ, ਪਰ ਮੈਂ ਤੁਹਾਨੂੰ ਗੱਲ ਕਰਾਂਗਾ, ਮੈਂ ਤੁਹਾਨੂੰ ਗਾਈਡ ਕਰਾਂਗਾ, ਕਿਉਂਕਿ ਪਵਿੱਤਰ ਆਤਮਾ ਤੁਸੀਂ ਚੁਣੇ ਹੋਏ ਆ। ਇਹ ਮੈਂ ਤੁਹਾਨੂੰ ਅਭਿਲਾਸ਼ਾ ਬਾਰੇ ਦੱਸਿਆ, ਜੋ ਤੁਸੀਂ ਆਪਣੇ ਆਪ ਲਈ ਮਰ ਜਾਣਾ, ਤੁਸੀਂ ਮਹਿਸੂਸ ਕਰਨਾ ਕਿ ਮੈਂ ਪਵਿੱਤਰ ਸਥਾਨ ਵਿੱਚ ਪਹੁੰਚ ਗਿਆ, ਤੁਸੀਂ ਰੋਣ ਲੱਗ ਪੈਣਾ ਔਰ ਕੀ ਆ, ਇੱਕ ਆਨੰਦ ਦੇ ਨਾਲ ਭਰ ਜਾਣਾ, ਤੁਹਾਨੂੰ ਕਰੰਟ ਲੱਗਣਾ ਸ਼ੁਰੂ ਹੋ ਜਾਣਾ, ਤੁਹਾਨੂੰ ਪਤਾ ਲੱਗ ਜਾਣਾ ਮੈਂ ਪਵਿੱਤਰ ਸਥਾਨ ਵਿੱਚ ਪਹੁੰਚ ਗਿਆ। ਹਾਲੇਲੂਇਆ। ਦੂਸਰੇ ਨੰਬਰ 'ਤੇ ਤੁਹਾਨੂੰ ਕੀ ਚੀਜ਼ ਚਾਹੀਦੀ? ਦਾਊਦ ਕੀ ਕਹਿੰਦਾ? ਮੇਰਾ ਸਰੀਰ ਤੇਰੇ ਲਈ ਅਭਿਲਾਸ਼ਾ ਹੈ। ਆਪਣੇ ਅੰਦਰ ਤਿੰਨ ਪਾਠ ਆ, ਮੂਸਾ ਦੇ ਕਿਹੜੇ? ਯਾਦ ਰੱਖੋ ਮੈਂ ਕੀ ਗੱਲ ਕਰ ਰਿਹਾ, ਤਿੰਨ ਪਾਠ। ਮੂਸਾ ਬਾਹਰੀ ਤੰਬੂ ਦੇ ਬਾਹਰੀ ਹਿੱਸਾ, ਪਵਿੱਤਰ ਸਥਾਨ, ਮਹਾਪਵਿੱਤਰ ਸਥਾਨ 'ਚ ਐਂਟਰ ਕੀਤਾ। ਇਸੇ ਤਰ੍ਹਾਂ ਕੀ ਆਪਣੇ ਕੀ ਦਿਨ ਪਾਠ ਆ? ਪਹਿਲਾ ਸਰੀਰ, ਉਹ ਕੀ ਆ? ਪਰਮੇਸ਼ੁਰ ਦੀ ਅਭਿਲਾਸ਼ਾ ਕਰਦਾ। ਦੂਜਾ ਕੀ ਆ? ਮਨ, ਮਨ ਕੀ ਆ? ਪਰਮੇਸ਼ੁਰ ਨੂੰ ਕੀ ਆ? ਸਾਡਾ ਸਰੀਰ, ਮਨ ਕੀ ਆ? ਪਰਮੇਸ਼ੁਰ ਦੇ ਲਈ ਕੀ ਆ? ਪਿਆਸਾ ਹੈ, ਉਹ ਪਿਆਸ ਰੱਖਦਾ। ਔਰ ਉਸ ਤੋਂ ਬਾਅਦ ਕੀ ਆ? ਸਾਡਾ ਕੀ ਆ? ਉਸ ਤੋਂ ਬਾਅਦ ਮਹਾਪਵਿੱਤਰ ਸਥਾਨ 'ਚ ਤੁਸੀਂ ਫਿਰ ਐਂਟਰ ਕਰਦੇ ਹੋ। ਹੁਣ ਮੈਂ ਤੁਹਾਨੂੰ ਦੂਸਰੀ ਗੱਲ ਦੱਸਦਾ, ਸਰੀਰ ਦੇ ਬਾਰੇ, ਅਭਿਲਾਸ਼ਾ ਦੇ ਬਾਰੇ ਗੱਲ ਕਰ ਗਿਆ। ਦਾਊਦ ਕਹਿੰਦਾ ਮੇਰਾ ਮਨ ਤੇਰਾ ਪਿਆਸਾ ਹੈ। ਪਹਿਲਾਂ ਅਭਿਲਾਸ਼ਾ ਰੱਖਦਾ ਪਰਮੇਸ਼ੁਰ ਦੇ ਵਿੱਚ ਵਧਣ ਦੀ, ਜਦੋਂ ਪਵਿੱਤਰ ਸਥਾਨ 'ਚ ਪ੍ਰਾਪਤ ਕਰ ਜਾਂਦਾ, ਫਿਰ ਦਾਊਦ ਪਤਾ ਕੀ ਕਹਿੰਦਾ? ਕਹਿੰਦਾ ਮੇਰਾ ਮਨ ਤੇਰੇ ਲਈ ਪਿਆਸਾ ਆ ਪਰਮੇਸ਼ੁਰ, ਹੁਣ ਭੁੱਲ ਗਿਆ ਮੈਨੂੰ ਕੀ ਚਾਹੀਦਾ ਸਭ ਕੁਛ। ਹੁਣ ਪਵਿੱਤਰ ਸਥਾਨ ਦੇ ਵਿੱਚ ਜਾ ਕੇ ਉਹਦੇ ਅੰਦਰ ਇੱਕ ਪਿਆਸ ਆਉਂਦੀ ਆ। ਪਿਆਸ ਦੇ ਵਿੱਚ ਕੀ ਲਿਖਿਆ? ਜਦੋਂ ਆਪਾਂ 42 ਦੀ, ਮੈਂ ਇੱਥੇ ਭਜਨ ਸਾਹਿਤਾ 42 ਦੀ 1-2 ਆਇਤ ਨੂੰ ਜਦੋਂ ਪੜ੍ਹਦਾ, ਪਰਮੇਸ਼ੁਰ ਕਦੋਂ ਜਾ ਕੇ ਮੈਂ ਆਪਣਾ ਮੂੰਹ ਤੈਨੂੰ ਦਿਖਾਵਾਂ। ਮਤਲਬ ਕੀ ਆ? ਤੁਸੀਂ ਰੋਜ਼ ਪਵਿੱਤਰ, ਰੋਜ਼ ਤੁਹਾਨੂੰ ਪ੍ਰਾਰਥਨਾ ਵਿੱਚ ਜਾਣ ਨੂੰ ਮਨ ਕਰੇਗਾ ਜਦੋਂ ਤੁਸੀਂ ਪਵਿੱਤਰ ਸਥਾਨ 'ਚ ਐਂਟਰ ਕਰ ਜਾਓਗੇ। ਦੂਸਰੇ ਸਥਾਨ ਦੇ ਵਿੱਚ ਜਦੋਂ ਤੁਸੀਂ ਇਹੀ ਚੱਲਦਾ ਜਾਵੇਗਾ, ਆਪਸ ਚੱਲਦਾ ਰਹਿੰਦਾ, ਜਦੋਂ ਤੁਸੀਂ ਪਵਿੱਤਰ ਸਥਾਨ ਦੇ ਵਿੱਚ ਐਂਟਰ ਕਰ ਜਾਓਗੇ, ਤੁਹਾਡਾ ਮਨ ਕੀ ਕਰੇਗਾ? ਇਹ ਨਿਸ਼ਾਨੀ ਹੋਵੇਗੀ ਤੁਸੀਂ ਪਵਿੱਤਰ ਸਥਾਨ 'ਚ ਐਂਟਰ ਕਰ ਗਏ। ਕੀ ਨਿਸ਼ਾਨੀ ਹੋਊਗੀ? ਬਾਹਰੋਂ ਮੁੜੀ ਜਾਂਦੇ ਹਾਂ, ਮਸੀਹ 'ਚ ਕੁਛ ਨਹੀਂ ਹੋ ਸਕਦਾ ਤੁਹਾਡੀ ਲਾਈਫ 'ਚ, ਬਾਹਰੀ ਸਥਾਨ 'ਚੋਂ ਮੁੜੀ ਜਾਂਦੇ ਹਾਂ, ਸਰੀਰ 'ਚ ਹੋ ਕੇ ਮੁੜੀ ਜਾਂਦੇ ਹਾਂ, ਪਿਆਸ ਨਹੀਂ ਰੱਖਦੇ, ਆਤਮਾ 'ਚ ਨਹੀਂ ਕਰਦੇ ਔਰ ਮਹਾਪਵਿੱਤਰ ਸਥਾਨ 'ਚ ਐਂਟਰ ਨਹੀਂ ਕਰਦੇ, ਸਰੀਰ 'ਚ ਹੋ ਕੇ ਮੁੜੀ ਜਾਂਦੇ ਹਾਂ, ਕਦੇ ਵੀ ਤਾਂ ਪਰਮੇਸ਼ੁਰ ਤੁਸੀਂ ਉਹ ਨਹੀਂ ਪ੍ਰਾਪਤ ਕਰ ਪਾਓਗੇ। ਤੁਹਾਨੂੰ ਆਤਮਾ ਦੇ ਵਿੱਚ ਪ੍ਰਵੇਸ਼ ਕਰਨਾ ਪਵੇਗਾ।
ਜਿੱਥੇ ਜਦੋਂ ਆਤਮਾ ਦੇ ਤੁਸੀਂ ਪਵਿੱਤਰ ਜਿਹੜੀ ਆਤਮਾ ਆਤਮਾ ਦੁਆਰਾ ਪ੍ਰਾਰਥਨਾ ਉਹਦੀ ਨਿਸ਼ਾਨੀ ਕੀ ਆ? ਦਾਊਦ ਕਹਿੰਦਾ ਜਦੋਂ ਕਹਿੰਦਾ ਮੇਰਾ ਜਿੱਦਾਂ ਹਿਰਨੀ ਪਾਣੀ ਲਈ ਤਰਸਦੀ ਆ ਮੈਂ ਤੇਰੇ ਲਈ ਤਰਸਦਾ, ਮੈਂ ਤੇਰੇ ਲਈ ਪਿਆਸਾ ਆ ਪਰਮੇਸ਼ਰ, ਇੰਨੀ ਪਿਆਸ ਆ ਮੈਨੂੰ ਤੇਰੇ ਲਈ ਕਿ ਮੈਂ ਰੋਜੇ ਆ ਕੇ ਆਪਣਾ ਮੂੰਹ ਤੈਨੂੰ ਦਿਖਾਵਾਂ, ਕਿ ਮੈਂ ਪਰਮੇਸ਼ਵਰ ਆਪਣਾ ਮੂੰਹ ਤੈਨੂੰ ਆ ਕੇ ਦਿਖਾਵਾਂ, ਮੇਰੇ ਅੰਦਰ ਇਸ ਤਰ੍ਹਾਂ ਦੀ ਪਿਆਸ ਆ। ਦਾਊਦ ਕਹਿੰਦਾ ਇਹ ਕੀ ਆ, ਇਹ ਪਿਆਸ ਸਾਨੂੰ ਕੀ ਆ? ਉਹ ਰੱਬਾ ਸ਼ੱਕਾ ਲਾ ਦਾ ਮਸਾ ਪ੍ਰੈਜੈਂਸ ਦੇ ਵਿੱਚ ਪਤਾ ਕੀ ਹੋਵੇਗਾ? ਜਦੋਂ ਤੁਹਾਡੇ ਅੰਦਰ ਪਿਆਸ ਆਵੇਗੀ, ਸਮਝ ਗਏ ਨਾ, ਜਦੋਂ ਤੁਹਾਡੇ ਅੰਦਰ ਪਿਆਸ ਆਉਣ ਲੱਗ ਪਈ, ਰੋਜ਼ੇ ਮੈਂ ਪ੍ਰਭੂ ਦੀ ਹਜ਼ੂਰੀ ਜਾਵਾਂ, ਕਦੋਂ ਮੈਨੂੰ ਕੰਮ ਤੋਂ ਛੁੱਟੀ ਮਿਲੇ, ਕਦੋਂ ਮੇਰੀ ਜੋਬ ਖਤਮ ਹੋਵੇ, ਕਦੋਂ ਮੇਰੀ ਬਿਜ਼ਨਸ, ਮੈਂ ਆਪਣੀ ਦੁਕਾਨ ਸ਼ੋਪ ਕਲੋਜ਼ ਕਰਾਂ ਔਰ ਮੈਂ ਪਰਮੇਸ਼ਵਰ ਨਾਲ ਬੈਠਾ, ਕਦੋਂ ਮੈਂ ਮੀਟਿੰਗ ਖਤਮ ਕਰਾਂ ਲੋਕਾਂ ਨੂੰ ਮਿਲਣ ਤੋਂ ਬਾਅਦ, ਮੀਟਿੰਗ ਕਰੂਸੜ ਤੋਂ ਬਾਅਦ ਕਦੋਂ ਮੈਂ ਆਪਣੇ ਘਰ ਜਾਵਾਂ, ਆਪਣੇ ਰੂਮ 'ਚ ਜਾਵਾਂ, ਆਪਣੇ ਆਫਿਸ ਜਾਵਾਂ ਔਰ ਪ੍ਰਭੂ ਦੇ ਨਾਲ ਬੈਠਾਂ। ਇਹ ਆ ਜਦੋਂ ਤੁਹਾਡੇ ਅੰਦਰ ਇਹ ਪਿਆਸ ਆਉਣ ਲੱਗ ਪਈ, ਉਦੋਂ ਕੀ ਆ, ਸਟਾਰਟਿੰਗ ਆ, ਤੁਸੀਂ ਪਵਿੱਤਰ ਸਥਾਨ ਦੇ ਵਿੱਚ ਐਂਟਰ ਕਰ ਚੁੱਕੇ ਆ। ਇਹ ਸਟਾਰਟਿੰਗ, ਇਹ ਚਿੰਨ੍ਹ ਆ, ਤੁਸੀਂ ਪਵਿੱਤਰ ਸਥਾਨ 'ਚ ਐਂਟਰ ਕਰ ਚੁੱਕੇ। ਹੁਣ ਕਹਿੰਦਾ ਹਿਰਨੀ ਦੀ ਤਰ੍ਹਾਂ, ਬਹੁਤ ਵਧੀਆ ਗੱਲ ਕਹੀ ਦਾਊਦ ਨੇ, ਕਹਿੰਦਾ ਜਿੱਦਾਂ ਹਿਰਨੀ ਜਲ ਲਈ ਤਰਸਦੀ ਹੈ ਪਰਮੇਸ਼ਰ, ਮੈਂ ਵੀ ਇੱਦਾਂ ਤੇਰੇ ਲਈ ਤਰਸਦਾ ਹੈ। ਹਿਰਨੀ ਜਲ ਦੋ ਕਾਰਨਾਂ ਵਿੱਚ ਜਲ ਨੂੰ ਲੱਭਦੀ ਆ, ਇੱਕ ਤਾਂ ਹਿਰਨੀ ਇਸ ਲਈ ਜਲ ਕੋਲ ਜਾਂਦੀ ਆ ਕਿ ਉਹਨੂੰ ਪਿਆਸ ਲੱਗੀ ਹੋਈ ਆ, ਉਹ ਪਿਆਸੀ ਆ, ਉਹ ਪਿਆਸੀ ਆ, ਉਹਨੂੰ ਉਹਦੀ ਪਿਆਸ ਬੁਝਣੀ ਆ ਪਾਣੀ ਦੇ ਕੋਲ ਜਾ ਕੇ। ਦੂਸਰੀ ਕੀ ਆ, ਧਿਆਨ ਨਾਲ ਇਹ ਗੱਲ ਨੂੰ ਸੁਣਨਾ, ਤੁਹਾਨੂੰ ਪਵਿੱਤਰ ਆਤਮਾ ਟੱਚ ਕਰੇਗਾ ਇਸ ਗੱਲ ਦੇ ਦੁਆਰਾ। ਪਹਿਲਾਂ ਉਹਨੂੰ ਪਿਆਸ ਲੱਗਦੀ ਆ, ਉਹਦੀ ਪਿਆਸ ਬੁਝਦੀ ਆ। ਦੂਸਰਾ ਹਿਰਨੀ ਦੇ ਨਾਲ ਕੀ ਹੁੰਦਾ, ਹੋਲੀ ਸਪਿਰਿਟ ਨੂੰ ਦੱਸ ਰਿਹਾ, ਕੋਈ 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 ਚੱਲਦਾ ਚੱਲਦਾ ਇਸ ਵੀਡੀਓ ਨੂੰ ਦੇਖ ਰਿਹਾ, ਪ੍ਰਭੂ ਦਾ ਆਤਮਾ ਨੂੰ ਟੱਚ ਕਰ ਰਿਹਾ, ਤੇਰੀ ਜ਼ਿੰਦਗੀ ਦੇ ਸਾਰੇ ਹਾਲਾਤ ਬਦਲਣ ਜਾ ਰਹੇ ਆ। ਤੂੰ ਇੱਕ ਜਗ੍ਹਾ ਖੜਿਆ ਨਹੀਂ ਆ, ਤੂੰ, ਮੈਂ ਇੱਕ ਜੈਂਟ ਸਾ ਤੈਨੂੰ ਦੇਖ ਰਿਹਾ, ਤੂੰ ਤੁਰ ਰਿਹਾ, ਮੇਰੇ ਕੋਲ ਬੈਠ ਨਹੀਂ ਹੁੰਦਾ, ਮੇਰਾ ਸਰੀਰ ਸਾਥ ਨਹੀਂ ਦੇ ਰਿਹਾ, ਮੇਰੇ ਹਾਲਾਤ ਸਾਥ ਨਹੀਂ ਦੇ ਰਹੇ, ਕਰਜ਼ਿਆਂ ਦਾ ਬੋਝ, ਬਿਮਾਰੀ, ਬੱਚਿਆਂ ਦੀ ਟੈਨਸ਼ਨ, ਪੜ੍ਹਾਈ ਦੀ ਟੈਨਸ਼ਨ, ਕਿੱਦਾਂ ਖਾਵਾਂਗੇ, ਕਿੱਦਾਂ ਪੀਵਾਂਗੇ, ਰਿਸ਼ਤੇਦਾਰੀ ਟੈਨਸ਼ਨ, ਵਿਰੋਧ, ਪ੍ਰਾਰਥਨਾ ਕਰਾਂ ਪ੍ਰਭੂ। ਜਦੋਂ ਹੀ ਪ੍ਰਾਪ ਪਵਿੱਤਰ ਸਥਾਨ 'ਚ ਐਂਟਰ ਕਰਦੇ, ਤੁਹਾਨੂੰ ਹੁਣ ਮੇਰੀ ਪਿਆਸ ਬੁੱਝ ਚੁੱਕੀ ਹੈ, ਤੁਹਾਡੀ ਮਨ ਦੀ ਸੰਤੁਸ਼ਟੀ ਹੋ ਜਾਂਦੀ ਹੈ, ਔਰ ਕੀ ਹੁੰਦਾ, ਉਹਦੇ ਪੰਖਾਂ ਦੇ ਨੀਚੇ ਆ ਜਾਂਦੇ ਤੁਸੀਂ। ਹੁਣ ਕੀ ਆ, ਸ਼ਤਰੂ ਸ਼ੈਤਾਨ ਤੁਹਾਨੂੰ ਜਿੱਦਾਂ ਹਿਰਨੀ ਪਾਣੀ 'ਤੇ ਜਦੋਂ ਚੱਲ ਜਾਂਦੀ, ਉਹਨੂੰ ਕੁਛ ਲੱਭ ਨਹੀਂ ਪਾਉਂਦਾ ਜਾਨਵਰ, ਕੀ ਆ ਇਸੇ ਤਰ੍ਹਾਂ ਕੀ ਆ, ਹੁਣ ਸ਼ਤਰੂ ਕੀ ਹੋ ਗਈ ਗੱਲ ਕਲੀਅਰ? ਹਿਰਨੀ ਪਾਣੀ ਵਿੱਚ ਜਾਂਦੀ ਆ, ਛਿਪ ਜਾਂਦੀ ਆ, ਕਹਿੰਦਾ ਤੂੰ ਮੇਰੇ ਛਿਪਣੇ ਦਾ ਸਥਾਨ ਆ। ਜਦੋਂ ਮੈਂ ਫਿਰ ਦਾਊਦ ਨੇ ਇਹ ਵਰਡ ਬੋਲਿਆ ਕਿ ਜਦੋਂ ਮੈਂ ਪਾਣੀ ਵਿੱਚ, ਜਦੋਂ ਮੈਂ ਤੇਰੀ ਹਜ਼ੂਰੀ 'ਚ ਪਵਿੱਤਰ ਸਥਾਨ ਚਲ ਗਿਆ, ਮੈਂ ਇੱਦਾਂ ਮਹਿਸੂਸ ਕੀਤਾ ਜਿਹੜੇ ਸ਼ਤਰੂ ਮੈਨੂੰ ਸਤਾ ਰਹੇ, ਮੇਰੇ 'ਤੇ ਚੜ੍ਹਾਈ ਕਰਨਾ ਚਾਹੁੰਦੇ, ਡਰ ਰਿਹਾ ਮੈਨੂੰ, ਕਹਿੰਦਾ ਮੈਨੂੰ ਕਿਸੇ ਚੀਜ਼ ਦਾ ਹੁਣ ਡਰ ਨਹੀਂ ਆ, ਮੈਂ ਛਿਪ ਗਿਆ ਤੇਰੇ ਸਥਾਨ ਦੇ ਵਿੱਚ, ਜਿਹੜੇ ਸ਼ਤਰੂ ਮੇਰੇ ਖਿਲਾਫ ਬੋਲ ਰਹੇ ਆ, ਮੈਨੂੰ ਤਾਨੇ ਮੇਰੇ ਮਾਰ ਰਹੇ ਆ, ਲੋਕਾਂ ਦੀ ਗੱਲਾਂ ਮੇਰੇ ਤੋਂ ਸੁਣੀਆਂ ਨਹੀਂ ਜਾ ਰਹੀਆਂ, ਸ਼ੈਤਾਨ ਮੇਰੇ 'ਤੇ ਪ੍ਰੋਬਲਮਾਂ ਲੈ ਕੇ ਆ ਰਿਹਾ। ਕਹਿੰਦਾ ਤੂੰ ਮੇਰੇ ਛਿਪਣੇ ਦਾ ਸਥਾਨ ਹੈ, ਤੂੰ ਸੰਕਟ ਮੇ ਮੇਰੀ ਰਕਸ਼ਾ ਕਰੇਗਾ, ਕਹਿੰਦਾ ਤੂੰ ਮੇਰੇ ਛਿਪਣੇ ਦਾ ਸਥਾਨ ਆ, ਹੁਣ ਤੂੰ ਮੇਰੀ ਸੰਕਟ ਦੇ ਵਿੱਚ ਰਕਸ਼ਾ ਕਰੇਗਾ। ਇਹ ਆ ਜੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਦਾਊਦ ਨੇ ਪ੍ਰਾਪਤ ਕੀਤਾ, ਹਾਲੇਲੂਇਆ। ਔਰ ਕੀ ਹੈ, ਜਦੋਂ ਤੁਸੀਂ ਜਲ ਨੂੰ ਪੀ ਲੈਂਦੇ ਹੋ, ਜਦੋਂ ਹਿਰਨੀ ਪਾਣੀ ਕੋਲ ਚੱਲ ਜਾਂਦੇ, ਜਦੋਂ ਤੁਸੀਂ ਹੁਣ ਪ੍ਰਾਰਥਨਾ ਕਰ ਲੈਂਦੇ ਹੋ, ਹੁੰਦਾ ਨਾ ਅੱਜ ਮੈਂ ਘੰਟਾ ਪ੍ਰਾਰਥਨਾ ਕਰੀ, ਤੁਹਾਡਾ ਮਨ ਖੁਸ਼ ਹੋ ਜਾਂਦਾ, ਤੁਸੀਂ ਫੁੱਲ ਜਾਂਦੇ ਆਪਣੇ ਖੁਸ਼ੀ ਸਮਾਜ ਖੁਸ਼ੀ ਦੇ, ਤੁਹਾਡੇ ਉਧਰ ਬੋਲ ਨਹੀਂ ਹੁੰਦੇ, ਮੈਂ ਕਿਹੜੀ ਆ ਸਾਰੇ ਦੱਸਦੇ, ਮੈਂ ਅੱਜ ਪ੍ਰਾਰਥਨਾ ਕੀਤੀ ਪਾਸੀ, ਅੱਜ ਮੈਂ 2 ਘੰਟੇ ਪ੍ਰਾਰਥਨਾ ਕੀਤੀ, ਹੁਣ ਮੇਰਾ ਪ੍ਰਾਰਥਨਾ ਦਾ ਟਾਈਮ ਸੈੱਟ ਹੋ ਗਿਆ, ਮੇਰਾ ਟਾਈਮ ਟੇਬਲ ਸੈੱਟ ਹੋ ਗਿਆ, ਤੁਹਾਡੀ ਮਨ ਦੀ ਸੰਤੁਸ਼ਟੀ ਹੁੰਦੀ ਹੈ, ਹਾਲੇਲੂਇਆ। ਔਰ ਤੁਸੀਂ ਜਾਣ ਜਾਓਗੇ ਜਿਸ ਪਵਿੱਤਰ, ਉੱਥੇ ਤੁਸੀਂ ਸੱਚੀ ਆਰਾਧਨਾ ਇੱਕ ਸਟਾਰਟ ਹੋਊਗੀ, ਤੁਸੀਂ ਫੀਲ ਕਰੋਗੇ ਕਿ ਤੁਹਾਡੇ ਅੰਦਰ ਹੁਣ ਮਨ ਦੀ ਆਰਾਧਨਾ ਨਹੀਂ ਨਿਕਲ ਰਹੀ, ਉਸ ਪ੍ਰਾਰਥਨਾ ਦੇ ਸਥਾਨ ਵਿੱਚ ਤੁਹਾਡੇ ਮੂੰਹ ਤੋਂ ਸੱਚੀ ਆਰਾਧਨਾ ਨਿਕਲ ਰਹੀ ਹੈ। ਕਿਸੇ ਵੇਲੇ ਮੈਂ ਇੱਦਾਂ ਦੇ ਭਜਨ ਗਾਉਣਾ ਹੁੰਦਾ, ਮੈਨੂੰ ਰੋਣਾ ਆਉਂਦਾ, ਔਰ ਮੈਂ ਪੁਰਾਣੇ ਤੋਂ ਪੁਰਾਣੇ ਭਜਨ ਵੀ ਮੈਨੂੰ ਯਾਦ ਆਉਂਦੇ, ਔਰ ਜਦ ਮੈਂ ਗਾਉਂਦਾ ਔਰ ਮੈਨੂੰ ਪਤਾ ਲੱਗਦਾ ਸੱਚਮੁੱਚ ਮੈਂ ਪਵਿੱਤਰ ਸਥਾਨ 'ਚ ਐਂਟਰ ਕਰ ਚੁੱਕਾ, ਪਰ ਥੋੜ੍ਹਾ ਜਿਹਾ ਹੋਰ ਅੱਗੇ ਆ ਮਹਾਂ ਪਵਿੱਤਰ ਸਥਾਨ, ਬਸ ਨੇੜੇ ਹੀ ਆ ਮਹਾਂ ਪਵਿੱਤਰ ਸਥਾਨ,
ਸੱਚੀ ਆਰਾਧਨਾ ਮੇਰੇ ਅੰਦਰੋਂ ਨਿਕਲਣ ਲੱਗ ਪਈ ਹੈ। ਉਹ ਸਭ ਕੁਛ ਕੀ ਆਤਮਿਕ ਹੋ ਜਾਂਦਾ ਤੁਹਾਡੀ ਪ੍ਰਾਰਥਨਾ ਵਿੱਚ, ਕੁਛ ਸਰੀਰਕ ਨਹੀਂ ਰਹਿੰਦਾ, ਕੁਛ ਮੇਰੀ ਪ੍ਰਾਰਥਨਾ ਮੈਨੂੰ ਆਹ ਦੇ ਦੇ ਪ੍ਰਭੂ ਉਹ ਦੇ ਦੇ, ਸਭ ਪ੍ਰਾਰਥਨਾ ਦੇ ਵਿਸ਼ੇ ਖਤਮ ਹੋ ਜਾਂਦੇ ਆ। ਤੁਹਾਡੇ ਅੰਦਰ ਇੱਕੋ ਹੀ ਪ੍ਰਾਰਥਨਾ ਰਹਿੰਦੀ ਹੈ ਬਸ, ਔਰ ਤੁਹਾਡਾ ਸਭ ਕੁਛ ਸੁੰਦਰ ਬਣ ਜਾਵੇਗਾ, ਬਸ ਤੁਹਾਡਾ ਸਭ ਕੁਛ ਕੀ ਹੈ ਆਤਮਿਕ ਬਣ ਜਾਵੇਗਾ। ਹਾਲੇਲੂਇਆ। ਔਰ ਤੁਹਾਡਾ ਹਰ ਇੱਕ ਅੰਗ ਤੁਹਾਡੀ, ਮੈਂ ਤੁਹਾਨੂੰ ਥੋੜਾ ਜਿਹਾ ਉਹ ਬਸ ਪਵਿੱਤਰ ਮਹਾ ਪਵਿੱਤਰ ਸਥਾਨ ਚ ਆਪਾਂ ਐਂਟਰ ਕਰਨ ਲੱਗੇ ਹਾਂ। ਤੁਹਾਡਾ ਹਰ ਇੱਕ ਅੰਗ ਪਵਿੱਤਰ ਸਥਾਨ ਵਿੱਚ ਕਹਿੰਦਾ ਪ੍ਰਭੂ ਤੇਰੀ ਮਹਿਮਾ ਹੋਵੇ, ਤੁਹਾਡੇ ਹੱਥ ਕਹਿੰਦੇ ਪਰਮੇਸ਼ਵਰ ਤੇਰਾ ਧੰਨਵਾਦ ਹੋਵੇ, ਤੁਹਾਡਾ ਮੂੰਹ ਕਹਿੰਦਾ ਪ੍ਰਭੂ ਤੇਰਾ ਧੰਨਵਾਦ, ਤੂੰ ਮੈਨੂੰ ਉਸ ਪਾਪ ਤੋਂ ਬਚਾਇਆ, ਤੂੰ ਮੈਨੂੰ ਪਵਿੱਤਰ ਕੀਤਾ, ਤੂੰ ਮੈਨੂੰ ਬਾਈਕ ਦਿੱਤੀ, ਤੂੰ ਮੈਨੂੰ ਗੱਡੀ ਦਿੱਤੀ ਪਰਮੇਸ਼ਵਰ, ਤੂੰ ਮੈਨੂੰ ਅੱਛੀ ਟੀਮ ਦਿੱਤੀ, ਮੈਨੂੰ ਚਰਚ ਵਿੱਚ ਇੰਨੇ ਲੋਕ ਦਿੱਤੇ ਪ੍ਰਭੂ, ਤੂੰ ਮੈਨੂੰ ਯੋਗ ਸਮਝਿਆ ਕਿ ਮੈਂ ਇਸਤੇਮਾਲ ਹੋ ਸਕਾਂ ਤੇਰੀ ਸੇਵਾ ਲਈ, ਹਰ ਗੱਲ ਲਈ ਧੰਨਵਾਦ, ਜਿਹਨੇ ਤੁਸੀਂ ਕਦੇ ਨਹੀਂ ਧੰਨਵਾਦ ਕੀਤਾ ਹੋਣਾ। ਸਾਡੇ ਅੰਦਰੋਂ ਉਹ ਧੰਨਵਾਦ ਦੇ ਬੋਲ ਪਰਮੇਸ਼ਰ ਨਾਲ ਨਿਕਲਣੇ ਸ਼ੁਰੂ ਹੋ ਜਾਂਦੇ ਆ ਉਸ ਪਵਿੱਤਰ ਸਥਾਨ ਦੇ ਵਿੱਚ, ਜਿਹਦੇ ਲਈ ਕਦੇ ਧੰਨਵਾਦ ਨਹੀਂ ਕੀਤਾ ਹੋਣਾ। ਨਹੀਂ ਤਾਂ ਤੁਹਾਨੂੰ ਪ੍ਰਭੂ ਆਹ ਹੈ ਨਹੀਂ ਮੇਰੀ ਜ਼ਿੰਦਗੀ 'ਚ, ਉਹ ਹੈ ਨਹੀਂ, ਉਹ ਹੈ ਨਹੀਂ, ਕਦੇ ਧੰਨਵਾਦ ਨਿਕਲਦਾ ਪ੍ਰਭੂ ਤੂੰ ਇੰਨਾ ਕੁਝ ਦਿੱਤਾ ਉਹਦੇ ਲਈ ਧੰਨਵਾਦ, ਉਹ ਕਦੋਂ ਨਿਕਲੇਗਾ? ਜਦੋਂ ਸਰੀਰ ਮਰ ਜਾਵੇਗਾ, ਬਾਹਰੀ ਹਿੱਸੇ ਤੋਂ ਅੰਦਰ ਪਵਿੱਤਰ ਸਥਾਨ 'ਚ ਐਂਟਰ ਕਰ ਜਾਓਗੇ। ਇਹ ਆ ਇਹ ਪਵਿੱਤਰ ਸਥਾਨ ਦੇ ਚਿੰਨ। ਹੁਣ ਤੁਹਾਡੇ ਨਾਲ ਅਗਰ ਇਹ ਹੋ ਰਿਹਾ, ਗੁੱਡ ਨਿਊਜ਼ ਆ, ਮਹਾਂ ਪਵਿੱਤਰ ਸਥਾਨ ਤੁਹਾਡਾ ਐਂਟਰ ਕਰ ਰਿਹਾ। ਅਗਰ ਤੁਸੀਂ ਇਹ ਨਹੀਂ ਹੋ ਰਿਹਾ ਤਾਂ ਫਿਰ ਵੀ ਗੁੱਡ ਨਿਊਜ਼ ਆ, ਕਿਉਂਕਿ ਅੱਜ ਤੋਂ ਬਾਅਦ ਉਹ ਸਟਾਰਟ ਹੋਣ ਵਾਲਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੇਨ, ਆਮੇਨ। ਤੁਸੀਂ ਖੁਸ਼ ਹੋ? ਮੈਂ ਖੁਸ਼ ਹਾਂ, ਕਿਉਂਕਿ ਸਾਡੀ ਜ਼ਿੰਦਗੀ 'ਚ ਬਹੁਤ ਵੱਡਾ ਬਦਲਾਅ ਹੋਣ ਜਾ ਰਿਹਾ। ਤੁਸੀਂ ਖੁਸ਼, ਮੈਂ ਖੁਸ਼, ਹਾਲੇਲੂਇਆ। ਬੱਚੇ ਖੁਸ਼, ਬਾਪ ਖੁਸ਼, ਹਾਲੇਲੂਇਆ। ਤਾਰੀਫ ਤਾਂ ਤੁਸੀਂ ਹੁਣ ਨਹੀਂ ਕਰ ਸਕਦੇ, ਪਤਾ ਨਹੀਂ ਕਿਹੜੇ ਸਥਾਨ ਦੇ ਵਿੱਚ ਹੋਵੋਗੇ। ਤਾਰੀਫ ਕਰ ਦਿਓ ਪਰਮੇਸ਼ਵਰ ਦੀ, ਮੈਂ ਤਾਂ ਨਾ ਕਰ ਸਕਦਾ। ਕਰੋ ਤਾਰੀਫ ਪਰਮੇਸ਼ਵਰ ਦੀ, ਹਾਲੇਲੂਇਆ, ਹਾਲੇਲੂਇਆ। ਹੁਣ ਮਹਾ ਪਵਿੱਤਰ ਸਥਾਨ ਦੇ ਵਿੱਚ ਚੱਲੀਏ, 63 ਅਧਿਆਇ ਦੀ 2 ਵਾਇਸ, ਇਹਦੇ ਵਿੱਚ ਸਾਰਾ ਕੁਝ ਛਿਪਿਆ। ਫਿਰ ਉੱਥੇ ਆ ਗਏ ਆਪਾਂ ਮਹਾਂ ਪਵਿੱਤਰ ਸਥਾਨ ਦੇ ਵਿੱਚ। ਦਾਊਦ ਕੀ ਕਹਿੰਦਾ? 63 ਅਧਿਆਇ ਦੀ 2 ਅਧਿਆਇ। ਸਭ ਤੋਂ ਪਹਿਲਾਂ ਤੁਹਾਡੇ ਅੰਦਰ ਅਭਿਲਾਸ਼ਾ ਹੋਣੀ ਚਾਹੀਦੀ ਪਰਮੇਸ਼ਵਰ ਦੇ ਲਈ, ਦੂਸਰਾ ਪਿਆਸ, ਜਿੱਦਾਂ ਤੁਹਾਨੂੰ ਪਿਆਸ ਦੇ ਬਾਰੇ ਦੱਸਿਆ ਦਾਊਦ ਆਪਣੀ ਪਿਆਸ ਨੂੰ ਦਿਖਾ ਰਿਹਾ। ਤੀਸਰਾ ਕੀ ਆ? ਮਹਾਂ ਪਵਿੱਤਰ ਸਥਾਨ। ਕਹਿੰਦਾ ਪਹਿਲੀ ਗੱਲ ਦੇ ਵਿੱਚ, ਹੇ ਪਰਮੇਸ਼ਵਰ, ਤੂੰ ਮੇਰਾ ਪਰਮੇਸ਼ਵਰ ਹੈ, ਮੈਂ ਤੁਝੇ ਯਤਨ ਸੇ ਢੂੰਡੂੰਗਾ, ਮੈਂ ਤੁਝੇ ਯਤਨ ਸੇ ਪੂਰੀ ਮਿਹਨਤ ਸੇ, ਪੂਰੀ ਤਾਕਤ ਸੇ, ਪੂਰੇ ਬਲ ਸੇ, ਮੈਂ ਤੁਝੇ ਢੂੰਡੂੰਗਾ ਪਰਮੇਸ਼ਵਰ, ਮੈਂ ਤੁਝੇ ਪਾਕਰ ਹੀ ਰਹੂੰਗਾ, ਤੇਰੇ ਮਹਾਂ ਪਵਿੱਤਰ ਸਥਾਨ ਮੈਂ ਐਂਟਰ ਕਰਕੇ ਹੀ ਰਹੂੰਗਾ, ਮੈਂ ਆ ਰਿਹਾ ਹਾਂ ਪਰਮੇਸ਼ਵਰ ਤੇਰੀ ਹਜ਼ੂਰੀ ਮੈਂ। ਹਾਲੇਲੂਇਆ। ਔਰ ਕੀ ਆ ਤੁਹਾਡੀ ਪ੍ਰਾਰਥਨਾ? ਉਹ ਤੁਸੀਂ ਉਹਦੀ ਕਿਹੜੀ ਇੱਛਾ ਰੱਖੋਗੇ? ਇਸ ਪ੍ਰਕਾਰ ਸੇ ਮੈਨੇ, ਜਦੋਂ ਉਹਨੇ ਇਸ ਤਰ੍ਹਾਂ ਦੀ ਪ੍ਰਾਰਥਨਾ ਕੀਤੀ, ਔਰ ਮੈਂ ਤੇਰੀ ਮਹਿਮਾ ਔਰ ਸਾਮਰਥ ਨੂੰ, ਕਹਿੰਦਾ ਜਦੋਂ ਇਸ ਤਰ੍ਹਾਂ ਉਹਨੇ ਪ੍ਰਾਰਥਨਾ ਕੀਤੀ, ਕਹਿੰਦਾ ਮੈਂ ਤੈਨੂੰ ਯਤਨ ਨਾਲ ਲੱਭੂੰਗਾ, ਉਦੋਂ ਕੀ ਹੋ ਗਿਆ? ਫਿਰ ਉਹ ਕਿੱਥੇ ਪਹੁੰਚ ਗਿਆ? ਫਿਰ 2 ਅੱਜ ਵਿੱਚ ਉਹਨੇ ਕੀ ਕਿਹਾ? ਇਸ ਪ੍ਰਕਾਰ ਮੈਨੇ ਤੇਰੇ ਪਵਿੱਤਰ ਸਥਾਨ ਮੈਂ ਤੁਝ ਪਰ ਦ੍ਰਿਸ਼ਟੀ ਕੀ, ਤਾਂ ਕਿ ਤੇਰੀ ਸਾਮਰਥ ਔਰ ਮਹਿਮਾ ਕੋ ਦੇਖ ਪਾਊ। ਫਿਰ ਉਹਨੇ ਜੋ ਪਰਮੇਸ਼ਵਰ ਦੀ ਝਲਕ ਦੇਖੀ, ਇਹਨੇ ਉਹ ਬਿਆਨ ਕੀਤਾ ਕਿ ਮੈਂ ਪਿਆਸ ਰੱਖੀ, ਮੈਂ ਯਤਨ ਰੱਖਿਆ, ਮੈਂ ਅਭਿਲਾਸ਼ਾ ਰੱਖੀ, ਅਤੇ ਮੈਂ ਕੀ ਉਹਦੀ ਸਾਮਰਥ ਔਰ ਮਹਿਮਾ ਨੂੰ ਫਿਰ ਦੇਖ ਲਿਆ। ਹਾਲੇਲੂਇਆ। ਉਹ ਕਹਿੰਦਾ ਫਿਰ ਮੈਂ ਉਹਦੀ ਸਾਮਰਥ ਔਰ ਮਹਿਮਾ ਨੂੰ ਦੇਖ ਪਾ ਲਿਆ। ਹਾਲੇਲੂਇਆ। ਸਭ ਤੋਂ ਪਹਿਲਾਂ ਕੀ ਕਰਨਾ? ਪਰਮੇਸ਼ਵਰ ਨੂੰ ਖੋਜਣਾ। ਦੂਸਰੇ ਨੰਬਰ ਤੇ ਕੀ ਕਰਨਾ? ਆਪਣੇ ਆਪ ਲਈ ਮਰਨਾ। ਇਹ ਅਭਿਸ਼ੇਕ ਨੂੰ ਪਾਉਣ ਤੋਂ ਪਹਿਲਾਂ ਆਉਂਦਾ ਹੈ। ਅਭਿਸ਼ੇਕ ਨੂੰ ਪਾਉਣ ਤੋਂ ਪਹਿਲਾਂ ਕੀ ਆਉਣਾ? ਸਮਝ ਗਏ? ਜਦੋਂ ਪਰਮੇਸ਼ਵਰ ਦਾ ਅਭਿਸ਼ੇਕ, ਪਾਵਰ, ਸ਼ਕਤੀ ਤੁਹਾਡੀ ਜ਼ਿੰਦਗੀ 'ਚ ਆਉਣੀ ਆ, ਉਹ ਤੋਂ ਪਹਿਲਾਂ 2 ਚੀਜ਼ਾਂ ਤੁਹਾਡੀ ਜ਼ਿੰਦਗੀ 'ਚ ਆਉਣੀਆਂ। ਪਰਮੇਸ਼ਵਰ ਨੂੰ ਖੋਜਣਾ ਸਟਾਰਟ ਹੋ ਜਾਣਾ ਤੁਸੀਂ, ਔਰ ਆਪਣੇ ਆਪ ਲਈ ਜਦੋਂ ਮਰਨਾ ਸਟਾਰਟ ਕਰ ਦਿੱਤਾ, ਤਾਂ ਅਭਿਸ਼ੇਕ ਤੁਹਾਡੀ ਜ਼ਿੰਦਗੀ 'ਚ ਆਵੇਗਾ। ਇਹ 2 ਚੀਜ਼ਾਂ ਅਭਿਸ਼ੇਕ ਤੋਂ ਪਹਿਲਾਂ ਆਉਣੀਆਂ ਜਾਂ ਖੋਜਣਾ, ਪਿਆਸ, ਯਤਨ ਪਰਮੇਸ਼ਵਰ ਨੂੰ ਪਾਉਣ ਦਾ, ਔਰ ਕੀ ਆ ਆਪਣੇ ਆਪ ਲਈ ਮਰਨਾ ਸਟਾਰਟਿੰਗ, ਤਾਂ ਅਭਿਸ਼ੇਕ ਤੁਹਾਡੀ ਜ਼ਿੰਦਗੀ 'ਚ ਆ ਰਿਹਾ ਜਲਦੀ, ਅਗਰ ਤੁਸੀਂ ਇਹ ਚੀਜ਼ ਸਟਾਰਟ ਕਰੋਗੇ। ਹਾਲੇਲੂਇਆ। ਇਹ ਕੀ ਆ? ਇਹ ਮਹਾ ਪਵਿੱਤਰ ਸਥਾਨ ਦੇ ਵਿੱਚ, ਇਹ ਮਹਾ ਪਵਿੱਤਰ ਸਥਾਨ ਦੇ ਵਿੱਚ ਮਿਲਦਾ ਆ। ਹਾਲੇਲੂਇਆ। ਹੁਣ ਮੈਂ ਤੁਹਾਨੂੰ ਦੱਸਾਂ ਮਹਾਂ ਪਵਿੱਤਰ ਸਥਾਨ 'ਚ ਕੀ ਹੁੰਦਾ। ਹੁਣ ਥੋੜ੍ਹਾ ਜਿਹਾ ਸ਼ਾਂਤੀ ਵਾਲਾ ਮਾਹੌਲ ਆ ਗਿਆ, ਥੋੜ੍ਹਾ ਜਿਹਾ ਹੋਰ। ਹੁਣ ਮੈਂ ਤੁਹਾਨੂੰ ਇੰਨਾ ਗਰਜ ਕੇ ਗੱਲ ਨਹੀਂ ਕਰ ਸਕਦਾ। ਮਹਾਂ ਪਵਿੱਤਰ ਸਥਾਨ 'ਚ ਪਤਾ ਕੀ ਹੁੰਦਾ? ਪਵਿੱਤਰ ਸਥਾਨ 'ਚ ਤੁਸੀਂ ਇਹ ਕੁਛ ਕਰਦੇ ਆ, ਘੁੰਮ ਰੋਂਦੇ ਆ, ਪਿਆਰ ਨਾਲ, ਦਿਲ ਨਾਲ ਧੰਨਵਾਦ ਕਰਦੇ ਆ, ਬਹੁਤ ਕੁਛ ਪਰਮੇਸ਼ਵਰ ਨਾਲ ਕਰਦੇ ਆ। ਔਰ ਉੱਥੇ ਜਦੋਂ ਮਹਾਂ ਪਵਿੱਤਰ ਸਥਾਨ 'ਚ ਪਤਾ ਕੀ ਹੁੰਦਾ? ਚੁੱਪ ਹੋ ਜਾਂਦੇ ਤੁਸੀਂ, ਬਸ ਸ਼ਾਂਤੀ। ਮਹਾਂ ਪਵਿੱਤਰ ਸਥਾਨ ਵਿੱਚ ਕੋਈ ਬੋਲ ਨਹੀਂ ਤੁਹਾਡੇ ਮੂੰਹ ਚੋਂ ਨਿਕਲਦਾ, ਕੋਈ ਪ੍ਰਾਰਥਨਾ ਨਹੀਂ, ਕੋਈ ਧੰਨਵਾਦ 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 ਧੰਨਵਾਦ, ਹਾਲੇਲੂਇਆ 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 ਹਾਲੇਲੂਇਆ, ਤੇਰੇ ਕੋੜੇ ਖਾਣਾ ਚੰਗਾ ਹੋ ਗਿਆ, ਤੇਰੇ ਲਹੂ ਬਣਨਾ ਮਾਫੀ ਹੋ ਗਈ, ਤੂੰ ਮੇਰਾ ਚਰਵਾਹ ਘਟੀ ਨਹੀਂ ਹੋ ਗਈ, ਤੂੰ ਅੰਨਾ ਨੂੰ ਪੁੱਤਰ ਦਿੱਤਾ ਮੈਨੂੰ ਵੀ ਦੇ, ਕੁਛ ਨਹੀਂ, ਬਸ ਕੋਈ ਪ੍ਰਾਰਥਨਾ ਨਹੀਂ, ਕੋਈ ਗਾਣਾ ਨਹੀਂ, ਕੋਈ ਵਜਾਣਾ ਨਹੀਂ, ਸਿਰਫ ਬਸ ਸ਼ਾਂਤ ਪ੍ਰਾਰਥਨਾ, ਬਸ ਸਿਰਫ ਉਹਨੂੰ ਮਹਿਸੂਸ ਕਰੂੰਗਾ ਉਹਦੀ ਪ੍ਰੈਜੈਂਸ ਨੂੰ।
ਹਾਲੇਲੂਇਆ 42 ਵਿੱਚ 42 ਦੀ ਭਜਨ ਸਹਿਤਾ 42 ਦੀ 7 ਵਿੱਚ ਦੱਸਦਾ ਮੈਂ ਕੀ ਹੋ ਰਿਹਾ ਇੱਥੇ 42 ਦੀ ਮੈਂ ਇੱਕ ਤੋਂ ਪੜਿਆ ਸੀ 7 ਵਿੱਚ ਪਤਾ ਕੀ ਹੋ ਰਿਹਾ ਦੇਖੋ 7 ਵਿੱਚ ਕੀ ਹੋ ਗਿਆ ਦਾਊਦ ਕੀ ਕਹਿ ਰਿਹਾ ਫਿਰ ਕਹਿੰਦਾ ਜੈਸੇ ਜਲਦ ਰਾਏ ਭਜਨ ਸਹਿਤਾ ਜਬੂਰਾਂ ਦੀ ਪੋਥੀ 42 ਦੀ 7 ਆਇਤ ਜੈਸੇ ਜਲਦ ਰਾਓ ਕਾ ਸ਼ਬਦ ਸੁਣਕਰ ਜਲ ਕੋ ਪੁਕਾਰਤਾ ਹੈ ਜੈਸੇ ਜਲਦ ਰਾਓ ਕਾ ਸ਼ਬਦ ਸੁਣਕਰ ਜਲ ਜਲ ਕੋ ਪੁਕਾਰਤਾ ਹੈ ਤੇਰੀ ਸਾਰੀ ਤਰੰਗੇ ਔਰ ਲਹਿਰੋਂ ਮੇ ਮੈਂ ਡੂਬ ਗਿਆ ਕਹਿੰਦਾ ਜਿੱਦਾਂ ਜਲ ਜਲ ਨੂੰ ਪੁਕਾਰਦਾ ਤੇਰੀ ਸਾਰੀਆਂ ਲਹਿਰਾਂ ਦੇ ਵਿੱਚ ਤੇਰੀ ਤਰੰਗਾਂ ਦੇ ਵਿੱਚ ਦਾਊਦ ਕਹਿੰਦਾ ਮੈਂ ਡੁੱਬ ਗਿਆ ਹੁਣ ਉਹਦੇ ਸ਼ਬਦ ਦੇਖੋ ਕੀ ਹੋ ਗਏ ਕਹਿੰਦਾ ਮੈਂ ਡੁੱਬ ਗਿਆ ਪਰਮੇਸ਼ਵਰ ਪਹਿਲਾਂ ਯਤਨ ਰੱਖ ਰਿਹਾ ਪਹਿਲਾਂ ਅਭਿਲਾਸ਼ਾ ਫਿਰ ਪਿਆਸ ਪਰਮੇਸ਼ਵਰ ਦੀ ਫਿਰ ਕਹਿੰਦਾ ਮੈਂ ਤੇਰੀ ਤਰੰਗਾਂ ਦੇ ਵਿੱਚ ਤੇਰੀ ਲਹਿਰਾਂ ਦੇ ਵਿੱਚ ਡੁੱਬ ਗਿਆ ਪਰਮੇਸ਼ਵਰ ਹੋ ਸਕਦਾ ਤੁਸੀਂ ਦੋ ਦੋ ਘੰਟੇ ਇੱਦਾਂ ਬੈਠੇ ਰਹੋ ਡੁੱਬ ਖੋ ਜਾਓਗੇ ਤੁਸੀਂ ਪਰਮੇਸ਼ਵਰ ਦੀ ਪ੍ਰੈਸੈਂਸ ਦੇ ਵਿੱਚ ਇੱਕ ਅਦਭੁਤ ਮਹਾ ਪਵਿੱਤਰ ਸਥਾਨ ਦੇ ਵਿੱਚ ਤੁਸੀਂ ਚਲੇ ਜਾਓਗੇ ਔਰ ਤੁਸੀਂ ਮਹਿਸੂਸ ਕਰ ਪਾਓਗੇ ਉਹਦੀ ਪ੍ਰੈਸੈਂਸ ਨੂੰ ਹਾਲੇਲੂਇਆ ਉਹ ਉਸ ਤੋਂ ਬਾਅਦ ਸਭ ਕੁਝ ਤੁਹਾਡੀ ਲਾਈਫ ਦੇ ਵਿੱਚ ਤੁਸੀਂ ਲਹਿਰਾਂ ਦੇ ਵਿੱਚ ਡੁੱਬ ਜਾਓਗੇ ਸਮਝ ਗਏ ਤੁਸੀਂ ਬਸ ਉੱਥੇ ਚੁੱਪ ਉੱਥੇ ਸ਼ਾਂਤੀ ਹੈ ਮਹਾ ਪਵਿੱਤਰ ਸਥਾਨ ਸਮਝ ਗਏ ਹੁਣ ਤੁਸੀਂ ਇਹ ਪ੍ਰਾਰਥਨਾ ਮੇਰੀ ਪੂਰੀ ਟੀਮ ਵਧਣ ਵਾਲੀ ਹੈ ਇਸ ਪ੍ਰਾਰਥਨਾ ਨੂੰ ਸੁਣ ਕੇ ਮੇਰੀ ਪੂਰੀ ਚਰਚ ਵਧਣ ਵਾਲੀ ਹੈ ਔਨਲਾਈਨ ਮੇਰੀ ਸਾਰੀ ਫੈਮਿਲੀ ਫੇਸਬੁੱਕ ਦੀ ਵਧਣ ਵਾਲੀ ਹੈ ਪ੍ਰਾਰਥਨਾ ਦੇ ਵਿੱਚ ਔਰ ਮੈਂ ਤੁਹਾਨੂੰ ਦੇਖ ਰਿਹਾ ਵੱਡੇ ਵੱਡੇ ਮਿਰਕਲ ਦੀ ਗਵਾਹੀਆਂ ਨਾਲ ਜ਼ਬਰਦਸਤ ਗਵਾਹੀਆਂ ਦੇ ਨਾਲ ਹਾਲੇਲੂਇਆ ਇਸ ਵਚਨ ਤੋਂ ਬਾਅਦ ਜ਼ਬਰਦਸਤ ਗਵਾਹੀਆਂ ਨੂੰ ਹਾਲੇਲੂਇਆ ਹੁਣ ਸੁਣੇ ਤੁਸੀਂ ਮੈਂ ਤੁਹਾਨੂੰ ਕੀ ਦੱਸ ਰਿਹਾ ਬਾਈਬਲ ਦੇ ਵਿੱਚ ਸਾਰੇ ਵਚਨ ਦੇ ਅਨੁਸਾਰ ਮੈਂ ਤੁਹਾਨੂੰ ਦੱਸਦਾ ਸਭ ਤੋਂ ਪਹਿਲਾਂ ਬਾਹਰੀ ਹਿੱਸੇ ਵਿੱਚ ਕੀ ਕਰਦਾ ਹੁਣ ਸੁਣਨਾ ਤਿੰਨ ਪਾਠ ਸੀਗੇ ਬਾਹਰੀ ਹਿੱਸਾ ਪਵਿੱਤਰ ਸਥਾਨ ਮਹਾ ਪਵਿੱਤਰ ਸਥਾਨ ਬਾਹਰੀ ਹਿੱਸੇ ਵਿੱਚ ਤੁਹਾਡਾ ਮੂੰਹ ਪ੍ਰਾਰਥਨਾ ਕਰਦਾ ਧੰਨਵਾਦ ਹਾਲੇਲੂਇਆ ਪ੍ਰਭੂ ਤੇਰਾ ਧੰਨਵਾਦ ਮੇਰੇ ਪਾਪਾ ਨੂੰ ਮਾਫ਼ ਕਰ ਪ੍ਰਭੂ ਮੈਨੂੰ ਆ ਦੇ ਮੈਨੂੰ ਉਹ ਦੇ ਸਿਰਫ ਕੀ ਹੈ ਤੁਹਾਡਾ ਮੂੰਹ ਪ੍ਰਾਰਥਨਾ ਕਰਦਾ ਔਰ ਪਵਿੱਤਰ ਸਥਾਨ ਦੇ ਵਿੱਚ ਕੀ ਕਰਦਾ ਤੁਹਾਡਾ ਪਵਿੱਤਰ ਸਥਾਨ 'ਚ ਜਦੋਂ ਤੂੰ ਚੱਲ ਜਾਂਦੇ ਆ ਤੁਹਾਡਾ ਮਨ ਪ੍ਰਾਰਥਨਾ ਕਰਦਾ ਤੁਹਾਡੇ ਸਰੀਰਕ ਵਿਸ਼ੇ ਖਤਮ ਹੋ ਜਾਂਦੇ ਆ ਤੁਹਾਡਾ ਮਨ ਸੱਚੀ ਅਰਾਧਨਾ ਸੱਚਾ ਧੰਨਵਾਦ ਸੱਚੀ ਸਤੁਤੀ ਦੀ ਭੇਂਟ ਔਰ ਉਹਦੇ ਨਾਲ ਪਿਆਰ ਕੰਬਣਾ ਸ਼ੁਰੂ ਉਹਦੇ ਪਿਆਰ ਦੀ ਗਰਮਾਹਟ 'ਚ ਰੋਣਾ ਸ਼ੁਰੂ ਉਹਦੇ ਕਰੂਸ ਦਾ ਯਾਦ ਆਉਂਦਾ ਉਹਦੇ ਕਰੂਸ ਨੂੰ ਦੇਖ ਕੇ ਰੋਣਾ ਆਉਂਦਾ ਸੋਚੋ ਤੁਸੀਂ ਭੁੱਲ ਗਏ ਆ ਉਹਦੀ ਕਰੂਸ ਨੂੰ ਭੁੱਲੋ ਨਾ ਜਦੋਂ ਪ੍ਰਭੂ ਭੋਜ ਲੈਂਦੇ ਉਹਦੇ ਕਰੂਸ ਨੂੰ ਯਾਦ ਕਰੋ ਪ੍ਰਭੂ ਕਹਿੰਦਾ ਮੇਰੇ ਸਮਰਣ ਵਿੱਚ ਯਾਦ ਕੀਤਾ ਕਰਿਆ ਕਰੋ ਮੇਰੇ ਮਾਸ ਨੂੰ ਜੋ ਮੇਰੀ ਦੇਹ ਨੂੰ ਜੋ ਤੁਹਾਡੇ ਲਈ ਤੋੜੀ ਗਈ ਪਿੱਠ ਉੱਤੇ ਕੋੜੇ ਮਾਰੇ ਗਏ ਸਿਰ ਉੱਤੇ ਕੰਡਿਆਂ ਵਾਲਾ ਤਾਜ ਪਹਿਨਾਇਆ ਗਿਆ ਮੇਰੇ ਹੱਥਾਂ ਪੈਰਾਂ ਵਿੱਚ ਕੀਲ ਠੋਕੇ ਗਏ ਮੇਰੀ ਦਾੜੀ ਨੂੰ ਪੁੱਟਿਆ ਗਿਆ ਮੇਰੇ ਉੱਤੇ ਥੁੱਕਿਆ ਗਿਆ ਉਹਨੂੰ ਯਾਦ ਕਰੋ ਉਹਨੂੰ ਯਾਦ ਕਰੋ ਇਹ ਕਦੋਂ ਯਾਦ ਆਉਂਦੀ ਹੈ ਸੱਚਾ ਜਦੋਂ ਸੱਚੇ ਆਂਸੂ ਕਦੋਂ ਆਉਂਦੇ ਆ ਜਦੋਂ ਪਵਿੱਤਰ ਸਥਾਨ ਦੇ ਵਿੱਚ ਕੀ ਤੁਹਾਡਾ ਮਨ ਪ੍ਰਾਰਥਨਾ ਕਰਦਾ ਮਨ ਸਰੀਰ ਵਿੱਚੋਂ ਮੇਰੇ ਭੈਣੋ ਭਰਾਵੋ ਮੇਰੇ ਬੱਚਿਓ ਸਰੀਰਕ ਪ੍ਰਾਰਥਨਾ ਕਰਕੇ ਮੁੜ ਨਾ ਜਾਓ ਪ੍ਰਾਰਥਨਾ ਵਿੱਚ ਪਵਿੱਤਰ ਸਥਾਨ ਵਿੱਚ ਪ੍ਰਵੇਸ਼ ਕਰੋ ਪਵਿੱਤਰ ਸਥਾਨ 'ਚ ਪ੍ਰਵੇਸ਼ ਕਰੋ ਮੈਂ ਆਪਣੇ ਚਰਚ ਦੇ ਆਪਣੀ ਟੀਮ ਦੇ ਲੋਕਾਂ 'ਤੇ ਆ ਰਿਹਾ ਸਿਰ 'ਤੇ ਹੱਥ ਰੱਖਣ ਲਈ ਤੁਸੀਂ ਪਵਿੱਤਰ ਆਤਮਾ ਨਾਲ ਪਰ ਮੇਰੀ ਪੂਰੀ ਚਰਚ ਤੁਹਾਨੂੰ ਪਤਾ ਮੇਰੀ ਚਰਚ ਔਨਲਾਈਨ ਅੱਜ ਮੈਨੂੰ ਪਵਿੱਤਰ ਆਤਮਾ ਨੇ ਤੁਹਾਡੇ ਨਾਲ ਗੱਲ ਕਰਨ ਨੂੰ ਕਿਹਾ ਮੇਰੀ ਪੂਰੀ ਚਰਚ ਖੜੀ ਹੈ ਬਾਹਰ ਪੰਡਾਲ ਦੇ ਵਿੱਚ ਅਲੱਗ ਅਲੱਗ ਕਮਰਿਆਂ ਦੇ ਵਿੱਚ ਹਾਲਾਂ ਦੇ ਵਿੱਚ ਖੜੀ ਹੋਈ ਹੈ ਪੂਰੀ ਚਰਚ ਔਰ ਤੋਂ ਉਹਨਾਂ 'ਤੇ ਮੈਂ ਲੇ ਹੈਂਡ ਕਰਨ ਜਾ ਰਿਹਾ ਔਰ ਉਹ ਪਵਿੱਤਰ ਆਤਮਾ ਨੂੰ ਮਹਾਂ ਪਵਿੱਤਰ ਸਥਾਨ 'ਚ ਐਂਟਰ ਕਰਨ ਵਾਲੇ ਹੈ ਆ ਰਿਹਾ ਮੈਂ ਚਰਚ ਮੇਰੀ ਟੀਮ ਮੇਰੇ ਹਰ ਡਿਪਾਰਟਮੈਂਟ ਦੇ ਮੈਂਬਰ ਮੈਂ ਆ ਰਿਹਾ ਤੁਹਾਡੇ ਕੋਲ ਅਗਰ ਤੁਸੀਂ ਵੇਟ ਕਰ ਰਹੇ ਔਰ ਇੰਤਜ਼ਾਰ ਕਰ ਰਹੇ ਮੈਂ ਆ ਰਿਹਾ ਤੁਹਾਡੇ 'ਤੇ ਲੇ ਹੈਂਡ ਕਰਨ ਦੇ ਲਈ ਪਵਿੱਤਰ ਸਥਾਨ ਤੁਹਾਡਾ ਇੰਤਜ਼ਾਰ ਕਰ ਰਿਹਾ ਮਹਾਂ ਪਵਿੱਤਰ ਸਥਾਨ ਤੁਹਾਡੀ ਆਤਮਿਕ ਪ੍ਰਾਰਥਨਾ ਹੋ ਜਾਵੇਗੀ ਪਵਿੱਤਰ ਸਥਾਨ ਦੇ ਵਿੱਚ ਤੁਹਾਡਾ ਮਨ ਗੱਲਾਂ ਕਰੇਗਾ ਪਰਮੇਸ਼ਰ ਦਾ ਮਨ ਔਰ ਮਹਾਂ ਪਵਿੱਤਰ ਸਥਾਨ ਵਿੱਚ ਕੀ ਹੋਵੇਗਾ ਜੋ ਮੇਰੀ ਆਤਮਾ ਕਿੱਦਾਂ ਦਾਊਦ ਕੀ ਕਹਿੰਦਾ ਜਲ ਜਲ ਨੂੰ ਪੁਕਾਰਦਾ ਆਤਮਾ ਆਤਮਾ ਨਾਲ ਗੱਲਾਂ ਕਰੇਗੀ ਹੁਣ ਬਸ ਸਾਡਾ ਬਸ ਸਰੀਰ ਭੁੱਲ ਗਏ ਤੁਸੀਂ ਨਾ ਮੂੰਹ ਬੋਲੇਗਾ ਨਾ ਮਨ ਬੋਲੇਗਾ ਨਾ ਜਵਾਨ ਬੋਲੇਗੀ ਨਾ ਮਨ ਬੋਲੇਗਾ ਬਸ ਆਤਮਾ ਆਤਮਾ ਨਾਲ ਮਿਲ ਚੁੱਕੀ ਹੈ ਤੁਹਾਡੀ ਪਰਮੇਸ਼ਵਰ ਦੇ ਨਾਲ ਉਹ ਸਥਾਨ ਹੈ ਇਹ ਪਤਾ ਕਿਹੜਾ ਹੈ ਮਹਾਪਵਿੱਤਰ ਸਥਾਨ ਪਤਾ ਕਿਹੜਾ ਆ ਕੀ ਨਿਸ਼ਾਨੀ ਹੈ ਕਿ ਤੁਸੀਂ ਮਹਾਪਵਿੱਤਰ ਸਥਾਨ 'ਚ ਐਂਟਰ ਕਰ ਚੁੱਕੇ ਤੁਸੀਂ ਨਿਰੰਤਰ ਪ੍ਰਾਰਥਨਾ ਕਰੋਗੇ ਫਿਰ ਕਹੋ ਰੋਜ਼ੇ ਮੂੰਹ ਦਿਖਾਓਗੇ ਪਰਮੇਸ਼ਵਰ ਨੂੰ ਰੋਜ਼ ਪ੍ਰਾਰਥਨਾ ਨਿਰੰਤਰ ਪ੍ਰਾਰਥਨਾ ਇੱਕ ਦਿਨ ਦੀ ਪ੍ਰਾਰਥਨਾ ਨਹੀਂ ਦੋ ਦਿਨ ਦੀ ਪ੍ਰਾਰਥਨਾ ਨਹੀਂ ਮੈਂ ਤੁਹਾਨੂੰ ਦੱਸਦਾ ਕੋਈ ਪਾਵਰਫੁਲ ਮੀਟਿੰਗ ਤੁਹਾਨੂੰ ਬਦਲ ਨਹੀਂ ਸਕਦੀ ਜਿੰਨੀ ਵੱਡੀ ਮਰਜ਼ੀ ਅਭਿਸ਼ੇਕ ਦਾਸ ਦੀ ਚਰਚ ਵਿੱਚ ਚਲ ਜਾਓ ਕੋਈ ਚਰਚ ਤੁਹਾਨੂੰ ਬਦਲ ਨਹੀਂ ਸਕਦੀ ਅਗਰ ਤੁਹਾਡੀ ਵਿਅਕਤੀਗਤ ਪ੍ਰਾਰਥਨਾ ਨਹੀਂ ਆ ਅਗਰ ਤੁਹਾਡਾ ਪਰਸਨਲ ਪ੍ਰਾਰਥਨਾ ਦਾ ਸਮੇਂ ਨਹੀਂ ਆ ਪਰਮੇਸ਼ਵਰ ਦੇ ਨਾਲ ਸੰਗਤੀ ਨਹੀਂ ਆ ਕਿਉਂਕਿ ਪਾਵਰਫੁਲ ਮੀਟਿੰਗ ਦੇ ਵਿੱਚ ਤੁਸੀਂ ਫਲੋ ਇਕੱਠਾ ਕਰਦੇ ਆ ਤੁਹਾਡੇ ਅੰਦਰ ਪਾਵਰ ਆਉਂਦੀ ਆ ਮੈਂ ਚਮਤਕਾਰ ਦੇਖ ਕੇ ਮਿਰਕਲ ਦੇਖ ਕੇ ਪਰਮੇਸ਼ਵਰ ਦੇ ਵਚਨ ਨੂੰ ਸੁਣ ਕੇ ਕਿ ਅੱਜ ਮੈਂ ਘਰ ਜਾ ਕੇ ਪ੍ਰਾਰਥਨਾ ਕਰਨੀ ਆ ਘਰ ਜਾ ਕੇ ਪ੍ਰਾਰਥਨਾ ਕਰਨੀ ਹੈ ਪ੍ਰਾਰਥਨਾ ਕਰਨੀ ਹੈ ਪਰ ਤੁਸੀਂ ਆਤਮਾ ਦੀ ਆਵਾਜ਼ ਨਹੀਂ ਸੁਣਦੇ ਉਸ ਟਾਈਮ ਤਾਂ ਆਤਮਾ ਨੂੰ ਕਹਿੰਦੇ ਮੈਂ ਪ੍ਰਾਰਥਨਾ ਕਰੂੰਗਾ ਘਰ ਜਾ ਕੇ ਕੋਈ ਪ੍ਰਾਰਥਨਾ ਨਹੀਂ ਇਹ ਘਰ ਜਾ ਕੇ ਕੋਈ ਪ੍ਰਾਰਥਨਾ ਨਹੀਂ ਕੋਈ ਨਿਰੰਤਰ ਪ੍ਰਾਰਥਨਾ ਨਹੀਂ ਹੈ ਅਸੀਂ ਚੁੱਪ ਹੋ ਜਾਂਦੇ ਹਾਂ ਤੁਸੀਂ ਸ਼ਾਂਤ ਹੋ ਜਾਂਦੇ ਹਾਂ
ਔਰ ਕੀ ਹੈ ਇਹ ਇਹ ਪ੍ਰਾਰਥਨਾ ਨਹੀਂ ਹੈ ਤੁਹਾਡੀ ਪਰਸਨਲ ਪ੍ਰੇਅਰ ਹੀ ਤੁਹਾਨੂੰ ਬਦਲ ਸਕਦੀ ਹੈ ਸੰਬੰਧੀ ਤੁਹਾਨੂੰ ਬਦਲ ਸਕਦਾ ਕੋਈ ਮੈਨ ਆਫ ਗੋਡ ਵੀ ਤੁਹਾਨੂੰ ਸਦਾ ਲਈ ਚੇਂਜ ਨਹੀਂ ਕਰ ਸਕਦਾ ਤੁਹਾਡੀ ਆਪਣੀ ਪ੍ਰਾਰਥਨਾ ਹੀ ਤੁਹਾਨੂੰ ਬਦਲ ਸਕਦੀ ਹੈ ਇਹ ਤੁਹਾਡੀ ਪਾਵਰਫੁਲ ਮੀਟਿੰਗ ਕੇਵਲ ਤੁਹਾਨੂੰ ਫਲੋ ਦੇਵੇਗੀ ਪਾਵਰ ਦੇਵੇਗੀ ਤੁਹਾਡੀ ਮਦਦ ਕਰੇਗੀ ਲੇ ਹੈਂਡ ਤੁਹਾਡੀ ਮਦਦ ਕਰੇਗਾ ਪਰ ਕਰਨਾ ਤੁਸੀਂ ਆ ਔਰ ਜਦੋਂ ਮਹਾਪਵਿੱਤਰ ਸਾਂਝ ਚੱਲ ਜਾਂਦੇ ਆ ਫਿਰ ਕੀ ਹੈ ਨਿਰੰਤਰ ਪ੍ਰਾਰਥਨਾ ਸ਼ੁਰੂ ਹੋ ਜਾਂਦੀ ਆ ਹਰ ਰੋਜ਼ ਪ੍ਰਾਰਥਨਾ ਸਵੇਰ ਦੁਪਹਿਰ ਬਾਈਬਲ ਲੈ ਕੇ ਨਿਰੰਤਰ ਪ੍ਰਾਰਥਨਾ 'ਚ ਲੱਗੇ ਰਹੋ ਤੁਰਦੇ ਫਿਰਦੇ ਗੱਡੀ ਚਲਾਉਂਦੇ ਹੋ ਰੱਬ ਅਸ਼ਾ ਬਾ ਰੱਖ ਅੱਲਾ ਖੋ ਰੇ ਖਾਸੀ ਖੱਬਾ ਲਾ ਰੱਬ ਬਾ ਬਾ ਰੱਦਾ ਨਮਸਾ ਰੱਬਾ ਦਾ ਰੱਬਾ ਖਾਣਾ ਬਣਾਉਂਦੇ ਹੋ ਰੱਬ ਬਾ ਬਾ ਲਿਖਾ ਰੱਬਾ ਪ੍ਰਭੂ ਤੇਰਾ ਨਾਮ ਹੈ ਮਹਾਨ ਪ੍ਰਭੂ ਤੂੰ ਸੁੰਦਰ ਹੈ ਪ੍ਰਭੂ ਤੇਰਾ ਧੰਨਵਾਦ ਹਰ ਜਗ੍ਹਾ ਆਰਾਧਨਾ ਬਸ ਹਰ ਜਗ੍ਹਾ ਪਰਮੇਸ਼ਰ ਦੀ ਆਰਾਧਨਾ ਸਟਾਰਟ ਹੋ ਜਾਂਦੀ ਹੈ ਹਾਲੇ ਲੋਹੀ ਆ ਔਰ ਨਿਰੰਤਰ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਸ਼ੁਰੂ ਹੋ ਜਾਂਦੀ ਹੈ ਹਾਲੇ ਲੋਹੀ ਆ ਤੁਸੀਂ ਉਹਦੀ ਮਹਿਮਾ ਦੇ ਨਾਲ ਭਰ ਜਾਂਦੇ ਆ ਤੁਸੀਂ ਉਹਦੀ ਮਹਿਮਾ ਦੇ ਨਾਲ ਭਰ ਜਾਂਦੇ ਆ ਹੁਣ ਤੁਹਾਨੂੰ ਕੀ ਆ ਹੁਣ ਤੁਹਾਡੇ ਅੰਦਰ ਪਤਾ ਕੀ ਹੁੰਦਾ ਤੁਸੀਂ ਮਹਿਮਾ ਦੇ ਨਾਲ ਭਰ ਜਾਂਦੇ ਆ ਹੁਣ ਤੁਹਾਡੇ ਅੰਦਰ ਕੋਈ ਅਭਿਲਾਸ਼ਾ ਨਹੀਂ ਰਹਿੰਦੀ ਕੋਈ ਅਭਿਲਾਸ਼ਾ ਨਹੀਂ ਰਹਿੰਦੀ ਹੁਣ ਤੁਹਾਨੂੰ ਪਰਮੇਸ਼ਰ ਨੂੰ ਪਾਉਣ ਦੀ ਅਭਿਲਾਸ਼ਾ ਨਹੀਂ ਰਹਿੰਦੀ ਤੁਸੀਂ ਕਿਹੜਾ ਕੀ ਕਹਿ ਰਹੇ ਆ ਪਾਸਟਰ ਹੁਣ ਪਰਮੇਸ਼ਰ ਨੂੰ ਪਾਣੀ ਦੀ ਅਭਿਲਾਸ਼ਾ ਨਹੀਂ ਰਹਿੰਦੀ ਮਹਾਪਵਿੱਤਰ ਸਥਾਨ 'ਚ ਕਿਉਂ ਕਿਉਂ ਪਾਣੀ ਨੂੰ ਪੀਣ ਦੀ ਪਿਆਸ ਨਹੀਂ ਰਹਿੰਦੀ ਕਿਉਂਕਿ ਤੁਸੀਂ ਆਲਰੇਡੀ ਪਾਣੀ ਪੀ ਰਹੇ ਹੁੰਦੇ ਆ ਹਿਰਨੀ ਜਲ ਪੀ ਰਹੀ ਆ ਹਿਰਨੀ ਪਾਣੀ ਪੀ ਰਹੀ ਆ ਹੁਣ ਤੁਹਾਡੀ ਸੰਤੁਸ਼ਟੀ ਹੋ ਰਹੀ ਆ ਹੁਣ ਤੁਸੀਂ ਆਤਮਾ ਦੇ ਨਾਲ ਪੜ ਚੁੱਕੇ ਆ ਹਾਲੇ ਲੋਹੇ ਆ ਔਰ 46 ਦੀ ਜਦੋਂ ਮੈਂ 10 ਆਇਤ ਨੂੰ ਪੜ੍ਹਦਾ ਭਜਨ ਸਾਹਿਤਾ 46 ਦੀ 10 ਆਇਤ ਵਿੱਚ ਕੀ ਲਿਖਿਆ ਜਲਦੀ ਖਤਮ ਹੋਣ ਜਾ ਰਿਹਾ ਪਵਿੱਤਰ ਸਥਾਨ ਤੁਸੀਂ ਐਂਟਰ ਕਰ ਚੁੱਕੇ ਆ ਬਸ ਹੁਣ ਤੁਹਾਡੇ ਲਈ ਪ੍ਰੇਅਰ ਹੋਣ ਵਾਲੀ ਹੈ ਸਿਰਫ ਇੰਤਜ਼ਾਰ ਆ ਮੈਨੂੰ ਪਤਾ ਤੁਹਾਨੂੰ ਇੰਤਜ਼ਾਰ ਆ ਇਸ ਪ੍ਰਾਰਥਨਾ ਦਾ ਹਾਲੇ ਲੋਹੀ ਆ ਉਹਦੇ ਵਿੱਚ ਕੀ ਲਿਖਿਆ ਪਰਮੇਸ਼ਰ ਕਹਿੰਦਾ ਸ਼ਾਂਤ ਰਹੋ ਔਰ ਜਾਣ ਲਓ ਕਿ ਮੈਂ ਹੀ ਪਰਮੇਸ਼ਵਰ ਹੂੰ ਮਹਾਪਵਿੱਤਰ ਸਥਾਨ 'ਚ ਕੀ ਕਹਿੰਦਾ ਪਰਮੇਸ਼ਰ ਕਹਿੰਦਾ ਸ਼ਾਂਤ ਰਹੋ ਔਰ ਜਾਣ ਲਓ ਕਿ ਮੈਂ ਹੀ ਪਰਮੇਸ਼ਵਰ ਹੂੰ ਤੁਸੀਂ ਇੱਦਾਂ ਦੇ ਭਰ ਜਾਂਦੇ ਆ ਤੁਸੀਂ ਇੱਦਾਂ ਆਪਣੇ ਆਪ ਨੂੰ ਭਰੇ ਹੋਏ ਫੀਲ ਕਰਦੇ ਆ ਤੁਹਾਡੇ ਕੋਲ ਤੁਰਿਆ ਵੀ ਨਹੀਂ ਜਾ ਰਿਹਾ ਇੱਕ ਸਾਮਰਥਨਾ ਇੱਕ ਪ੍ਰਭੂ ਦੇ ਦਾਸ ਉੱਤੇ ਇੰਨਾ ਅਭਿਸ਼ੇਕ ਆ ਗਿਆ ਸੀਗਾ ਉਹਨੇ ਕਿਹਾ ਪਰਮੇਸ਼ਵਰ ਬਸ ਕਰ ਅਗਰ ਹੋਰ ਦਊਂਗਾ ਮੈਂ ਫਟ ਜਾਣਾ ਉਹਨੇ ਆਪ ਕਿਹਾ ਪਰਮੇਸ਼ਵਰ ਬਸ ਕਰ ਬਹੁਤ ਅਭਿਸ਼ੇਕ ਆ ਗਿਆ ਬਹੁਤ ਭਰ ਚੁੱਕਾ ਮੈਂ ਤੁਸੀਂ ਇੱਦਾਂ ਆਪਣੇ ਆਪ ਨੂੰ ਭਰਿਆ ਹੋਇਆ ਫੀਲ ਕਰੋਗੇ ਤਾਂ ਤੂੰ ਸ਼ਬਦ ਨਹੀਂ ਹੋਣਗੇ ਮੈਂ ਕੀ ਬਿਆਨ ਕਰਾਂ ਉਹਦੀਆਂ ਕੀ ਬਿਆਨ ਕਰਾਂ ਤੇਰੀਆਂ ਸਿਫਤਾਂ ਨੂੰ ਕੀ ਬਿਆਨ ਕਰਾਂ ਤੇਰੀਆਂ ਰਹਿਮਤਾਂ ਨੂੰ ਮੁੱਝ ਪਾਪੀ ਲਈ ਤੂੰ ਖੂਨ ਵਹਾ ਦਿੱਤਾ ਕਿ ਤੁਸੀਂ ਬਿਆਨ ਨਹੀਂ ਕਰ ਪਾਓਗੇ ਪੂਰੀ ਤਰ੍ਹਾਂ ਤੁਸੀਂ ਉਹਦੀ ਹਜ਼ੂਰੀ ਵਿੱਚ ਪੂਰੀ ਤਰ੍ਹਾਂ ਉਹਦੀ ਹਜ਼ੂਰੀ ਦੇ ਵਿੱਚ ਹੋਵੋਗੇ ਤੁਹਾਨੂੰ ਹੁਣ ਭੁੱਲ ਜਾਵੇਗਾ ਕਿ ਪਰਮੇਸ਼ਵਰ ਤੁਹਾਡੇ ਲਈ ਕੀ ਕਰ ਸਕਦੇ ਆ ਪ੍ਰਭੂ ਮੈਂ ਤੇਰੀ ਹਜ਼ੂਰੀ ਚ ਆਇਆ ਤੂੰ ਮੇਰੇ ਲਈ ਕੀ ਕਰੇਗਾ ਤੁਸੀਂ ਇੱਕੋ ਗੱਲ ਕਹੋਗੇ ਪ੍ਰਭੂ ਦੱਸ ਹੁਣ ਮੈਂ ਕੀ ਕਰਾਂ ਪ੍ਰਭੂ ਮੈਨੂੰ ਭੇਜ ਮੈਂ ਹੂੰ ਯਹਾਂ ਪਰਮੇਸ਼ਵਰ ਮੁਝੇ ਭੇਜ ਮੈਂ ਹੂੰ ਯਹਾਂ ਮੁਝੇ ਭੇਜ ਪਰਮੇਸ਼ਵਰ ਤੁਸੀਂ ਕਹੋਗੇ ਪ੍ਰਭੂ ਮੈਂ ਹਾਜ਼ਰ ਹਾਂ ਮੈਂ ਕਰਾਂਗਾ ਤੇਰੀ ਸੇਵਾ ਮੈਂ ਸਭ ਕੁਝ ਛੱਡਾਂਗਾ ਜਿੱਦਾਂ ਮੈਂ ਕਿਹਾ ਮੈਂ ਇੱਕ ਦਿਨ ਮੈਂ ਕੰਮ ਕਰਦਾ ਸੀ ਸ਼ੌਪ ਕਰਦਾ ਸੀ ਮੈਂ ਕਿਹਾ ਅਗਰ ਸਾਰੇ ਲੋਕ ਕੰਮ ਕਰਨਗੇ ਪ੍ਰਭੂ ਤੇਰੀ ਸੇਵਾ ਕੌਣ ਕਰੇਗਾ ਮੈਂ ਕਿਹਾ ਪਰਮੇਸ਼ਰ ਮੈਂ ਛੋਟੀ ਜਿਹੀ ਇੱਕ ਖੰਡ ਦੀ ਸ਼ੌਪ ਨੂੰ ਛੋਟੇ ਜਿਹੇ ਡੱਬੇ ਨੂੰ ਛੱਡਦਾ ਪਰਮੇਸ਼ਰ ਮੈਂ ਇੱਕ ਸ਼ੌਪ ਨੂੰ ਅੱਜ ਮੈਂ ਉਹ ਇੱਕ ਸ਼ੌਪ ਨੂੰ ਛੱਡਿਆ ਪਰਮੇਸ਼ਰ ਦੇ ਲਈ ਮੈਂ ਕਿਹਾ ਪਰਮੇਸ਼ਰ ਮੈਂ ਤੇਰੇ ਕੰਮਾਂ ਨੂੰ ਕਰਾਂਗਾ ਅੱਜ ਪਰਮੇਸ਼ਰ ਨੇ ਮੈਨੂੰ ਵੱਡਾ ਕੱਪੜੇ ਦਾ ਸ਼ੋਰੂਮ ਦਿੱਤਾ ਵੱਡਾ ਕੱਪੜੇ ਦਾ ਸ਼ੋਰੂਮ ਆ ਮੇਰਾ ਆਪਣਾ ਇੱਕ ਛੋਟੀ ਸ਼ੌਪ ਛੱਡੀ ਸੀ ਅਗਰ ਇਹ ਅਨੁਭਵ ਤੁਸੀਂ ਪ੍ਰਾਪਤ ਨਹੀਂ ਕੀਤਾ ਜਿਹੜਾ ਅੱਜ ਮੈਂ ਦੱਸਿਆ ਬਾਹਰੀ ਹਿੱਸਾ ਪਵਿੱਤਰ ਸਥਾਨ ਔਰ ਮਹਾਪਵਿੱਤਰ ਸਥਾਨ ਅਗਰ ਇਹਦੇ ਵਿੱਚ ਤੁਸੀਂ ਐਂਟਰ ਨਹੀਂ ਕੀਤੇ ਉਹ ਤੁਹਾਨੂੰ ਅਭਿਸ਼ੇਕ ਦੇਣ ਦੇ ਉੱਤੇ ਤੁਹਾਡੇ ਬਾਰੇ ਸੋਚ ਨਹੀਂ ਸਕਦਾ ਅਭਿਸ਼ੇਕ ਤੁਹਾਨੂੰ ਦੇਣ ਬਾਰੇ ਉਹ ਕਦੇ ਨਹੀਂ ਸੋਚ ਸਕਦਾ ਅਗਰ ਤੁਸੀਂ ਉਹਨੂੰ ਪਿਆਰ ਨਹੀਂ ਕਰਦੇ ਅਗਰ ਤੁਸੀਂ ਉਹਨੂੰ ਆਪਣੀ ਜ਼ਿੰਦਗੀ 'ਚ ਪਹਿਲਾ ਸਥਾਨ ਨਹੀਂ ਦੇ ਰਹੇ ਸੰਸਾਰ ਨੂੰ ਪਹਿਲਾ ਸਥਾਨ ਦੇ ਰਹੇ ਦੋਸਤਾਂ ਨੂੰ ਸੱਜਣਾਂ ਨੂੰ ਮਿੱਤਰਾਂ ਨੂੰ ਗਰਲਫ੍ਰੈਂਡ ਦੇ ਚੱਕਰਾਂ 'ਚ ਪਏ ਆ ਕਦੇ ਵੀ ਤੁਹਾਨੂੰ ਅਭਿਸ਼ੇਕ ਨਹੀਂ ਦੇਵੇਗਾ
ਤੁਹਾਨੂੰ ਸਜਣਾ ਪਵੇਗਾ, ਸਮਰਪਣ ਕਰਨਾ ਪਵੇਗਾ। ਹਾਲੇਲੂਇਆ। ਅਤੇ ਕੀ ਆ, ਅੱਜ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਭੋਲ ਰੱਬ ਆਸ਼ਕ ਹੈ। ਅੱਜ ਮੈਂ ਵਿਸ਼ਵਾਸ ਕਰਦਾ, ਮੈਂ ਕਿਹਾ ਅੱਜ ਮੈਂ ਵਿਸ਼ਵਾਸ ਕਰਦਾ, ਅੱਜ ਮੈਂ ਵਿਸ਼ਵਾਸ ਕਰਦਾ। ਅਗਰ ਤੁਸੀਂ ਪ੍ਰਤੀ ਦਿਨ ਮਰਨ ਲਈ ਤਿਆਰ ਆ, ਅਗਰ ਤੁਸੀਂ ਪ੍ਰਤੀ ਦਿਨ ਮਰਨ ਲਈ ਤਿਆਰ ਆ, ਪਵਿੱਤਰ ਸਥਾਨ, ਮਹਾਂਪਵਿੱਤਰ ਸਥਾਨ ਤੁਹਾਡਾ ਇੰਤਜ਼ਾਰ ਕਰ ਰਿਹਾ, ਤੁਸੀਂ ਜਲਦੀ ਅੱਜ ਇਸ ਪ੍ਰੇਅਰ ਤੋਂ ਬਾਅਦ ਮਹਾਂਪਵਿੱਤਰ ਸਥਾਨ ਦੇ ਵਿੱਚ ਜਾਣ ਵਾਲੇ, ਐਂਟਰ ਕਰਨ ਵਾਲੇ, ਯਿਸੂ ਦੇ ਨਾਮ ਵਿੱਚ, ਅਗਰ ਤੁਹਾਡਾ ਆਮੀਨ ਉੱਚਾ ਹੈ, ਤੁਸੀਂ ਮਹਾਂਪਵਿੱਤਰ ਸਥਾਨ 'ਚ ਐਂਟਰ ਕਰਨ ਜਾ ਰਹੇ ਹੋ, ਅਗਰ ਤੁਹਾਡਾ ਆਮੀਨ, ਮੇਰੀ ਕਲੀਸਿਆ ਨੇ ਮੈਨੂੰ ਅਗਰ ਸੁਣ ਰਿਹਾ ਇਸ ਰੂਮ ਦੇ ਵਿੱਚ, ਮੈਂ ਕਿਹਾ ਅਗਰ ਤੁਹਾਡਾ ਆਮੀਨ ਉੱਚਾ, ਤੁਸੀਂ ਮਹਾਂਪਵਿੱਤਰ ਸਥਾਨ 'ਚ ਐਂਟਰ ਕਰਨ ਵਾਲੇ ਯਿਸੂ ਦੇ ਨਾਮ ਵਿੱਚ। ਥੈਂਕ ਯੂ ਲਾਰਡ ਜੀਸਸ, ਥੈਂਕ ਯੂ ਲਾਰਡ ਜੀਸਸ, ਥੈਂਕ ਯੂ ਲਾਰਡ ਜੀਸਸ, ਰੱਬਾ ਬਾਬਾ ਸ਼ਿਕਾ, ਹਾਲੇਲੂਇਆ, ਹਾਲੇਲੂਇਆ। ਔਰ ਜਦੋਂ ਤੁਸੀਂ ਮਰੋਗੇ ਆਪਣੇ ਆਪ ਨੂੰ, ਮੈਂ ਤੁਹਾਨੂੰ ਦੱਸਦਾ ਟਾਈਮ ਲੈਣ ਦੀ ਲੋੜ ਨਹੀਂ, ਜਦੋਂ ਤੁਸੀਂ ਮਰ ਗਏ ਅਭਿਸ਼ੇਕ 24 ਘੰਟੇ ਬਾਅਦ ਨਹੀਂ, ਉਸੇ ਦਿਨ ਉਸੇ ਟਾਈਮ ਅਭਿਸ਼ੇਕ ਆਵੇਗਾ ਜਦੋਂ ਤੁਸੀਂ ਆਪਣੇ ਵਾਲੇ ਮਰ ਗਏ ਮਹਾਂਪਵਿੱਤਰ ਸਥਾਨ ਚਲੇ। ਸੁਣ ਰਹੇ ਤੁਹਾਨੂੰ ਆਮਿਨ ਆਨਲਾਈਨ ਚਰਚ, ਆਮਿਨ ਬੋਲ, ਆਮਿਨ ਸੁਣੋ ਲੋਕਾਂ ਦਾ, ਤੁਹਾਨੂੰ ਅਗਰ ਆਵਾਜ਼ ਆ ਰਹੀ ਹੈ, ਹਾਲੇਲੂਇਆ, ਪੂਰੀ ਚਰਚ ਬਾਰੇ ਇੰਤਜ਼ਾਰ ਕਰ ਰਹੀ ਹੈ ਮੇਰਾ, ਮੈਂ ਤੁਹਾਨੂੰ ਅੱਜ ਗੱਲ ਕਰ ਰਿਹਾ, ਹਾਲੇਲੂਇਆ। ਔਰ ਮਹਾਂਪਵਿੱਤਰ ਸਥਾਨ ਤੁਸੀਂ ਐਂਟਰ ਕਰੋਗੇ, ਤੁਹਾਨੂੰ ਹੋਰ ਬਸ ਇੱਕ ਸਮਾਂ ਤੁਸੀਂ ਕਿ ਜਦੋਂ ਪ੍ਰਾਰਥਨਾ ਕਰੋਗੇ ਉਦੋਂ ਆਵੇਗਾ, ਤੁਹਾਨੂੰ ਘੰਟਾ ਘੰਟਾ ਹੋ ਸਕਦਾ, ਤੁਸੀਂ ਘੰਟਾ ਪ੍ਰਾਰਥਨਾ ਕਰੋ, ਔਰ ਕੀ ਆ, ਉਹ ਤੁਹਾਡੇ ਕੋਲ ਆਪੇ ਮਹਾਂਪਵਿੱਤਰ ਸਥਾਨ ਤੁਸੀਂ ਪ੍ਰਵੇਸ਼ ਕਰੋ, ਹਮੇਸ਼ਾ ਘੰਟਾ ਨਹੀਂ ਤੁਹਾਨੂੰ ਲਾਉਣਾ ਪਵੇਗਾ, ਤੁਸੀਂ ਰੋਜ਼ੇ ਐਂਟਰ ਕਰ ਰਹੇ, ਰੋਜ਼ੇ ਉਹਦੇ ਹਜ਼ੂਰੀ 'ਚ ਜਾ ਰਹੇ ਆ, ਇੱਕ ਦਿਨ ਤੁਸੀਂ 5 ਮਿੰਟ ਪ੍ਰਾਰਥਨਾ ਕਰੋਗੇ, ਪ੍ਰਭੂ ਤੇਰਾ ਧੰਨਵਾਦ, ਮੈਂ ਆ ਰਿਹਾ ਤੇਰੀ ਹਜ਼ੂਰੀ 'ਚ, ਧੰਨਵਾਦ ਅੱਜ ਦੇ ਅੱਛੇ ਦਿਨ ਲਈ, ਤੇਰਾ ਆਤਮਾ ਮੇਰੇ ਨਾਲ, ਮੈਂ ਜਾ ਰਿਹਾ ਪਰਮੇਸ਼ਰ ਪੁਲਪਟ ਦੇ ਉੱਤੇ, ਉਹ ਮੀਟਿੰਗ ਦੇ ਉੱਤੇ, ਉਹ ਬਿਜ਼ਨਸ ਉੱਤੇ, ਜੋਬ ਦੇ ਵਿੱਚ, ਅੱਜ ਆਪਣੀ ਫਾਈਲ ਨੂੰ ਲੈ ਕੇ, ਪ੍ਰਭੂ ਤੇਰਾ ਆਤਮਾ ਮੇਰੇ ਨਾਲ ਆ, ਤੇਰੀ ਹਜ਼ੂਰੀ ਮੇਰੇ ਨਾਲ ਆ, ਮੈਂ ਜਾ ਰਿਹਾ। 5 ਮਿੰਟ 'ਚ ਆਵੇਗਾ ਕਦੇ ਉਹ ਪਵਿੱਤਰ ਸਥਾਨ, ਔਰ ਕਦੇ ਤਾਂ ਤੁਸੀਂ ਕਹੋਗੇ ਹੇ ਯੇਸ਼ੂ, ਉਹ ਕਹੋਗੇ ਹਾਂ ਮੈਂ ਹਾਜ਼ਰ ਹਾਂ, ਏਦਾਂ ਦਾ ਅਨੁਭਵ ਆਵੇਗਾ। ਐਂਟਰ ਉਹ ਤੁਹਾਡਾ ਇੰਤਜ਼ਾਰ ਕਰ ਰਿਹਾ, ਉਹ ਤੁਹਾਨੂੰ ਚਾਹੁੰਦਾ ਤੁਸੀਂ ਉਹਦੇ ਇੰਨੇ ਨਜ਼ਦੀਕ ਆਵੇ, ਕਿਉਂਕਿ ਤੁਹਾਨੂੰ ਇਸਤੇਮਾਲ ਕਰਨਾ ਚਾਹੁੰਦਾ, ਪਰ ਅੱਜ ਤੱਕ ਤੁਸੀਂ ਉਹਦੇ ਨੇੜੇ ਨਹੀਂ ਆਏ, ਅੱਜ ਉਹਦੇ ਨੇੜੇ ਆਓ। ਹਾਲੇਲੂਇਆ। ਮਹਾਂਪਵਿੱਤਰ ਸਥਾਨ ਤੋਂ ਬਾਅਦ ਪਤਾ ਕੀ ਹੋਵੇਗਾ, ਸਮਝ ਤੁਸੀਂ ਆਪਣੇ ਕਮਰੇ ਦੇ ਵਿੱਚ ਬੈਠੇ ਆ, ਪ੍ਰਾਰਥਨਾ ਕਰਕੇ ਬਾਹਰ ਨਿਕਲੇ ਆਪਣੇ ਰੂਮ 'ਚੋਂ, ਤੁਹਾਡੀ ਫੈਮਿਲੀ ਤੁਹਾਨੂੰ ਦੇਖੇਗੀ, ਤੁਹਾਡੀ ਫੈਮਿਲੀ ਤੁਹਾਡੀ ਗੱਲਾਂ ਤੋਂ ਮਹਿਸੂਸ ਕਰੇਗੀ, ਤੁਸੀਂ ਆਪਣੀ ਫੈਮਿਲੀ ਨੂੰ ਬੋਲੋਗੇ, ਆਪਣੀ ਵਾਈਫ ਨੂੰ ਬੋਲੋਗੇ ਆਈ ਲਵ ਯੂ, ਜਿਹਨਾਂ ਤੁਸੀਂ ਲੜਾਈ ਝਗੜਾ ਕਰਦੇ ਸੀ, ਤੁਸੀਂ ਬੋਲੋਗੇ ਆਈ ਲਵ ਯੂ, ਮੈਂ ਤੈਨੂੰ ਸੱਚੇ ਦਿਲੋਂ ਪਿਆਰ ਕਰਦਾ, ਦੱਸ ਤੈਨੂੰ ਕੀ ਚਾਹੀਦਾ, ਅੱਜ ਮੈਂ ਸ਼ਾਮ ਨੂੰ ਤੇਰੇ ਲਈ ਲੈ ਕੇ ਆਵਾਂਗਾ, ਕੀ ਜ਼ਰੂਰਤ ਆ ਤੇਰੀ, ਤੁਸੀਂ ਉਹਨੂੰ ਪਿਆਰ ਕਰੋਗੇ, ਅੱਜ ਤੁਹਾਡੀ ਫੈਮਿਲੀ ਨਾਲ ਪਿਆਰ ਕਰੋਗੇ, ਆਪਣੇ ਲੋਕਾਂ ਨਾਲ ਪਿਆਰ ਕਰੋਗੇ, ਆਪਣੇ ਸਥਾਨ ਵਾਲਿਆਂ ਨਾਲ ਤੁਸੀਂ ਪਿਆਰ ਕਰੋਗੇ। ਇੱਕ ਤਾਂ ਸਮਾਂ ਇੱਦਾਂ ਦਾ ਆਵੇਗਾ ਤੁਸੀਂ ਆਪਣੇ ਕਮਰੇ 'ਚੋਂ ਨਿਕਲੋਗੇ, ਤੁਹਾਨੂੰ ਬੋਲਣ ਦੀ ਲੋੜ ਨਹੀਂ ਆ ਕਿ ਮੈਂ ਪਰਮੇਸ਼ਰ ਦੀ ਹਜ਼ੂਰੀ 'ਚ ਆਇਆ, ਤੁਹਾਡੇ ਸ਼ਬਦਾਂ ਤੋਂ ਨਹੀਂ, ਤੁਸੀਂ ਬਾਹਰ ਨਿਕਲੋਗੇ, ਤੁਹਾਡੇ ਅੰਦਰੋਂ ਪ੍ਰਕਾਸ਼ ਦੇਖ ਕੇ ਉਹ ਤੁਹਾਡੇ ਨੇੜੇ ਨਹੀਂ ਲੱਗਣਾ ਪਸੰਦ ਕਰਨਗੇ, ਕਿਉਂਕਿ ਤੁਹਾਡੇ ਉੱਤੇ ਪ੍ਰੈਸੈਂਸ ਨੂੰ ਮਹਿਸੂਸ ਕਰਨਗੇ, ਤੁਹਾਡੇ 'ਤੇ ਉਹ ਦੇਖੇਗੇ ਪ੍ਰਕਾਸ਼, ਤੁਹਾਡੇ ਬਿਨਾਂ ਬੋਲੇ ਤੋਂ ਸਮਝ ਪਾਓਗੇ ਕਿ ਤੁਸੀਂ ਉਹਦੀ ਹਜ਼ੂਰੀ 'ਚੋਂ ਹੋ ਕੇ ਆਏ ਆ, ਤੁਹਾਡੇ ਬਿਨਾਂ ਦੱਸੇ ਤੋਂ ਬੋਲੇ ਤੋਂ ਸਮਝ ਪਾਓਗੇ ਤੁਸੀਂ ਉਹਦੀ ਹਜ਼ੂਰੀ 'ਚੋਂ ਆਏ ਆ। ਔਰ ਤੁਹਾਨੂੰ ਦੇਖਣ ਵਾਲਾ ਆ ਮੈਂ ਜਦੋਂ ਪੁਲਪਟ 'ਤੇ ਆਊਂਗਾ, ਕਿਸੇ ਵੇਲੇ ਮੈਂ ਪੁਲਪਟ 'ਤੇ ਆਉਣਾ, ਹਜੇ ਮੈਂ ਬੋਲਿਆ ਨਹੀਂ ਹੁੰਦਾ, ਲੋਕ ਫੀਲ ਕਰਦੇ ਆ ਪਰਮੇਸ਼ਰ ਦੀ ਪ੍ਰੈਸੈਂਸ ਨੂੰ, ਹਜੇ ਤਾਂ ਬਹੁਤ ਕੁਝ ਹੋਣ ਵਾਲਾ ਔਰ ਚਰਚ ਦੇ ਵਿੱਚ। ਹਾਲੇਲੂਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਲਾਸਟ, ਪਤਰਸ ਜਦੋਂ ਇਸ ਪ੍ਰੈਸੈਂਸ ਦੇ ਵਿੱਚ ਐਂਟਰ ਕੀਤਾ, ਜਦੋਂ ਮਹਾਂਪਵਿੱਤਰ ਸਥਾਨ ਦੇ ਵਿੱਚ ਪਤਰਸ ਐਂਟਰ ਕੀਤਾ, ਕੀ ਹੋਇਆ ਪਤਰਸ ਦੀ ਲਾਈਫ ਦੇ ਵਿੱਚ, ਕਿ ਲੋਕ ਵੇਟ ਕਰਦੇ ਸੀ, ਬਿਮਾਰਾਂ ਨੂੰ ਪਾ ਦਿੰਦੇ ਸੀ ਸੜਕਾਂ ਦੇ ਉੱਤੇ, ਕਿ ਪਤਰਸ ਦਾ ਪਰਛਾਵਾਂ ਹੀ ਉਹਨਾਂ ਉੱਤੇ ਪੈ ਜਾਵੇ ਕਿ ਸਾਡੇ ਬਿਮਾਰ ਲੋਕ ਚੰਗੇ ਹੋ ਜਾਣ। ਇੰਨਾ ਅਭਿਸ਼ੇਕ ਉਹ ਵੱਧ ਚੁੱਕਾ ਸੀਗਾ, ਉਹ ਇੰਨਾ ਮਸਾ ਵੱਧ ਚੁੱਕਾ ਸੀ, ਉਹ ਅਭਿਸ਼ੇਕ ਤੁਹਾਡੇ ਉੱਤੇ ਆ ਰਿਹਾ, ਉਹੀ ਮਸਾ ਤੁਹਾਡੇ ਉੱਤੇ ਆ ਰਿਹਾ। ਅਗਰ ਤੁਹਾਡੀ ਰੈਡੀ ਹੋ, ਪਵਿੱਤਰ ਆਤਮਾ ਤੁਹਾਡੇ ਉੱਤੇ ਆ ਰਿਹਾ, ਉਠਾਓ ਆਪਣੇ ਹੱਥਾਂ ਨੂੰ, ਹੋਲੀ ਸਪਿਰਿਟ ਆ ਰਿਹਾ, ਪਵਿੱਤਰ ਆਤਮਾ ਉਤਰ, ਪਵਿੱਤਰ ਆਤਮਾ ਉਤਰ, ਪਵਿੱਤਰ ਆਤਮਾ ਉਤਰ, ਪਵਿੱਤਰ ਆਤਮਾ ਉਤਰ, ਪਵਿੱਤਰ ਆਤਮਾ ਹੋਰ ਭਰ ਜਾਓ ਦੀ ਪ੍ਰੈਜੈਂਸ ਦੇ ਨਾਲ, ਰਿਸੀਵ ਹੋਲੀ ਸਪਿਰਿਟ, ਰਿਸੀਵ ਹੋਲੀ ਸਪਿਰਿਟ, ਭਰ ਜਾਓ ਪਵਿੱਤਰ ਆਤਮਾ ਦੇ ਨਾਲ, ਰੱਬਾ ਖਰਾਬਾ ਰੀ ਸਾਰਾ ਰੱਬਾ, ਉਹ ਤੁਹਾਨੂੰ ਛੂ ਰਿਹਾ, ਉਹ ਤੁਹਾਨੂੰ ਖਿੱਚ ਰਿਹਾ ਆਪਣੀ ਪ੍ਰੈਜੈਂਸ ਦੇ ਵਿੱਚ, ਹੋ ਲੋਰਡ, ਹੋ ਲੋਰਡ, ਹੋ ਲੋਰਡ, ਮਹਿਸੂਸ ਕਰੋ ਪਵਿੱਤਰ ਆਤਮਾ ਤੂੰ ਮੇਰੇ ਨਾਲ, ਪਵਿੱਤਰ ਆਤਮਾ ਜਾਓ ਇਹਨਾਂ ਦੇ ਕੋਲ,
ਤੁਸੀਂ ਕਿ ਆਪਣਾ ਦਿਲ ਖੋਲ ਅਗਰ ਤੂੰ ਮੇਰੇ ਲਈ ਪਿਆਸਾ ਆ ਅਗਰ ਤੂੰ ਮੇਰੀ ਖੋਜ ਕਰ ਰਿਹਾ ਮੈਂ ਤੇਰੇ ਅੰਦਰ ਆਵਾਂਗਾ ਪਵਿੱਤਰ ਆਤਮਾ ਆਓ ਪਵਿੱਤਰ ਆਤਮਾ ਉਤਰ ਮੇਰੀ ਚਰਚ ਦੇ ਉੱਤੇ ਪ੍ਰਾਰਥਨਾ ਦੀ ਆਤਮਾ ਦੇ ਨਾਲ ਇਹ ਖਾਲੀ ਹੈ ਪਿਤਾ ਪ੍ਰਾਰਥਨਾ ਤੋਂ ਬਿਨਾਂ ਉਤਰਾ ਪਰਮੇਸ਼ੁਰ ਉਤਰਾ ਪਵਿੱਤਰ ਆਤਮਾ ਜਿਸ ਵੀ ਰੂਮ ਦੇ ਵਿੱਚ ਇੰਤਜ਼ਾਰ ਕਰ ਰਿਹਾ ਉਤਰਾ ਪਵਿੱਤਰ ਆਤਮਾ ਇਹਨਾਂ ਦੇ ਰੂਮ ਦੇ ਵਿੱਚ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਹਾਲਾਤਾਂ ਦੇ ਵਿੱਚ ਲਾਰਡ ਆਈ ਨੀਡ ਯੂ ਪ੍ਰਭੂ ਮੈਨੂੰ ਤੇਰੀ ਜ਼ਰੂਰਤ ਹੈ ਬੋਲੋ ਰਿਸੀਵ ਰਿਸੀਵ ਹੋਲੀ ਸਪਿਰਿਟ ਗ੍ਰਹਿਣ ਕਰੋ ਗ੍ਰਹਿਣ ਕਰੋ ਪੂਰੀ ਚਰਚ ਉਹਦੇ ਪਿਆਰ ਦਾ ਭਰ ਰਹੀ ਹੈ ਪੂਰੀ ਚਰਚ ਉਹਦੇ ਪਿਆਰ ਦਾ ਭਰ ਰਹੀ ਹੈ ਹੋਲੀ ਸਪਿਰਿਟ ਹੋਲੀ ਸਪਿਰਿਟ Holy, you are holy, Lord. You are holy. Tu pavitra hai, Parmeshwar. Teri mehma ka kis tarah se bayan karu, Prabhu? Tere pyar ke liye dhanyawad, Lord. Jab hum papi the, tu hamare liye mar chuka, Parmeshwar. Hum apne liye aaj se nahi jiyenge, Parmeshwar. Aaj se tere liye jiyenge. तेरी सेवा के लिए जिएंगे तेरे पवित्र स्थान में आएंगे परमेश्वर बोलो परमेश्वर मैं आना चाहता हूं पर मुझे कुछ रोक रहा है आज मुझ पे कृपा कर मुझे खींच ले अपनी हजूरी में लॉर्ड मुझे खींच ले अपनी प्रेजेंस में परमेश्वर मुझे अपनी हजूरी में खींच ले जैसे कि हिरनी जल के लिए तरसती है परमेश्वर मैं तरसता हूं तेरे लिए शैतान मुझे बीमारी मुझे बंधन मुझे परेशान कर रहे कहो परमेश्वर मुझे सुरक्षा के अपने पंखों में ले ले मुझे खींच ले मुझे कवर कर ले मुझे सुरक्षित कर दे शैतान के हाथों से मैं तेरे पवित्र स्थान में छिपने का स्थान है तू मेरा प्रभु मुझे दुनिया सता रही है मुझे मेरे पड़ोसी सता रहे हैं मुझे मेरे रिश्तेदार सता रहे हैं मुझे मेरे अपने धोखा दे रहे हैं प्रभु मुझे लोग सता रहे हैं झूठी झूठी बातें मेरे विरोध में बोल रहे हैं मेरे दुश्मन मेरे विरोध में है बोलो प्रभु मुझे ढक ले मुझे छिपा ले तू मेरे छिपने का स्थान है मुझे छिपा ले मेरे परमेश्वर उसकी हजूरी है जो अन्य भाषा से भरना चाहते पवित्र आत्मा से भरना चाहते रिसीव होली स्पिरिट होली स्पिरिट कम कम होली स्पिरिट कम होली स्पिरिट भर दे लोगों को भर दे रूह से अपनी सामर्थ पंखों में अपने छिपा जे मिट्टी बेजान है इनको उठा ले परमेश्वर अपने हाथों से बना जिस तरह कुम्हार मिट्टी को बनाता है बर्तन बनाता है जे मिट्टी है तू कुम्हार है बनाए नहीं इनकी जिंदगी को बनाना शुरू कर प्रार्थना में आज इन्हें तोड़ना शुरू कर दे परमेश्वर तेरी प्रेजेंस में इन्हें क्रूस पर चढ़ाना शुरू कर दे इनके शरीर को परमेश्वर तेरा आत्मा बात करे इनकी पर्सनल लाइफ के लिए छोड़ दो बाइबल में लिखा है हर एक रोकने वाली वस्तु और जाने वाले पाप को दूर करके सिद्ध करने वाले यीशु की ओर बढ़ते जाओ देखो कौन सा पाप आपको रोक रहा है उसके महापवित्र स्थान में जाने के लिए देखो कौन सी चीजें आपको उलझा रही है आज से फैसला कर दो उन्हें छोड़ने का बिना सोचे समझे बोल दो परमेश्वर आज से मैं छोड़ता हूं गलत चीजों को आज से मैं आ रहा हूं तेरी हुजूरी में वो आपका इंतजार कर रहा है आपका प्रेयर रूम आपका इंतजार कर रहा है अपने प्रेयर रूम को सुंदर बनाओ आज से उसे सिंगारना शुरू करो स्थान बनाओ घर में जाकर अपने लिए प्रार्थना का पवित्र स्थान शांत है जब आप शांत होते हुए आते हैं ऐसा स्थान ढूंढो घर में जाकर जहां पर आप प्रभु से बातें करेंगे जो रोज एक ही टाइम फिक्स समय पर इकट्ठा होएंगे प्रभु को भी पता है मेरे बेटे ने आज आना है मुझसे बात करने के लिए आप डिजाइन कर रहे हैं अपने प्रार्थना वाले रूम को जहां पर प्रभु आपसे बात करेगा जिस तरह मूसा उसकी हजूरी में गया आप उसकी हजूरी में जाएंगे पिता यीशु के नाम में जब ये प्रेयर रूम में जाए पवित्र स्थान में एंटर करें महापवित्र स्थान में एंटर करें एंटर करें एंटर करें
मैं आ रहा हूँ, बोलो परमेश्वर मैं आ रहा हूँ तुझसे बातें करने के लिए, तुझसे सुनने के लिए, तुझसे हग करने के लिए, तुझसे किस करने के लिए, प्रभु मैं आ रहा हूँ, प्रभु मैं आ रहा हूँ, प्रभु मैं आ रहा हूँ, प्रभु मैं आ रहा हूँ। बोलो आई लव यू जीसस, आई मिस माई प्रेयर रूम, आई मिस माई प्रेयर रूम, आई मिस माई प्रेयर रूम। बोलो मैं याद कर रहा हूँ अपने प्रेयर रूम को जिसमें मैं जाने वाला हूँ, सब कुछ भूल कर तेरी प्रेजेंस में परमेश्वर आ रहा हूँ। लव यू जीसस, लव यू जीसस। यीशु मसीह के नाम में मैं प्रार्थना करता हूँ, उसकी प्रेजेंस आपके जीवन में आ चुकी है, कुछ डिलीवरेंस की आपको जरूरत है। अगर आप पास्टर भी, एक पास्टर मुझे देख रहा है, अगर आपकी लाइफ में डिलीवरेंस नहीं हो रही, आप आगे नहीं बढ़ सकते, आपको छुटकारे की जरूरत है। इसलिए मैं आपके लिए प्रेयर करने जा रहा हूं, कुछ लोगों के लिए। आप टाइप कर सकते हैं अपना प्रार्थना का विषय, मैं आपके लिए आपसे बात करूंगा। रब्बा शाता नमसा, प्रीत मैं तेन ब्लेस करता यीशु मसीह के नाम के विच। प्रभु तेन बहुत प्यार करता है, प्रीत जी के तुसी लिखे प्रभु तेन प्यार करता है, प्रभु की जिंदगी बुलाहट आ, वेट करो और इंतजार करो, प्रभु दे, प्रभु की आत्मा कम कर दो अपनी जिंदगी के। रब्बा बाबा लबदा लवली कौर, तेरा टाइम आ चुका है होली स्पिरिट प्राप्त करने का, क्योंकि अज मैं तुम्हें जो वचन दे चुका है तो अन्य भाषा में पाण जा रही है जल्दी, जो अज मैं तुम दस प्रार्थना च बैठ मेरी भविखबाणी तेरे लिए, तो अन्य भाषा में पाण जा रही है, तेरी प्रार्थना च अद्भुत होने जा रहे, तू आ रही है पुलपुट के उत्ते गवाही के नाल। ओ रब्बा बाबा ताड़ी लाइफ होलीनैस आ रही है, पवित्रता ही आ रही है, अज तो बाद पाप नहीं करोगे, तुम गिरोंगे नहीं यीशु मसीह के नाम के। होली स्पिरिट कम, सैंडी सिंह ताड़ी बेटी रुपिंदर कौर ने तुसी प्रार्थना करवा रहे, यीशु मसीह के नाम विच उहदे हालात बदल जान, उहदे हालात बदल जान, कैनेडा दे विच प्रभु दा आत्मा नूं टच करे, उहदे पेपर दे विच उहनूं बेस्ट रिजल्ट दे नाल मैं ब्लेस करदा, बेस्ट रिजल्ट नाल आ रही है ताड़ी बेटी, गुड न्यूज इंतजार कर रही है। ओ जीसस साबा रब्बा बाबा, रेखा भगत ब्लेस हो जाए यीशु के नाम, तेरी स्पिरिचुअल लाइफ ब्लेस है अज तो बाद यीशु के नाम विच। पूनम तेरी लाइफ ब्लेस है यीशु मसीह के नाम दे विच। नविया ब्लेस हो जाए यीशु के नाम दे विच, ताड़ा हस्बैंड ब्लेस हो जाए। सुरेश गंगवानी ब्लेस हो जाए यीशु के नाम दे विच, परमेश्वर तुहानू बिजनेस दे लई नवा प्लैन देन जा रहा है यीशु मसीह के नाम दे विच, बिजनेस दे लई नवा प्लैन देन जा रहा है। कदों पर जो तुम महापवित्र स्थान च एंटर करोगे, कई चीजा प्रभु तुम गाइड करेगा, ये सही नहीं है तेरी लाइफ लिए, और तुम उन्होंने छड़ोगे, और क्यों कोई नवे फैसले लैन जा रहे हैं तुम महापवित्र स्थान च एंटर करके, अगर तुम तैयार हो। रबा बाबा बाबा ओ जीसस साबर राश, संतोष ब्लैस हो जाओ, ताड़ी बेटियां ब्लैस हो जाए यीशु मसीह के नाम से, ताड़ी बेटियां ब्लैस हो, ताड़ी बेटियां बच्चियां ब्लैस हो यीशु मसीह के नाम, ताड़ा बेटा ब्लैस हो, ताड़ी मसीह की मेहनत आ रही है रिजल्ट लैके जल्दी यीशु मसीह के नाम। रबा बाबा शिक किरण ब्लैस हो जाए यीशु मसीह के नाम के। ठीक है, मैं ताड़ी जॉब की ब्लैसिंग हो रही है यीशु मसीह के नाम, ताड़ी जॉब मिल रही है, मैं तुम देख रहा ताड़ी जॉब का इंतजाम हो रहा है, कॉल आने जा रही है, दो दिन के अंदर अंदर तुम कॉल आने जा रही है, दो दिन के अंदर अंदर तुम जॉब की कॉल आने जा रही है, इंतजाम होने जा रहा है यीशु मसीह के नाम के। मैं तुम्हें प्रेयर नहीं पढ़ पावगा। जस्सी राय ब्लैस हो जा, जस्सी राय मेरी सिस्टर यूके तो इंग्लैंड, इंग्लैंड के जस्सी राय मेरी सिस्टर लाइव है, रिसीव कर फिर अच परमेश्वर के मसा, तेरे शब्दों उत्ते सामर्थ आ रही है, तेरे शब्दों उत्ते सामर्थ आ रही है जस्सी राय, तेरे उत्ते अभिषेक आ रहा है, पर जा शब्दों के नाल सामर्थ के नाल तेरे शब्द प्रभावशाली हो गया, इस तो बाद महापवित्र स्थान चो होके जब तू निकलेगी दुनिया के, दुनिया चेंज होगी, तेरी फैमिली चेंज होगी, तेरे काम ते लोग चेंज हो गए, प्रभु तेन यूज करने वाला इस परेड तो बाद यीशु मसीह के नाम के। परमिंदर ब्लैस हो जाए यीशु के नाम के, बहादुर सिंह ब्लैस हो जा, अमनदीप ब्लैस हो जा, कल्पना राय, कल्पना राय ब्लैस हो जाए यीशु के नाम, रीमा मसीह ब्लैस हो जा, रजत कुमार ब्लैस हो जा, बहादुर सिंह ब्लैस हो जा,
ਮਲਹੋਤਰਾ ਬਲੈਸ ਹੋ ਜਾ ਯਿਸੂ ਦੇ ਨਾਮ ਦੇ ਵਿੱਚ, ਹੰਨ ਭਾਸ਼ਾ ਨੂੰ ਪ੍ਰਾਪਤ ਕਰ ਯਿਸੂ ਦੇ ਨਾਮ, ਰਿਮੀ ਬਲੈਸ ਹੋ ਜਾ, ਪਲਵੀ ਗੁਪਤਾ ਬਲੈਸ ਹੋ ਜਾ ਯਿਸੂ ਦੇ ਨਾਮ ਦੇ ਵਿੱਚ, ਜੋਬ ਦੇ ਨਾਲ ਬਲੈਸ ਹੋ ਜਾ, ਗੌਰਮੈਂਟ ਜੋਬ ਦੇ ਨਾਲ ਯਿਸੂ ਮਸੀਹ ਦੇ ਨਾਮ ਦੇ ਵਿੱਚ, ਫੌਰਨ ਦੇ ਰਾਸਤੇ ਖੋਲ ਜਾਣ ਨਰਿੰਦਰ, ਅਗਰ ਪਰਮੇਸ਼ੁਰ ਦੀ ਇੱਛਾ ਨੂੰ ਤੂੰ ਸਮਝ ਪਾਏਗਾ, ਤੂੰ ਪਰਮੇਸ਼ੁਰ ਦੀ ਇੱਛਾ ਨੂੰ ਸਮਝ ਪਾਵੇਗਾ, ਤੇਰੀ ਫੌਰਨ ਦੇ ਰਾਸਤੇ ਲਈ ਪ੍ਰਭੂ ਦੀ ਇੱਛਾ ਨੂੰ ਤੂੰ ਜਾਣ ਪਾਵੇਗਾ, ਪ੍ਰਭੂ ਤੈਨੂੰ ਗਾਈਡ ਕਰੇਗਾ ਰਾਬਾ ਬਾਬਾ। ਚੰਦ ਸਿੰਘ ਬਲੈਸ ਹੋ ਜਾ, ਤੇਰੇ ਪਰਿਵਾਰ ਤੇ ਕਿਰਪਾ ਹੋਣ ਜਾ ਰਹੀ ਹੈ ਪਰਮੇਸ਼ੁਰ ਦੀ, ਜੋਬ ਦੇ ਰਾਸਤੇ ਖੁੱਲ ਰਹੇ ਰਾਬਾ ਬਾਬਾ। ਸ਼ਾਰੀ ਬਿਦਰ ਨਮਸਾ ਪਿਤਾ ਯਿਸੂ ਦੇ ਨਾਮ ਵਿੱਚ, ਕਾਜ਼ਲ ਬਲੈਸ ਹੋ ਜਾ ਯਿਸੂ ਦੇ ਨਾਮ ਵਿੱਚ। ਆਪਣੇ ਹੱਥ ਨੂੰ ਉਠਾਓ, ਟਾਈਪ ਕਰਨਾ ਬੰਦ ਕਰੋ, ਟਾਈਪ ਕਰਨਾ ਬੰਦ ਕਰੋ, ਕਮੈਂਟ ਕਰਨਾ ਬੰਦ ਕਰੋ। ਅਭਿਸ਼ੇਕ ਹੰਸ ਬਲੈਸ ਹੋ ਜਾ ਯਿਸੂ ਦੇ ਨਾਮ ਦੇ ਵਿੱਚ, ਪਿਤਾ ਯਿਸੂ ਦੇ ਨਾਮ ਵਿੱਚ। ਜਿੰਨੇ ਵੀ ਲੋਕ ਆਪਣੇ ਹੱਥ ਸਕਰੀਨ ਦੇ ਵੱਲ ਵਧਾਓ, ਆਪਣੇ ਹੱਥ ਸਕਰੀਨ ਦੇ ਵੱਲ ਵਧਾਓ, ਤੁਹਾਨੂੰ ਫੀਲ ਹੋਵੇਗਾ ਇਸੇ ਵਕਤ ਪ੍ਰੈਜੈਂਸ, ਤੁਸੀਂ ਬਲੈਸ ਹੋਣ ਜਾ ਰਹੇ। ਜਿਸ ਵੀ ਕੰਮ ਨੂੰ ਹੱਥ ਲਗਾਓਗੇ ਅੱਜ ਤੋਂ ਬਾਅਦ ਜਾ ਕੇ, ਉਹ ਸਫਲ ਹੋਣਗੇ। ਜਿਸ ਵੀ ਕੰਮ ਨੂੰ ਹੱਥ ਲਗਾਓਗੇ, ਮੇਰੇ ਹੱਥ ਨੂੰ ਟੱਚ ਕਰੋ, ਮੇਰਾ ਅਭਿਸ਼ੇਕ ਤੁਹਾਡੀ ਜ਼ਿੰਦਗੀ 'ਚ ਆਏ, ਮੇਰਾ ਅਭਿਸ਼ੇਕ ਤੁਹਾਡੀ ਜ਼ਿੰਦਗੀ 'ਚ ਆਏ, ਮੇਰੇ ਉੱਤੇ ਮਸਾ ਤੁਹਾਡੀ ਜ਼ਿੰਦਗੀ ਦੇ ਉੱਤੇ ਆਏ, ਮੇਰੇ ਉੱਤੇ ਮਸਾ ਤੁਹਾਡੀ ਜ਼ਿੰਦਗੀ ਦੇ ਉੱਤੇ ਆਏ, ਮੇਰੇ ਉੱਤੇ ਜੋ ਮਸਾ ਤੁਹਾਡੀ ਜ਼ਿੰਦਗੀ 'ਚ ਆਏ। ਅਗਰ ਤੁਸੀਂ ਮੁੱਲ ਚੁਕਾਉਣ ਲਈ ਮਰਨ ਲਈ ਤਿਆਰ ਹਾਂ, ਜੋ ਮੇਰੇ ਨਾਲ ਹੋ ਰਿਹਾ ਤੁਹਾਡੇ ਨਾਲ ਹੋਣ ਜਾ ਰਿਹਾ, ਜੋ ਮੇਰੀ ਮਿਸਤੀ 'ਚ ਹੋ ਰਿਹਾ ਤੁਹਾਡੀ ਸੇਵਕਾ 'ਚ ਹੋਣ ਜਾ ਰਿਹਾ, ਤੁਹਾਡੀ ਹੈਲਥ ਵਿੱਚ ਹੋਣ ਜਾ ਰਿਹਾ, ਚੰਗੇ ਹੋ ਜਾਓ ਯਿਸੂ ਮਸੀਹ ਦੇ ਨਾਮ ਦੇ ਵਿੱਚ, ਆਜ਼ਾਦ ਹੋ ਜਾਓ, ਛੁੱਟ ਜਾਓ, ਅੱਖਾਂ ਚੰਗੀਆਂ ਹੋ ਜਾਣ, ਬੈਕ ਪੇਨ ਜਾਏ, ਗੋਡਿਆਂ ਦਾ ਦਰਦ ਜਾਏ, ਗਿਲਟੀਆਂ ਜਾਏ, ਰਸੌਲੀਆਂ ਜਾਏ, ਕਾਲਾ ਪੀਲੀਆਂ ਜਾਏ, HIV ਜਾਏ, ਹੋ ਰੱਬਾ ਖਲਾਬਾ, ਸਰਵਾਈਕਲ ਪੇਨ ਜਾਏ, ਸਰਵਾਈਕਲ ਪੇਨ ਜਾਏ, ਚੂਰੇ ਦਾ ਦਰਦ ਜਾਏ, ਜੋ ਚੱਲ ਨਹੀਂ ਸਕਦੇ ਦੌੜਨਾ ਸ਼ੁਰੂ ਕਰੋ ਯਿਸੂ ਦੇ ਨਾਮ ਦੇ ਵਿੱਚ, ਜੋ ਦੇਖ ਨਹੀਂ ਸਕਦੇ ਦੇਖਣਾ ਸ਼ੁਰੂ ਕਰ, ਜੋ ਬੋਲ ਨਹੀਂ ਸਕਦੇ ਬੋਲਣਾ ਸ਼ੁਰੂ ਕਰੋ, ਜੋ ਸੁਣ ਨਹੀਂ ਸਕਦੇ ਸੁਣਨਾ ਸ਼ੁਰੂ ਕਰੋ ਯਿਸੂ ਦੇ ਨਾਮ ਦੇ ਵਿੱਚ। ਸਾਰੀਆਂ ਬਿਮਾਰੀਆਂ ਤੁਹਾਡੀਆਂ ਜਾ ਚੁੱਕੀਆਂ, ਚੈੱਕ ਕਰੋ ਤੁਸੀਂ ਚੰਗੇ ਹੋ ਚੁੱਕੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਗੋਡ ਬਲੈਸ ਯੂ। ਅਗਰ ਤੁਸੀਂ ਇਸ ਮਿਨਿਸਟਰੀ ਦਾ ਹਿੱਸਾ ਬਣਨਾ ਚਾਹੁੰਦੇ ਹੋ, ਅਗਰ ਤੁਸੀਂ ਮਿਲ ਕੇ ਮੇਰੇ ਨਾਲ ਸੇਵਕਾ ਦੇ ਵਿੱਚ ਹਿੱਸਾ ਬਣਨਾ ਚਾਹੁੰਦੇ ਹੋ, ਤੁਸੀਂ ਫੇਸਬੁੱਕ ਮੈਸੇਂਜਰ ਦੇ ਵਿੱਚ ਗੱਲ ਕਰ ਸਕਦੇ ਹੋ, ਮੇਰੀ ਟੀਮ ਆਪਣਾ ਨਾਮ ਲਿਖਾਓ ਆਪਣਾ ਸਾਰਾ। ਅਗਰ ਤੁਸੀਂ ਇਸ ਮਿਨਿਸਟਰੀ ਨਾਲ ਪਾਰਟਨਰ ਬਣਨਾ ਚਾਹੁੰਦੇ ਹੋ, ਇਸ ਮਿਨਿਸਟਰੀ ਦਾ ਹਿੱਸਾ ਬਣਨਾ ਚਾਹੁੰਦੇ ਹੋ ਮੈਂ ਤੁਹਾਡੀ ਅਗਵਾਈ ਕਰਾਂ, ਤੁਸੀਂ ਵਧਣਾ ਚਾਹੁੰਦੇ ਹੋ, ਤਾਂ ਤੁਸੀਂ ਫੇਸਬੁੱਕ ਦੇ ਵਿੱਚ ਅੱਜ ਹੀ ਆਪਣਾ ਮੈਸੇਜ ਕਰੋ ਮੈਸੇਂਜਰ ਦੇ ਵਿੱਚ, ਮੇਰੀ ਟੀਮ ਉਸਨੂੰ ਪੜ੍ਹੇਗੀ, ਮੈਂ ਵੀ ਕੋਸ਼ਿਸ਼ ਕਰਾਂਗਾ ਉਸਨੂੰ ਪੜ੍ਹਨ ਦੀ, ਉਹ ਮੈਸੇਜ ਮੇਰੇ ਕੋਲ ਪਹੁੰਚ ਜਾਣਗੇ, ਔਰ ਮੈਂ ਅਗਰ ਜਿੰਨਾ ਵੀ ਮੈਨੂੰ ਆਤਮਾ ਅਗਵਾਈ ਕਰੇਗਾ, ਮੇਰੇ ਆਪਣਾ ਨੰਬਰ ਮੈਸੇਂਜਰ ਵਿੱਚ ਸੈਂਡ ਕਰਨਾ, ਜਿਹਦੇ ਲਈ ਵੀ ਆਤਮਾ ਮੈਨੂੰ ਅਗਵਾਈ ਕਰੇਗਾ ਮੈਂ ਤੁਹਾਨੂੰ ਕਾਲ ਕਰਾਂਗਾ, ਮੇਰੀ ਟੀਮ ਦੇ ਦੁਆਰਾ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਮੈਂ ਉਹ ਲੱਭਣਾ ਚਾਹੁੰਦਾ, ਉਹ ਕੌਣ ਬੰਦਾ ਹੈ ਜਿਹਨਾਂ ਪਰਮੇਸ਼ਰ ਨੇ ਅੱਜ ਮੈਨੂੰ ਗੱਲ ਕਰਨ ਨੂੰ ਕਿਹਾ ਤੁਹਾਡੇ ਵਿੱਚ, ਉਹ ਕੌਣ ਆ ਉਹ ਬੰਦਾ ਜਿਹਨੂੰ ਪ੍ਰਭੂ ਯੂਜ ਕਰਨ ਵਾਲਾ ਅਦਭੁਤ ਰੀਤੀ ਨਾਲ। ਇਸ ਲਈ ਫੇਸਬੁੱਕ ਮੈਸੇਂਜਰ ਵਿੱਚ ਆਪਣਾ ਮੈਸੇਜ ਟਾਈਪ ਕਰਨਾ, ਤੁਹਾਡਾ ਨੰਬਰ ਆਵੇਗਾ ਮੋਬਾਈਲ ਨੰਬਰ ਵਿੱਚ, ਮੇਰੀ ਟੀਮ ਮੇਰੇ ਸਾਹਮਣੇ ਉਹ ਲੈ ਕੇ ਆਊਗੀ ਸਾਰਿਆਂ ਦੇ ਵਿਸ਼ੇ, ਤੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਗੋਡ ਬਲੈਸ ਯੂ। ਇੰਤਜ਼ਾਰ ਕਰ ਰਿਹਾ, ਬੋਲੋ ਮੇਰਾ ਪ੍ਰਾਰਥਨਾ ਮੇਰਾ ਪ੍ਰੇਅਰ ਰੂਮ ਮੇਰਾ ਇੰਤਜ਼ਾਰ ਕਰ ਰਿਹਾ, ਮੇਰਾ ਪ੍ਰੇਅਰ ਰੂਮ ਮੇਰਾ ਇੰਤਜ਼ਾਰ ਕਰ ਰਿਹਾ, ਮੇਰਾ ਪ੍ਰਾਰਥਨਾ ਦਾ ਰੂਮ ਘਰ ਦੇ ਵਿੱਚ ਮੇਰਾ ਇੰਤਜ਼ਾਰ ਕਰ ਰਿਹਾ। ਬੋਲੋ ਮੈਂ ਆ ਰਿਹਾ ਪਰਮੇਸ਼ਵਰ, ਮੈਂ ਆ ਰਿਹਾ ਤੇਰੀ ਪ੍ਰੈਜੈਂਸ ਵਿੱਚ। ਗੋਡ ਬਲੈਸ ਯੂ, ਬਾਏ ਬਾਏ, ਮਿਲਾਂਗੇ ਜਲਦੀ ਫੇਸਬੁੱਕ ਲਾਈਵ, ਮੈਂ ਤੁਹਾਨੂੰ ਮਿਲਾਂਗਾ ਜਲਦੀ, ਮੈਂ ਸਟਾਰਟ ਕਰਾਂਗਾ ਜਿੱਦਾਂ ਮੈਨੂੰ ਆਤਮਾ ਅਗਵਾਈ ਕਰੇ, ਰੋਜ਼ ਹੀ ਤੁਹਾਨੂੰ ਮਿਲਣ ਦੀ ਵੀ ਕੋਸ਼ਿਸ਼ ਕਰਾਂਗਾ। ਗੋਡ ਬਲੈਸ ਯੂ, ਗੋਡ ਬਲੈਸ ਯੂ, ਬਾਏ।